ਵਾਕਈ ਕਿਤੇ ਇਹ ਨਾ ਹੋਵੇ ਕਿ ਅਸੀਂ ਪੂਰੀ ਜ਼ਿੰਦਗੀ ਉਡੀਕਦੇ ਰਹੀਏ ਅਤੇ ਉਹ ਜਿਹੜੀ ਚਿੱਠੀ ਆਪਣੇ ਆਪ ਨੂੰ ਲਿਖਣੀ, ਆਪਣੇ ਆਪ ਨੂੰ ਖਤ ਲਿਖਣਾ, ਉਹ ਲਿਖ ਹੀ ਨਾ ਸਕੀਏ। ਬਹੁਤ ਵਾਰੀ ਇਹ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਹੋ ਜਾਂਦੀਆਂ, ਅਸੀਂ ਅਹਿਮੀਅਤ ਨਹੀਂ ਸਮਝਦੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਜਿਹੜੇ ਮਹਿਮਾਨ ਹੋਣਗੇ ਉਹ ਦੱਸ ਸਕਦੇ ਨੇ ਕਿ ਆਪਣੇ ਆਪ ਨੂੰ ਚਿੱਠੀ ਕਿਉਂ ਲਿਖੀ ਜਾਵੇ, ਆਪਣੇ ਆਪ ਨੂੰ ਚਿੱਠੀ ਦੇ ਵਿੱਚ ਲਿਖਿਆ ਕੀ ਜਾਵੇ, ਆਪਣੇ ਆਪ ਦੇ ਨਾਲ ਗੱਲਾਂ ਕਰਨੀਆਂ ਕਿਉਂ ਜ਼ਰੂਰੀ ਨੇ। ਮੈਂ ਦੱਸਦੀ ਹਾਂ ਕਿ ਮੇਰੇ ਨਾਲ UK ਤੋਂ ਇਸ ਵੇਲੇ ਸ਼ਾਮਿਲ ਹੋਈ ਨੇ ਸਾਡੇ ਸਟੂਡੀਓ ਦੇ ਵਿੱਚ ਮਨਦੀਪ ਰਾਏ ਢਿੱਲੋਂ, ਜਿਨ੍ਹਾਂ ਦੀ ਕਿਤਾਬ ਹੈ ਦ ਵੈਲਿਊਜ਼ ਕੰਪਸ। ਇਹ ਬਹੁਤ ਸਾਰੀਆਂ ਜਿਹੜੀਆਂ ਕੰਪਨੀਜ਼ ਨੇ ਉਹਨਾਂ ਦੇ ਲਈ ਕੰਮ ਕਰਦੇ ਨੇ, ਉਹਨਾਂ ਦੇ ਨਾਲ ਕੰਮ ਕਰਦੇ ਨੇ। ਨਾਲ ਨਾਲ ਇਹ ਬਹੁਤ ਅੱਛੇ ਸਪੀਕਰ ਨੇ, ਇੱਕ ਇਹ ਜਰਨਲਿਸਟ ਨੇ। ਅਤੇ ਇਹ ਜਿਹੜਾ ਵੈਲਿਊਜ਼ ਦਾ ਸਿਲਸਿਲਾ ਹੈ, ਬਹੁਤ ਵਾਰ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਫੈਮਿਲੀ ਵੈਲਿਊਜ਼ ਦੀ ਗੱਲ ਕੀਤੀ ਹੈ, ਪਰਸਨਲ ਵੈਲਿਊਜ਼ ਦੀ ਗੱਲ ਕੀਤੀ ਹੈ, ਪਰ ਸ਼ਾਇਦ ਹਾਲੇ ਤੱਕ ਗਲੋਬਲ ਵੈਲਿਊਜ਼ ਦੀ ਗੱਲ ਨਹੀਂ ਹੋਈ। ਅੱਜ ਸਵਾਗਤ ਕਰ ਰਹੇ ਹਾਂ ਅਸੀਂ ਆਪਣੇ ਸਟੂਡੀਓ ਦੇ ਵਿੱਚ ਮਨਦੀਪ ਰਾਏ ਢਿੱਲੋਂ ਦਾ। ਮਨਦੀਪ ਜੀ, ਸਵਾਗਤ ਹੈ, ਵੈਲਕਮ। ਥੈਂਕ ਯੂ ਜੀ। ਕਿੱਦਾਂ ਮਹਿਸੂਸ ਹੋ ਰਿਹਾ? ਕਿ ਐਕਚੁਅਲੀ ਜਦੋਂ ਅਸੀਂ ਗਲੋਬਲ ਵੈਲਿਊਜ਼ ਦੀ ਗੱਲ ਕਰਦੇ ਹਾਂ, ਇਟ encompasses family values, your organizational values, your personal values, all of it is part of the global values. ਮੇਰਾ ਸਭ ਤੋਂ ਜ਼ਿਆਦਾ ਇੰਟਰਸਟ ਪਹਿਲਾਂ ਤਾਂ ਇਹੀ ਤੁਹਾਡੇ ਕੋਲੋਂ ਪੁੱਛਣ ਦਾ ਹੈ ਕਿ ਵੈਲਿਊਜ਼ ਦੇ ਵਿੱਚ ਇੰਟਰਸਟ ਤੁਹਾਡਾ ਕਿਵੇਂ ਪਿਆ? ਇਹ ਚਾਹੇ ਪਰਸਨਲ ਵੈਲਿਊ ਹੈ, ਜਾਂ ਤੁਹਾਡੀ ਫੈਮਿਲੀ ਦੀ ਵੈਲਿਊ ਹੈ, ਜਾਂ ਤੁਹਾਡੀ ਸੋਸ਼ਲ ਵੈਲਿਊ ਹੈ, ਗਲੋਬਲ ਵੈਲਿਊ ਹੈ, ਵੈਲਿਊਜ਼ ਨੇ ਤੁਹਾਨੂੰ ਕਿਵੇਂ ਇੰਟਰਸਟ ਕੀਤਾ? ਮੈਨੂੰ ਲੱਗਦਾ ਕਿ ਤੁਹਾਡੇ ਫੋਨ 'ਤੇ ਸੋਸ਼ਲ ਮੀਡੀਆ ਚੱਲ ਰਿਹਾ, ਪਲੀਜ਼ ਤੁਸੀਂ ਇਹਨੂੰ ਬੰਦ ਕਰ ਸਕਦੇ ਹੋ ਕਿਉਂਕਿ ਬੈਕਗਰਾਊਂਡ ਦੇ ਵਿੱਚ ਆਪਾਂ ਨੂੰ ਆਵਾਜ਼ ਆ ਰਹੀ ਹੈ। ਸਾਡੇ ਸੁਣਨ ਵਾਲਿਆਂ ਨੂੰ ਦੱਸ ਦਈਏ ਕਿ ਇਹ ਪ੍ਰੋਗਰਾਮ ਸਾਡਾ ਇਸ ਵੇਲੇ ਫੇਸਬੁੱਕ 'ਤੇ ਲਾਈਵ ਵੀ ਬ੍ਰੌਡਕਾਸਟ ਹੋ ਰਿਹਾ। ਤੁਸੀਂ ਗੱਲਾਂ ਬਾਤਾਂ ਨੂੰ ਪਸੰਦ ਕਰ ਰਹੇ ਹੋ, ਤੁਸੀਂ ਸੁਣ ਰਹੇ ਹੋ, ਬਾਕੀਆਂ ਨਾਲ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ, ਨਾਲ ਨਾਲ ਆਪਣੇ ਕੌਮੈਂਟਸ ਜਿਹੜੇ ਉਹ ਵੀ ਦੇ ਸਕਦੇ ਹੋ। ਰੇਡੀਓ 'ਤੇ ਤਾਂ ਤੁਸੀਂ ਸੁਣ ਹੀ ਰਹੇ ਹੋ, ਐਪ ਦੇ ਜ਼ਰੀਏ ਵੀ ਸੁਣ ਸਕਦੇ ਹੋ। ਸੋ ਵੈਲਿਊਜ਼ ਦੇ ਵਿੱਚ ਕਿੱਦਾਂ ਇੰਟਰਸਟ ਪਿਆ ਤੁਹਾਡਾ? ਮੇਰੀ ਕਿਤਾਬ ਸ਼ੁਰੂ ਹੁੰਦੀ ਹੈ with ਜਦੋਂ ਮੈਂ 18 ਸਾਲਾਂ ਦੀ ਸੀ, I got a place at the University of Oxford. ਅੱਛਾ। ਐਂਡ ਕਿਤਾਬ ਦੀ ਪਹਿਲੀ ਲਾਈਨ ਹੈਗੀ, ਜਦੋਂ ਮੇਰੀ ਮੰਮੀ ਨੇ ਪੁੱਛਿਆ ਤੈਨੂੰ ਕੌਣ ਵਿਆਹ ਕਰੂਗਾ ਜੇ ਤੂੰ ਉੱਥੇ ਪੜ੍ਹੀ, ਆਕਸਫੋਰਡ ਪੜ੍ਹੀ ਤਾਂ ਕੌਣ ਵਿਆਹ ਕਰੂਗਾ? ਹਾਂਜੀ, ਕਿ ਤੂੰ ਜ਼ਿਆਦਾ ਨਾ ਐਜੂਕੇਟਿਡ ਹੋ ਜੀ। ਆਇਰਨੀ ਆਇਆ ਕਿ ਜਿਹਨਾਂ ਫਿਰ ਮੈਂ ਵਿਆਹ ਕੀਤਾ, they were actually at the same college ਜਿੱਥੇ ਮੈਨੂੰ ਐਡਮਿਸ਼ਨ ਮਿਲੀ, ਪਰ ਸਾਨੂੰ ਪਤਾ ਨਹੀਂ ਸੀ। ਐਂਡ ਸੋ ਉਹਨਾਂ ਨੇ ਕਿਹਾ ਤੁਸੀਂ ਪਲੀਜ਼ ਉੱਥੇ UCAS ਸਿਸਟਮ ਹੈ ਸਕੋ। ਐਂਡ ਮੇਰੀ ਮੰਮਾ ਨੇ ਕਿਹਾ ਕਿ ਤੂੰ ਕੋਈ ਵੀ ਹੋਰ ਯੂਨੀਵਰਸਿਟੀ ਜਿੱਥੇ ਦੂਸਰੀਆਂ ਸਾਰੇ ਯੂਨੀਵਰਸਿਟੀ ਨੇ ਤੈਨੂੰ ਐਡਮਿਸ਼ਨ ਦਿੱਤੀ ਹੈ, ਤੂੰ ਉਹਨਾਂ 'ਚ ਚੱਲ ਜਾ, ਜਿਹੜੀ ਮਰਜ਼ੀ 'ਚ ਚੱਲ ਜਾ, ਜਸਟ ਇੰਨੀ ਐਲੀਟਿਸਟ ਨਾ ਹੋ ਜੀ। ਐਂਡ ਆਈ ਥਿੰਕ ਉਹਨਾਂ ਦਾ ਫਿਕਰ ਸੀ ਕਿ ਮੈਂ ਸ਼ਾਇਦ ਕੋਈ ਗੋਰੇ ਨਾਲ ਵਿਆਹ ਕਰ ਲੂੰਗੀ ਕਿਉਂਕਿ ਉੱਥੇ ਕੋਈ ਇੰਡੀਅਨ ਹੈ ਨਹੀਂ। ਅੱਛਾ। ਐਂਡ ਆਈ ਥਿੰਕ ਉਹਨਾਂ ਦਾ ਉਦੋਂ ਉਹਦੇ ਵੈਲਿਊਜ਼ ਸੀ ਕਿ ਮੈਂ ਖੁਸ਼ ਹੋਵਾਂ, ਬਟ ਦੈਟ ਮੇਰੀ ਲਾਈਫ 'ਚ ਦਾ ਸਿਕਿਉਰ ਹੋਵੇ, ਕਿ ਵਿਆਹ ਈਜ਼ਲੀ ਹੋ ਜਾਵੇ, ਕਿ ਮੈਂ ਜਿੱਦਾਂ ਆਈ ਗੈਸ ਉਸ ਖੁਸ਼ੀ ਨਾਲ ਸਿਕਿਉਰਿਟੀ, ਹੈਪੀਨੈਸ, family, all those things were her definition of happiness and her value system. And mera value system idda nahi inna fark hai, but just I guess meri happiness mein sochi si aaugi from learning as much as possible, learning from the best professors, exploring the world, understanding कि सारी दुनिया का ते है जिद्दां है। And so immediately, although ਅਸੀਂ same ਚੀਜ਼ ਚਾਹੁੰਦੇ ਸੀ, happiness, ਸਾਡੀ value system ਥੋੜੀ different ਸੀ। ਅੱਛਾ। And so ਤੁਹਾਡੇ ਮਾਪੇ, ਤੁਹਾਡੇ ਜਿੱਦਾਂ they say mother and father God ਵਾਂਗਰ ਆ, you know, it's next to God। ਗੁਰਬਾਣੀ में ਲਿਖਿਆ ਹੈ they are your God। So ਮੈਂ ਉਹਨਾਂ ਦਾ ਜਿੱਦਾਂ ਮੈਂ ਕਿਹਾ 7 ਬਚਨ, I would choose a different university, whatever you think is right। but ਫਿਰ ਮੈਂ ਜਦੋਂ ਕੰਮ ਸ਼ੁਰੂ ਕੀਤਾ, many people ਨੇ ਮੈਨੂੰ ਕਿਹਾ, many employers ਨੇ ਕਿਹਾ ਤੈਨੂੰ ਐਡਮਿਸ਼ਨ ਮਿਲੀ ਤੂੰ ਲਿਆ ਨਹੀਂ। ਅੱਛਾ। that's really ਆਕਸਫੋਰਡ ਦੇ yeah ਕਿ ਤੂੰ ਕਿ you know ਤੈਨੂੰ ਸੋਚਣਾ ਚਾਹੀਦਾ ਸੀ again, you know, we understand that। ਉਹਨਾਂ ਨੂੰ ਲੱਗਾ ਕਿ ਫੈਮਿਲੀ ਦੇ ਪ੍ਰੈਸ਼ਰ ਥੱਲੇ ਆ ਗਏ, ਉਹਨਾਂ ਨੂੰ ਲੱਗਾ ਕਿ ਓਪਰਚੁਨਿਟੀ ਮਿਸ ਹੋ ਗਈ। ਹਾਂ। ਐਂਡ ਓਪਰਚੁਨਿਟੀ ਆਈ, ਤੁਹਾਡੇ ਕੋਲ ਆਈ, ਪਰ ਓਪਰਚੁਨਿਟੀ ਤੁਸੀਂ ਛੱਡ ਦਿੱਤੀ, ਮਿਸ ਨਹੀਂ ਹੋਈ, ਤੁਸੀਂ ਆਪ ਛੱਡੀ, ਇੰਟੈਂਸ਼ਨਲੀ ਛੱਡੀ। ਹਾਂ। ਪਰ ਉਹਨਾਂ ਦੀ ਸੋਚ ਸੀ ਕਿ ਸ਼ਾਇਦ that wasn't the most sensible thing to do। and I realized that this value system, if I had, ਜੇ ਮੈਂ ਉਸ ਟਾਈਮ ਉੱਪਰ ਆਪਣੀ
mother ਨਾਲ ਥੋੜੀ different ਨਹੀਂ ਗੱਲ ਕਰ ਦਿੰਦੀ ਕਿ instead of just saying ਸਤ ਬਚਨ, just more come from her values and say I understand ਤੁਹਾਡੇ concerns ਕੀ ਆ, but even ਜੇ ਮੈਂ ਇਹ ਯੂਨੀਵਰਸਿਟੀ ਨੂੰ ਚਲ ਜੂੰਗੀ ਫਿਰ ਵੀ ਅਸੀਂ ਉਹ objective ਨੂੰ ਜਿੱਦਾਂ we can meet that objective, ਬਿਲਕੁਲ, then I would be in a different position. So immediately I could tell that you're understanding your values, but more importantly understanding someone else's values leads to a better life. And if ਜਿੱਦਾਂ ਜੇ ਤੁਸੀਂ ਕਿਤਾਬ ਦੇ ਪਿੱਛੇ ਦੇਖੋ His Holiness the Dalai Lama ਨੇ ਕਿਹਾ ਕਿ when you understand your values and another people's values, it leads to greater harmony, peace, happiness. So ਤੁਹਾਨੂੰ ਇਹ ਲੱਗਾ ਕਿ ਸਾਡੀਆਂ ਆਪਣੀਆਂ ਵੈਲਿਊਜ਼ ਕਰਕੇ ਅਸੀਂ ਹੋਰ ਜ਼ਿਆਦਾ ਐਕਸਪਲੋਰ ਨਹੀਂ ਕਰਨਾ ਚਾਹੁੰਦੇ, ਅਸੀਂ ਬਾਹਰ ਨਹੀਂ ਨਿਕਲਣਾ ਚਾਹੁੰਦੇ, ਅਸੀਂ ਇਹ ਸੋਚਦੇ ਹਾਂ ਕਿ ਵੀ ਜੋ ਕੁਝ ਅਸੀਂ ਦੇਖ ਰਹੇ ਹਾਂ, ਜੋ ਕੁਝ ਅਸੀਂ ਫੀਲ ਕਰ ਰਹੇ ਹਾਂ, ਜੋ ਸਾਡੀ ਨਜ਼ਰ ਦੇ ਵਿੱਚ ਸਹੀ ਹੈ, ਉਹ ਅਸੀਂ ਇੱਕ ਦਾਇਰੇ ਦੇ ਅੰਦਰ ਰਹਿਣਾ ਚਾਹੁੰਦੇ ਹਾਂ. ਇਜ਼ ਇਟ ਰਾਈਟ? ਕਿ ਸਮਟਾਈਮਸ ਅਸੀਂ ਦੂਸਰਿਆਂ ਦਾ ਮਾਈਟ ਬੀ ਵੈਲਿਊ ਸਿਸਟਮ ਨਾ ਸੋਚਿਆ ਹੋਵੇ. ਬਿਲਕੁਲ ਬਿਲਕੁਲ, ਹਾਂ ਹਾਂ. That's one aspect of it. ਸੋ ਇਹ ਸਿਰਫ ਇਸ ਇਨਸੀਡੈਂਟ ਤੋਂ ਬਾਅਦ ਤੁਹਾਡੇ ਦਿਮਾਗ ਦੇ ਵਿੱਚ ਇਹ ਜਿਹੜੀ ਵੈਲਿਊਜ਼ ਵਾਲੀ ਗੱਲ ਘੁੰਮਣੀ ਸ਼ੁਰੂ ਹੋਈ? Yes, but then ਉਹ solidify ਹੌਲੀ. So for example, ਜਦੋਂ ਮੈਂ ਹਾਰਵਰਡ ਮੈਂ ਪੜ੍ਹਦੀ ਸੀ, later when I was doing my MBA, ਅਸੀਂ ਇੱਕ values based ਬਹੁਤ ਹੀ ਬੜਾ project ਕੀਤਾ ਸੀ in values. It was with 2 professors. ਪਰ ਆਕਸਫੋਰਡ ਤੁਸੀਂ ਗਏ ਨਹੀਂ, ਹਾਰਵਰਡ ਤੁਸੀਂ ਚਲੇ ਗਏ, ਉਦੋਂ ਤੱਕ ਕੋਈ ਤੁਹਾਡੇ ਆਪਣੇ ਮਾਈਂਡ 'ਚ ਚੇਂਜ ਆ ਗਈ ਸੀ? ਨਹੀਂ. So ਹਾਰਵਰਡ ਦੀ ਐਡਮਿਸ਼ਨ ਮੈਨੂੰ okay, so Oxford ਮੈਂ ਨਹੀਂ ਗਈ, ਮੈਂ ਗਿਆ ਸਤ ਬਚਨ and I went to a different university. ਜਦੋਂ ਮੈਂ ਉਹ ਯੂਨੀਵਰਸਿਟੀ ਪਹੁੰਚੀ, I had the opportunity, ਮੈਨੂੰ full scholarship ਮਿਲ ਗਈ ਸੀ ਆਸਟ੍ਰੇਲੀਆ ਪਾਉਣ ਨੂੰ. ਅੱਛਾ. ਮੇਰੀ ਬੀਬੀ ਨੇ, ਮੇਰੀ ਗ੍ਰੈਂਡਮਦਰ ਨੇ ਮੇਰੀ ਮਦਰ ਨੂੰ ਸਮਝਾਇਆ ਕਿ ਜਿੱਥੇ ਇਹਨੇ ਪਾਣੀ ਪੀਣਾ ਆ ਇਹਨੇ ਪੀਣਾ ਹੀ ਆ, ਤੂੰ ਇਹਨੂੰ ਰੋਕ ਨਹੀਂ ਸਕਦੀ ਇੰਨਾ. ਲਾਈਕ ਤੈਨੂੰ ਲੱਗਦਾ ਆ ਕਿ ਤੂੰ ਜਿੱਦਾਂ ਇਹਨੂੰ ਕੰਟੇਨ ਕਰ ਲਵੇ, but ਇਹਨੂੰ opportunity ਆਈ ਜਾਣੇ and you need to just let hukum take place, basically. So even though ਮੈਂ ਜਿੱਦਾਂ ਸਤ ਬਚਨ ਕਹਿ ਕੇ ਮੈਨਚੈਸਟਰ ਗਈ, really ਮੈਂ ਮੈਲਬਰਨ ਚਲ ਗਈ ਸੀ. So I went to the other side of the world. So I think at that point my mother understood that, you know, maybe I should just maybe ਜਿੱਦਾਂ ਮੇਰੀ ਬੀਬੀ ਕਹਿੰਦੀ ਆ, let it be and just trust. ਤੁਸੀਂ ਘਰ ਸਭ ਤੋਂ ਵੱਡੇ ਸੀ? ਹਾਂਜੀ, the eldest child. I've got a younger, ਮੇਰੇ ਤੋਂ ਨਾਲੋਂ ਇੱਕ ਛੋਟੀ ਭੈਣ and ਛੋਟਾ ਭਰਾ. ਇਹ ਵੀ ਲੱਗਦਾ ਹੋਣਾ ਕਿ ਵੀ ਜੇ ਇਹ ਇੰਨੀ ਜ਼ਿਆਦਾ ਖੁੱਲ ਗਈ ਤੇ ਦੂਜੇ ਕੀ ਕਰਨਗੇ? ਹਾਂਜੀ. ਤੁਹਾਡੀਆਂ ਵੈਲਿਊਜ਼ ਤੇ ਛੋਟੇ ਭੈਣ ਭਰਾ ਦੀਆਂ ਵੈਲਿਊਜ਼ ਤੁਹਾਡੇ ਨਾਲ ਵੱਖਰੀਆਂ ਨੇ? ਹਾਂਜੀ. ਉਹ ਆਪਣੇ ਆਪ ਨੂੰ ਜ਼ਿਆਦਾ ਐਕਸਪ੍ਰੈਸ ਕਰਦੇ ਰਹੇ ਐਜ਼ ਕੰਪੇਅਰ ਟੂ ਯੂ? I think ਸਤ ਬਚਨ ਨਹੀਂ ਕਿਹਾ ਉਹਨਾਂ ਨੇ ਕਦੇ? Hopefully ਮੈਂ ਥੋੜੇ ਉਹਨਾਂ ਦੇ ਬੈਟਲਸ ਜਿੱਦਾਂ ਈਜ਼ੀ ਕਰ ਦਿੱਤੀ? Hopefully. ਅਮੀਤਾ ਹੀ ਐਜ਼ ਦੀ ਐਲਡੈਸਟ ਚਾਈਲਡ ਕਿ ਤੁਸੀਂ ਥੋੜਾ ਉਹਨਾਂ ਦਾ ਲਾਈਫ ਈਜ਼ੀਅਰ ਹੋ ਜਾਵੇ. ਮਨਦੀਪ, ਥੋੜਾ ਜਿਹਾ ਦੱਸ ਸਕੋ ਘਰ ਦੇ ਵਿੱਚ ਮਾਹੌਲ ਕਿਹੋ ਜਿਹਾ ਸੀ? ਤੁਸੀਂ ਪਹਿਲਾਂ ਇਹ ਗੱਲ ਕਹਿ ਦਿੱਤੀ ਆ ਕਿ ਮੇਰੇ ਮਦਰ ਦੇ ਜਿੰਨੇ ਵੀ ਕੰਸਰਨ ਸੀ ਉਹਨਾਂ ਨੂੰ ਇਹ ਸੀ ਕਿ ਖੁਸ਼ ਰਹਿਣੀ ਚਾਹੀਦੀ ਆ, ਇੰਟੈਂਸ਼ਨ ਉਹਨਾਂ ਦੀ ਖਰਾਬ ਨਹੀਂ ਸੀ. ਨਹੀਂ ਜੀ. ਪਰ ਉਹਦੇ ਵਿੱਚ ਤੁਸੀਂ ਕਈ ਵਾਰ ਅਨਕੰਫਰਟੇਬਲ ਹੁੰਦੇ ਆ, ਜਿਹੋ ਜਿਹਾ ਮਾਹੌਲ ਤੁਹਾਨੂੰ ਦਿੱਤਾ ਜਾ ਰਿਹਾ ਹੁੰਦਾ. ਇੱਕ ਪਾਸੇ ਤੁਹਾਨੂੰ ਪੇਰੈਂਟਸ ਲਗਾਤਾਰ ਇਹ ਚੀਜ਼ ਕਹਿ ਰਹੇ ਕਿ ਤੁਹਾਡੇ ਭਲੇ ਲਈ ਕਹਿ ਰਹੇ ਆ, ਜੋ ਕੁਝ ਹੈ ਤੁਹਾਡੇ ਚੰਗੇ ਲਈ ਕਹਿ ਰਹੇ, ਤੁਹਾਨੂੰ ਹਾਲੇ ਨਹੀਂ ਪਤਾ, ਤੁਸੀਂ ਅਜੇ ਦੁਨੀਆ ਨਹੀਂ ਦੇਖੀ, ਤੁਸੀਂ ਸਾਡੇ ਐਕਸਪੀਰੀਅੰਸ ਤੋਂ ਸਿੱਖ ਲਓ ਇਹ ਚੀਜ਼ਾਂ. ਇੰਟੈਂਸ਼ਨ ਉਹਨਾਂ ਦੀ ਚੰਗੀ ਹੈ, ਪਰ ਦੂਸਰੇ ਪਾਸੇ ਜਿਹੜੀ ਆਪਣਾ ਮਨ ਹੁੰਦਾ ਉਹ ਮੰਨਣ ਨੂੰ ਤਿਆਰ ਨਹੀਂ ਹੁੰਦਾ. ਮੈਂ ਇਹੀ ਜਾਣਨਾ ਚਾਹੁੰਦੀ ਹਾਂ ਜੇ ਥੋੜ੍ਹਾ ਜਿਹਾ ਸਾਡੇ ਸੁਣਨ ਵਾਲਿਆਂ ਨੇ ਇਹ ਚੀਜ਼ ਸਾਂਝੀ ਕਰ ਸਕੋ ਕਿ ਘਰ 'ਚ ਮਾਹੌਲ ਕਿੱਦਾਂ ਦਾ ਸੀ, ਉਹ ਵੀ ਉਸ ਵੇਲੇ ਜਿਸ ਵੇਲੇ ਇੰਟੈਂਸ਼ਨਸ ਆ ਤੁਹਾਨੂੰ ਪਤਾ ਹੈ, ਪਰ ਤੁਹਾਨੂੰ ਇੱਕ ਡਿਫਰੈਂਟ ਡਾਇਰੈਕਸ਼ਨ ਵੱਲ ਜਾਣ ਦੀ ਸਲਾਹ ਦਿੱਤੀ ਜਾ ਰਹੀ ਆ. I think irony ਆਇਆ ਕਿ ਮੇਰੀ ਓਨ ਮਦਰ ਨੂੰ ਸੇਮ ਚੀਜ਼ ਹੋਈ ਸੀ. ਸੋ ਉਹ ਜਦੋਂ 17 ਸਾਲਾਂ ਦੇ ਸੀ, ਸਾਰਾ ਪਰਿਵਾਰ ਪੰਜਾਬ 'ਚ ਸੀ. ਐਂਡ ਮੇਰੇ ਇੱਕ ਮਾਮਾ ਜੀ ਕੈਲੀਫੋਰਨੀਆ ਰਹਿੰਦੇ ਸੀ to do a master's program. ਐਂਡ ਉਹਨਾਂ ਨੇ ਹੌਲੀ ਆਪਣੇ ਭੈਣ ਭਰਾਵਾਂ ਨੂੰ ਮੰਗਾਇਆ. ਮੇਰੀ they are one of 6 brothers and sisters. So ਸਾਰੇ ਹੌਲੀ ਉਹਨਾਂ ਦੀ ਇਮੀਗ੍ਰੇਸ਼ਨ ਹੋਈ. ਐਂਡ ਜਦੋਂ ਮੇਰੀ ਬੀਬੀ ਦੀ ਟਰਨ ਸੀ, ਬਾਰੀ ਆਈ, ਉਹਨਾਂ ਕੋਲ ਉਦੋਂ 4 ਨਿਆਣੇ ਸੀ. ਮੇਰੀ ਮਦਰ was the eldest like me, and then 2 younger mamme and ek masi, you know, so her 2 younger brothers and 1 sister. And so ਉਸ ਟਾਈਮ ਉੱਪਰ my grandmother ਆਪਣੇ 16-year-old ਜਿਹੜੇ ਡਿਪੈਂਡੈਂਟ ਸੀ ਲੈ ਕੇ ਜਾ ਸਕਦੀ ਸੀ, ਆਪਣੀ ਮੇਰੀ ਮਦਰ ਆਪਣੀ ਡੋਟਰ ਨੂੰ ਨਹੀਂ ਲੈ ਕੇ ਜਾ ਸਕਦੀ ਸੀ.
ਐਂਡ ਮੇਰਾ ਫਾਦਰ ਜਿਹੜੇ ਇੰਗਲੈਂਡ 'ਚ ਬੋਰਨ ਹੋਏ ਐਂਡ ਆਪਣੇ ਵਿਜ਼ਿਟ ਕਰਦੇ ਸੀ ਇੰਡੀਆ ਨੂੰ ਉਸ ਟਾਈਮ ਉੱਪਰ this is in the this is like 40-50 years ago. ਉਹਨਾਂ ਨੇ ਮੇਰੀ ਮੰਮਾ ਨੂੰ ਜਿੱਦਾਂ ਇੱਕ ਬਾਈਕ ਉੱਪਰ ਦੇਖਿਆ ਐਂਡ ਉਦੋਂ ਹੀ ਪਸੰਦ ਕਰ ਲਿਆ ਅੱਛਾ ਐਂਡ ਸੋ ਉਹਨਾਂ ਦੇ ਫਾਦਰ ਕਹਿੰਦੇ ਮੇਰੇ ਫਾਦਰ ਦੇ ਫਾਦਰ ਮੇਰੇ ਗ੍ਰੈਂਡਫਾਦਰ ਨੇ ਕਿਹਾ your wish is my command ਉਹਨਾਂ ਦੇ ਕੋਲ ਬਹੁਤ ਜ਼ਮੀਨ ਸੀ they were very well known and they went straight to my grandmother and said ਜਿੱਦਾਂ ਮੇਰੇ ਮੁੰਡੇ ਨੇ ਤੁਹਾਡੀ ਕੁੜੀ ਨੂੰ ਪਸੰਦ ਕੀਤਾ ਜਿੱਦਾਂ ਤੁਸੀਂ ਕੀ ਸੋਚਦੇ ਆ ਐਂਡ ਮੇਰੀ ਬੀਬੀ ਨੇ ਕਿਹਾ ਉਹ ਕਿੰਨੀ ਗੁੱਡ ਟਾਈਮਿੰਗ ਕਿ ਅਸੀਂ ਸਾਰੇ ਅਮਰੀਕਾ ਜਾ ਸਕਦੇ ਆ ਪਰ ਇਹ ਜਾ ਨਹੀਂ ਸਕਦੀ ਠੀਕ ਹੈ ਮੇਰੀ ਮੰਮੀ ਦੀ ਖੁਆਇਸ਼ ਸੀ ਕਿ ਉਹ ਡਾਕਟਰ ਬਣੇ ਐਂਡ ਉਹ ਮੈਡੀਸਨ ਪੜ੍ਹਦੇ ਸੀ ਅੱਛਾ ਸੋ ਉਹਨੂੰ ਬਹੁਤ ਲੱਗਿਆ ਕਿ ਮੇਰੀ ਗ੍ਰੈਂਡਮਦਰ ਨੇ ਉਹਦਾ ਫਾਹਾ ਵੱਢ ਲਿਆ ਐਂਡ ਸੋ ਐਕਚੁਅਲੀ ਈਵਨ ਦੋ ਨਾਨੀ ਨੇ ਫਾਹਾ ਵੱਢ ਦਿੱਤਾ ਹਾਂ ਸੋ ਈਵਨ ਦੋ ਤੁਸੀਂ ਕਹਿ ਸਕਦੇ ਆ ਤੇਰੀ ਮਾਂ ਤੇਰੀ ਸੇਮ ਕਰਨਾ ਚਾਹੁੰਦੀ ਤੇਰਾ ਫਾਹਾ ਵੱਢਣਾ ਚਾਹੁੰਦੀ ਹੈ ਆਈ ਥਿੰਕ ਦੋ ਪਾਸੇ ਸੀ ਇੱਕ ਪਾਸੇ ਉਹਨੂੰ ਲੱਗਿਆ ਕਿ ਮੈਂ ਪੜ੍ਹਨਾ ਚਾਹੁੰਦੀ ਸੀ ਮੇਰੀ ਖੁਆਇਸ਼ਾਂ ਨਹੀਂ ਪੂਰੀਆਂ ਹੋਈਆਂ ਦੂਸਰੇ ਪਾਸੇ ਸੀ ਕਿ ਸ਼ਾਇਦ ਮੇਰੀ ਮੰਮੀ ਨੇ ਮੇਰੇ ਭਲਾਈ ਕੀਤਾ ਉਹ ਵੀ ਚਾਹੁੰਦੀ ਸੀ ਕਿ ਮੇਰਾ ਜਿੱਦਾਂ ਵਿਆਹ ਹੋ ਜਾਵੇ ਮੈਂ ਸੈਟਲ ਹੋ ਜਾਵਾਂ ਐਂਡ ਉਹ ਸਾਰੇ ਅਮਰੀਕਾ ਚੱਲੇ ਸੀ ਉਹਨਾਂ ਨੇ ਮੈਨੂੰ ਇੰਗਲੈਂਡ ਭੇਜਤਾ ਅੱਛਾ ਸੋ there's a duality there ਇੱਕ ਪਾਸੇ ਮੇਰੀ ਮਦਰ ਲਈ ਮੈਨੂੰ ਕਿੰਨਾ ਵਧੀਆ ਕੀਤਾ ਇੱਕ ਪਾਸੇ ਮੈਂ ਡਾਕਟਰ ਬਣਨਾ ਚਾਹੁੰਦੀ ਸੀ ਇੰਨਾ ਬ੍ਰਿਲੀਅੰਟ ਨਹੀਂ ਕੀਤਾ ਸੋ ਉਹੀ ਸੇਮ ਚੀਜ਼ ਮੇਰੇ ਨਾਲ ਹੋਣ ਲੱਗੀ ਸੀ ਜੀ ਸੀ ਕਿ ਉਹਨੇ ਇੱਦਾਂ ਨਹੀਂ ਸੋਚਿਆ ਕਿ ਮੇਰੀ ਮਦਰ ਨੇ ਮੇਰੇ ਲਈ ਰੋਂਗ ਕੀਤਾ ਬਟ it wasn't perfect so that's how I was brought up ਮੇਰੀ ਮਦਰ ਨੇ ਮੈਨੂੰ ਜਿੱਦਾਂ ਤੁਸੀਂ ਮੁੰਡਿਆਂ ਨੂੰ ਬ੍ਰਿੰਗ ਅਪ ਕਰਦੇ ਆ ਇੱਦਾਂ ਬ੍ਰਿੰਗ ਅਪ ਕੀਤਾ ਕਿ ਫਰਕ ਨਹੀਂ ਕੀਤਾ ਕੋਈ ਫਰਕ ਨਹੀਂ ਕੀਤਾ ਸੋ ਮੇਰੇ ਐਂਬੀਸ਼ਨ ਸੀ ਜਿੱਦਾਂ ਕੋਈ ਵੀ ਬੱਚੇ ਦੇ ਆ ਕੁੜੀਆਂ ਦੇ ਐਂਬੀਸ਼ਨ ਨਹੀਂ ਸੀ ਬੱਚੇ ਦੇ ਐਂਬੀਸ਼ਨ ਸੀ ਸੋ ਆਈ ਥਿੰਕ ਸੋ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਨਹੀਂ ਕਿ ਤੁਹਾਨੂੰ ਸਫੋਕੇਸ਼ਨ ਹੋ ਰਹੀ ਸੀ ਕਿ ਮੇਰੇ 'ਤੇ ਰਿਸਟ੍ਰਿਕਸ਼ਨਸ ਲਾਈਆਂ ਜਾ ਰਹੀਆਂ ਮੇਰੇ 'ਤੇ ਵੈਲਿਊਜ਼ ਇੰਪੋਜ਼ ਕੀਤੀਆਂ ਜਾ ਰਹੀਆਂ ਕਿਉਂਕਿ ਫਰਕ ਇਹੀ ਹੈ ਕਿ ਤੁਸੀਂ ਉਹ ਸਾਰਾ ਕੁਝ ਕਰ ਰਹੇ ਸੀ ਜਿਸ ਤਰ੍ਹਾਂ ਦੀ ਤੁਹਾਡੀ ਕੰਡੀਸ਼ਨਿੰਗ ਹੋ ਰਹੀ ਸੀ ਤੁਹਾਨੂੰ ਇਹ ਵੀ ਲੱਗ ਰਿਹਾ ਸੀ ਕਿ ਵੀ ਮੇਰੇ ਲਈ ਇਹ ਠੀਕ ਕਰ ਰਹੇ ਹੈਗੇ ਆ ਪਰ ਮੈਂ ਕੁਝ ਹੋਰ ਵੀ ਕਰਨਾ ਚਾਹੁੰਦੀ ਹਾਂ ਇਹਨਾਂ ਨੂੰ ਹਰਟ ਵੀ ਨਹੀਂ ਕਰਨਾ ਚਾਹੁੰਦੀ ਇੱਕ ਹਰਟ ਵਾਲਾ ਫੈਕਟਰ ਵੀ ਬਹੁਤ ਜਲਦੀ ਸਾਡੇ ਉੱਤੇ ਆਈ ਥਿੰਕ ਕੋਈ ਬੱਚਾ ਨਹੀਂ ਆਪਣੇ ਪੇਰੈਂਟਸ ਨੂੰ ਰੀਲੀ ਹਰਟ ਕਰਨਾ ਚਾਹੁੰਦਾ ਅਸੀਂ ਐਕਚੁਅਲੀ ਆਪਣੇ ਪੇਰੈਂਟਸ ਨੂੰ ਪਲੀਜ਼ ਕਰਨਾ ਚਾਹੁੰਦੇ ਆ ਜਨਰਲੀ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮਨਦੀਪ ਰਾਏ ਢਿੱਲੋਂ ਦੇ ਨਾਲ ਸਾਡੀ ਗੱਲਬਾਤ ਪ੍ਰੋਗਰਾਮ ਦੇ ਅਗਲੇ ਹਿੱਸੇ ਦੇ ਵਿੱਚ ਜਿਹੜੀ ਉਹ ਵੀ ਜ਼ਰੂਰ ਤੁਸੀਂ ਸੁਣਨਾ ਖਾਸ ਕਰਕੇ ਫੋਕਸ ਇਸ ਚੀਜ਼ 'ਤੇ ਕਰਾਂਗੇ ਕਿ ਵੈਲਿਊਜ਼ ਬੇਸ਼ੱਕ ਸਾਡੀਆਂ ਹੁੰਦੀਆਂ ਨੇ ਪਰ ਸਾਡੀਆਂ ਵੱਖ-ਵੱਖ ਵੈਲਿਊਜ਼ ਹੁੰਦੀਆਂ ਨੇ ਅਸੀਂ ਵੱਖ-ਵੱਖ ਬੈਕਗਰਾਊਂਡਸ ਤੋਂ ਆਉਂਦੇ ਹਾਂ ਫਿਰ ਹਾਰਮੋਨੀ ਕਿੱਦਾਂ ਕ੍ਰੀਏਟ ਕੀਤੀ ਜਾਏ ਇਹ ਕਿੱਦਾਂ ਪੋਸੀਬਲ ਹੋ ਸਕਦਾ ਹੈ ਸੁਣਦੇ ਰਹੋ ਸ਼ੇਰੇ ਪੰਜਾਬ AM 600 ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ ਜੇ ਸਰਕਾਰ ਤੁਹਾਡੇ ਗਲੇ 'ਚ ਗੂਠਾ ਦੇ ਕੇ ਤੁਹਾਡੇ ਤੋਂ ਟੈਕਸ ਵਸੂਲ ਕਰ ਸਕਦੀ ਹੈ ਤਾਂ ਤੁਸੀਂ ਆਪਣੇ ਪਰਿਵਾਰ ਦੇ ਮੈਂਬਰਸ ਨੂੰ ਆਪਣੇ ਦਿਲ ਦੇ ਟੁਕੜੇ ਆਪਣੇ ਜੀਵਨ ਸਾਥੀ ਨੂੰ ਕੈਨੇਡਾ ਕਿਉਂ ਨਹੀਂ ਬੁਲਾ ਸਕਦੇ ਕਿਸੇ ਵੀ ਤਰ੍ਹਾਂ ਦੇ ਫੈਮਿਲੀ ਸਪਾਂਸਰਸ਼ਿਪ ਰਿਫਿਊਜ਼ਲ ਮਾਮਲਿਆਂ ਦੀ ਅਪੀਲਸ ਅਤੇ ਆਪਣੇ ਬਣਦੇ ਹੱਕਾਂ ਨੂੰ ਹਾਸਲ ਕਰਨ ਲਈ ਤੁਸੀਂ ਸਾਡੀ ਲਾ ਫਰਮ ਬ੍ਰਿਜ ਮੋਹਨ ਐਂਡ ਐਸੋਸੀਏਟਸ ਦੀ ਤਜਰਬੇਕਾਰ ਤੇ ਪ੍ਰਭਾਵਸ਼ਾਲੀ ਇਮੀਗ੍ਰੇਸ਼ਨ ਟੀਮ ਨੂੰ ਜਦ ਮਰਜ਼ੀ ਕੰਟੈਕਟ ਕਰ ਸਕਦੇ ਹੋ ਬਿਕੋਜ਼ ਵੀ ਆਰ ਓਨਲੀ ਅ ਫੋਨ ਕਾਲ ਅਵੇ ਕਾਲ 604-598-0988 604-598-0988 ਤੁਹਾਡਾ ਆਪਣਾ ਵਕੀਲ ਬ੍ਰਿਜ ਮੋਹਨ ਧੰਨਵਾਦ ਅੱਜ ਕੱਲ ਦੀ ਅਨਪ੍ਰੈਡਿਕਟੇਬਲ ਹਾਊਸਿੰਗ ਮਾਰਕੀਟ ਵਿੱਚ ਘਰ ਖਰੀਦਣ ਬਾਰੇ ਜੇ ਮਨ ਵਿੱਚ ਕੋਈ ਸਵਾਲ ਹੈ ਤਾਂ ਸੇਫ ਇਨਵੈਸਟਮੈਂਟ ਲਈ ਭਰੋਸਾ ਕਰੋ ਮਯੂਰ ਅਰੋੜਾ ਦੇ ਪ੍ਰੋਜੈਕਟ ਫਰਸਟ ਐਂਡ ਰਾਇਲ ਤੇ ਨਿਊ ਵੈਸਟਮਿੰਸਟਰ ਦੇ ਨਵੇਂ ਪ੍ਰੋਜੈਕਟ ਫਰਸਟ ਐਂਡ ਰਾਇਲ ਵਿੱਚ ਹਨ ਲੋ ਰਾਈਜ਼ 6 ਮੰਜ਼ਿਲਾ ਕੰਡੋਜ਼ ਸਟਾਰਟਿੰਗ ਹਾਈ 300s 18 ਮਹੀਨਿਆਂ ਵਿੱਚ 15% ਡਿਪੋਜ਼ਿਟ ਦਿਓ ਕੰਪਲੀਸ਼ਨ 2025 ਵਿੱਚ ਫਲੈਕਸੀਬਲ ਡਿਪੋਜ਼ਿਟ ਸਟਰਕਚਰ ਅਤੇ ਬਹੁਤ ਘੱਟ ਅਸਾਈਨਮੈਂਟ ਫੀਸ ਸਾਰੇ ਹੀ ਕੰਡੋਜ਼ ਵਿੱਚ 에ਅਰ ਕੰਡੀਸ਼ਨਿੰਗ ਪਾਰਕਿੰਗ ਅਤੇ ਸਟੋਰੇਜ ਇਨਕਲੂਡਡ ਹੈ ਅੱਜ ਹੀ ਪ੍ਰੀ ਸੇਲ ਲਈ ਗੱਲ ਕਰੋ 1 ਫਲੈਟ ਫੀ ਰੀਅਲ ਏਸਟੇਟ ਤੇ ਮਯੂਰ ਅਰੋੜਾ ਨੂੰ ਅੱਜ ਹੀ ਕਾਲ ਕਰੋ 6047251000 604-725 1000 ਸਬਜੀ ਮੰਡੀ ਦੇ ਸਪੈਸ਼ਲ ਵੀਕਲੀ ਡਿਸਕਾਊਂਟਸ ਮਿਲਣਗੇ ਬੁੱਧਵਾਰ 28 ਸਤੰਬਰ ਤੱਕ 220 ਸਾਸ਼ੇ ਵਾਲੇ ਟਾਟਾ ਪ੍ਰੀਮੀਅਮ ਟੀ ਬੈਗਸ $8.99 ਨੂੰ ਦ ਅਨਬੀਟੇਬਲ ਡੀਲ US ਨੰਬਰ 1 ਬਦਾਮ $3.99 ਪਰ ਪਾਉਂਡ 8 ਪਾਉਂਡ ਇੰਡੀਆ ਐਟ ਹੋਮ ਬਾਸਮਤੀ ਚੌਲ $7.99 ਨੂੰ 340 ਗ੍ਰਾਮ ਮਦਰ ਡੇਰੀ ਪਨੀਰ $4.99 ਨੂੰ 10 ਪਾਉਂਡ US ਨੰਬਰ 1 ਪੋਟੇਟੋਜ਼ $3.99 ਨੂੰ BC ਗਾਲਾ ਐਪਲਸ 99 ਪਰ ਪਾਉਂਡ ਸਬਜੀ ਮੰਡੀ ਤੋਂ ਹੁਣ ਤੁਸੀਂ ਨਵਰਾਤਰੀ ਦਾ ਸਮਾਨ ਵੀ ਲੈ ਸਕਦੇ ਹੋ
ਜੇ ਤੁਸੀਂ ਟਰੱਕਿੰਗ ਜਾਂ ਟਰਾਂਸਪੋਰਟ ਇੰਡਸਟਰੀ ਨਾਲ ਜੁੜੇ ਹੋਏ ਹੋ ਤਾਂ ਯਾਦ ਰੱਖੋ ਕਿ ਬਿਗ ਰਿਗ ਟ੍ਰੇਲਰਸ ਐਂਡ ਲੀਜ਼ਿੰਗ ਹੈ ਵਨ ਸਟਾਪ ਸ਼ਾਪ ਫॉर all your trucking needs। ਇਹਨਾਂ ਕੋਲ ਰੀਫਰ ਤੇ ਡਰਾਈ ਵੈਨਸ ਦੀ ਕਮਾਲ ਦੀ ਇਨਵੈਂਟਰੀ ਰੈਡੀ ਹੈ ਤੇ ਇਹ ਟ੍ਰੇਲਰਸ ਫਾਈਨੈਂਸ ਵੀ ਕਰਦੇ ਹਨ। ਜੇ ਤੁਹਾਨੂੰ ਵੀ ਟ੍ਰੇਲਰਸ ਦੀ ਜ਼ਰੂਰਤ ਹੈ ਤਾਂ ਅੱਜ ਹੀ ਬਿਗ ਰਿਗ ਟ੍ਰੇਲਰਸ ਐਂਡ ਲੀਜ਼ਿੰਗ ਵਾਲਿਆਂ ਨੂੰ ਕਾਲ ਕਰੋ। ਇਹ ਯੂਜ਼ਡ ਟਰੱਕਸ ਨਾਲ ਵੀ ਡੀਲ ਕਰਦੇ ਹਨ ਅਤੇ ਇਹ ਵੈਨਗਾਰਡ ਦੇ BC ਵਿੱਚ ਆਥੋਰਾਈਜ਼ਡ ਡੀਲਰ ਨੇ। ਵਧੇਰੇ ਜਾਣਕਾਰੀ ਲਈ ਅੱਜ ਹੀ ਹਰਪ੍ਰੀਤ ਸੰਧੂ ਨੂੰ 6048643100 ਤੇ ਕਾਲ ਕਰੋ। 604 864 3100। ਬਿਗ ਰਿਗ ਟ੍ਰੇਲਰਸ ਐਂਡ ਲੀਜ਼ਿੰਗ। ਹੈਪ ਟਰੱਕਿੰਗ ਲਿਮਟਿਡ ਵਾਲੇ BC ਵਾਸ਼ਿੰਗਟਨ ਰਨ ਲਈ ਓਨਰ ਆਪਰੇਟਰ ਹਾਇਰ ਕਰ ਰਹੇ ਹਨ। ਸਟੈਡੀ ਕੰਟੇਨਰ ਵਰਕ ਈਅਰ ਰਾਉਂਡ, ਹਰ ਸ਼ਾਮ ਘਰ ਵਾਪਸੀ ਅਤੇ $12,000 ਤੋਂ $17,000 ਪ੍ਰਤੀ ਮਹੀਨਾ ਕਮਾਓ। ਇਹ ਸਿਆਟਲ ਟਕੋਮਾ ਰਨਸ ਲਈ ਕੰਪਨੀ ਡਰਾਈਵਰਸ ਵੀ ਹਾਇਰ ਕਰ ਰਹੇ ਹਨ। ਵਧੇਰੇ ਜਾਣਕਾਰੀ ਲਈ 6045998822 ਜਾਂ 6049520952 ਤੇ ਕਾਲ ਕਰੋ। ਸਰੀ ਦੇ ਸਿਟੀ ਹਾਲ ਵਿੱਚ ਪਿਛਲੇ ਸਾਲਾਂ ਦੌਰਾਨ ਕਰਪਸ਼ਨ ਦਾ ਬੋਲਬਾਲਾ ਹੋ ਗਿਆ ਹੈ। ਹੁਣ ਸਮਾਂ ਆ ਗਿਆ ਹੈ ਕਿ ਇਸ ਭ੍ਰਿਸ਼ਟਾਚਾਰ ਨੂੰ ਖਤਮ ਕੀਤਾ ਜਾਏ ਅਤੇ ਕਠਪੁਤਲੀ ਪ੍ਰਸ਼ਾਸਨ ਦਾ ਅੰਤ ਕੀਤਾ ਜਾਏ ਤਾਂ ਕਿ ਸਰੀ ਦੇ ਆਮ ਲੋਕਾਂ ਨੂੰ ਵਧੀਆ ਅਤੇ ਸਿੱਧੀਆਂ ਸੇਵਾਵਾਂ ਮਿਲ ਸਕਣ। ਮੈਂ ਸੁਖ ਧਾਲੀਵਾਲ ਯੂਨਾਈਟਿਡ ਸਰੀ ਦੀ ਟੀਮ ਵੱਲੋਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਕਿ ਮੇਅਰ ਬਣਦੇ ਸਾਰ ਹੀ ਸਿਟੀ ਹਾਲ ਵਿੱਚ ਪੈਦਾ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਾਂਗੇ। ਸਾਡੀ ਯੂਨਾਈਟਿਡ ਸਰੀ ਦੀ ਸਾਰੀ ਟੀਮ ਨੂੰ ਵੋਟ ਪਾਓ ਅਤੇ ਸਾਨੂੰ ਜਿਤਾਓ। Authorized by the official financial agent for United Surrey, 778-996-7862. ਜੇਕਰ ਤੁਸੀਂ ਇੰਸ਼ੋਰੈਂਸ ਨੂੰ ਲੈ ਕੇ ਸੋਚ ਵਿੱਚ ਹੋ, ਸਟਾਪ ਥਿੰਕਿੰਗ ਐਂਡ ਟਰਸਟ ਥਿੰਕ ਇੰਸ਼ੋਰੈਂਸ। ਥਿੰਕ ਇੰਸ਼ੋਰੈਂਸ ਦੇ ਪ੍ਰਵਿੰਦਰ ਸਿੰਘ ਥਿੰਦ ਕ੍ਰਿਟੀਕਲ ਇਲਨੈਸ, ਲਾਈਫ, ਡਿਸੇਬਿਲਿਟੀ ਇੰਸ਼ੋਰੈਂਸ ਅਤੇ RSP ਬਾਰੇ ਸਹੀ ਅਤੇ ਇਮਾਨਦਾਰ ਸਲਾਹ ਦਿੰਦੇ ਹਨ। ਹੁਣ ਟਰਮ ਇੰਸ਼ੋਰੈਂਸ ਦੇ ਬੈਸਟ ਰੇਟਸ ਅਤੇ ਸੁਪਰਵੀਜ਼ਾ ਦੇ ਬੈਸਟ ਕਵਰੇਜ ਲਈ ਅਤੇ ਬੈਸਟ ਰੇਟਸ ਲਈ ਕਾਲ ਕਰੋ ਪ੍ਰਵਿੰਦਰ ਸਿੰਘ ਥਿੰਦ ਨੂੰ। ਮੰਥਲੀ ਪੇਮੈਂਟਸ ਵੀ ਉਪਲਬਧ ਹਨ। 24 ਘੰਟੇ 7 ਦਿਨ ਪ੍ਰਾਈਸ ਐਸਟੀਮੇਟ ਚੈੱਕ ਕਰਨ ਵਾਸਤੇ ਥਿੰਕ ਇੰਸ਼ੋਰੈਂਸ ਦੀਆਂ ਆਨਲਾਈਨ ਸਰਵਿਸਿਜ਼ ਦਾ ਲਾਭ ਉਠਾਓ। thinkinsurance.ca ਤੇ ਜਾ ਕੇ ਇੰਸਟੈਂਟ ਆਨਲਾਈਨ ਕੋਡ ਹਾਸਲ ਕਰੋ। ਪ੍ਰਵਿੰਦਰ ਸਿੰਘ ਥਿੰਦ 6048287213 6048287213 thinkinsurance.ca। The Navjot Dhillon Show, only on AM 600 Sher-e Punjab। ਸ਼ੇਰੇ ਪੰਜਾਬ AM 600 ਤੁਸੀਂ ਇਸ ਵੇਲੇ ਸ਼ਾਮਿਲ ਹੋ ਦਾ ਨਵਜੋਤ ਢਿੱਲੋਂ ਸ਼ੋਅ ਦੇ ਵਿੱਚ। ਅੱਜ ਮੇਰੇ ਨਾਲ ਡਾਕਟਰ ਮਨਦੀਪ ਰਾਏ ਢਿੱਲੋਂ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਗੈਸਟ ਨੇ, ਜਿਹੜੇ ਦ ਵੈਲਿਊਜ਼ ਕੰਪਸ ਬੁੱਕ ਦੇ ਰਾਈਟਰ ਨੇ, ਬਹੁਤ ਵਧੀਆ ਸਪੀਕਰ ਨੇ। ਅਤੇ ਇਹਨਾਂ ਨੇ ਪਿਛਲੇ ਹਿੱਸੇ ਦੇ ਵਿੱਚ ਦੱਸਿਆ ਕਿਵੇਂ ਕਿ ਆਕਸਫੋਰਡ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੂੰ ਓਪਰਚੁਨਿਟੀ ਮਿਲੀ ਪਰ ਉਹ ਮਿਸ ਕਰ ਦਿੱਤੀ, ਹਾਰਵਰਡ ਯੂਨੀਵਰਸਿਟੀ ਚਲੇ ਗਏ। ਇਹਨਾਂ ਨੇ ਜਿਹੜੀ ਆਪਣੀ PhD ਹੈ ਉਹ ਗਲੋਬਲ ਵੈਲਿਊਜ਼ 'ਤੇ ਕੀਤੀ ਹੋਈ ਹੈ। ਅਤੇ ਅੱਜ ਜਿਹੜੀ ਗੱਲਬਾਤ ਦਾ ਫੋਕਸ ਵੀ ਅਸੀਂ ਇਹੀ ਰੱਖਣਾ ਚਾਹੁੰਦੇ ਹਾਂ ਕਿ ਵੈਲਿਊਜ਼ ਕਿਵੇਂ ਮੈਟਰ ਕਰਦੀਆਂ ਨੇ, ਵੈਲਿਊਜ਼ ਕਿਵੇਂ ਮੈਚ ਕਰਦੀਆਂ ਨੇ, ਵੈਲਿਊਜ਼ ਹਾਰਮਨੀ ਕਿਵੇਂ ਕ੍ਰੀਏਟ ਕਰ ਸਕਦੀਆਂ ਨੇ। ਹਰ ਇੱਕ ਵਿਅਕਤੀ ਦੀ, ਹਰ ਇੱਕ ਜਿੰਨੇ ਦੁਨੀਆ ਦੇ ਵਿੱਚ ਲੋਕ ਨੇ, ਆਪੋ ਆਪਣੀਆਂ ਮਨਦੀਪ ਵੈਲਿਊਜ਼ ਹੋ ਸਕਦੀਆਂ ਹੈਗੀਆਂ। ਪਰ ਜਦੋਂ ਹੁਣ ਤੁਸੀਂ ਸਟੱਡੀ ਕੀਤਾ ਇਸ ਕਿਤਾਬ ਦਾ, ਜੇ ਤੁਸੀਂ ਜਿਸਟ ਦੱਸਣੀ ਹੋਵੇ ਕਿ ਇਹਦੇ 'ਚ ਕਿਹੜੀ ਚੀਜ਼ 'ਤੇ ਤੁਸੀਂ ਫੋਕਸ ਕੀਤਾ ਅਤੇ ਕਿਹੜੇ ਕਿਹੜੇ ਐਂਗਲਸ ਤੋਂ ਕਵਰ ਕੀਤਾ? So angles actually there many both angles है, मगर I guess जे मैं एक चीज़ select करनी होवे जी, ਇਹ ਤੁਹਾਨੂੰ ਦਿਖਾ ਸਕਦਾ ਹੈ ਕਿ ਤੁਹਾਡੇ ਕੋਰ ਵੈਲਿਊਜ਼ ਕਿਹੜੇ ਜ਼ਿਆਦਾ ਤੁਹਾਡੇ ਲਈ ਸਰਵਿਸ ਹੋ ਗਏ, ਕਿਹੜੇ ਤੁਹਾਨੂੰ, ਜਿੱਦਾਂ ਤੁਸੀਂ ਮੋਟੀਵੇਸ਼ਨ ਦੀ ਗੱਲ ਕਰਦੇ ਸੀ, ਤੁਹਾਨੂੰ ਮੋਟੀਵੇਸ਼ਨ ਕਿਹੜੇ ਵੈਲਿਊਜ਼ ਤੋਂ ਮਿਲੂਗੀ। ਤੁਸੀਂ ਆਪਣੀ ਲਾਈਫ ਦੇ ਡਿਸੀਜਨਸ, ਜਿਹੜੇ ਛੋਟੇ ਡਿਸੀਜਨਸ ਆ, ਜੇ ਬੜੇ ਡਿਸੀਜਨਸ ਆ, ਕਿਸ ਤਰੀਕੇ ਨਾਲ ਬਣਾ ਸਕਦੇ ਆ ਜਿਹੜਾ ਤੁਹਾਨੂੰ ਮੋਸਟ ਸੈਟਿਸਫੈਕਸ਼ਨ ਲਾਈਫ ਤੋਂ ਮਿਲੇ। ਜਿਹੜੀ ਬਾਕੀ ਕੰਟੈਂਟਸ ਆ, ਜੇ ਥੋੜ੍ਹਾ ਜਿਹਾ ਤੁਸੀਂ ਉਹਨਾਂ ਬਾਰੇ ਵੀ ਗੱਲ ਕਰੋ, ਕਿਉਂਕਿ ਕਿਤਾਬ ਦਾ ਤੁਹਾਡਾ ਜਿਹੜਾ ਟਾਈਟਲ ਹੈ ਮੈਂ ਉਹ ਦੇਖ ਰਹੀ ਹਾਂ, ਦ ਵੈਲਿਊਜ਼ ਕੰਪਸ। ਸਾਡੀ ਸੁਣਨ ਵਾਲਿਆਂ ਨੂੰ ਵੀ ਇਹ ਕਿਤਾਬ ਮੈਂ ਦਿਖਾ ਰਹੀ ਹਾਂ, ਕਿਉਂਕਿ ਜਿਹੜੇ ਸੋਸ਼ਲ ਮੀਡੀਆ 'ਤੇ ਇਸ ਵੇਲੇ ਦੇਖ ਰਹੇ ਨੇ, ਫੇਸਬੁੱਕ 'ਤੇ ਲਾਈਵ ਦੇਖ ਰਹੇ ਨੇ, ਮੈਂ ਖਾਸ ਕਰਕੇ ਉਹਨਾਂ ਦਾ ਜ਼ਿਕਰ ਕਰ ਰਹੀ ਹਾਂ। ਬਾਕੀ ਸੁਣਨ ਵਾਲਿਆਂ ਨੂੰ ਦੱਸਦੀ ਹਾਂ ਕਿ ਇਸ ਕਿਤਾਬ ਦੇ ਬਿਲਕੁਲ ਟਾਈਟਲ ਦੇ ਉੱਤੇ ਲਿਖਿਆ ਹੋਇਆ ਨੇ ਕਿ ਟੀਚ ਅਸ ਅਬਾਊਟ ਪਰਪਸ, ਲਾਈਫ ਐਂਡ ਲੀਡਰਸ਼ਿਪ। ਸੋ ਮੈਂ ਫੋਕਸ ਫਿਰ ਉਸੇ ਚੀਜ਼ 'ਤੇ ਵਾਰ-ਵਾਰ, ਜਿਹੜੀ ਚੀਜ਼ ਤੁਹਾਡੇ ਕੋਲ ਸੁਣਨ ਦੀ ਕੋਸ਼ਿਸ਼ ਕਰ ਰਹੀ ਹਾਂ, ਸਮਝਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਵੈਲਿਊਜ਼ ਹਜ਼ਾਰਾਂ, ਲੱਖਾਂ, ਕਰੋੜਾਂ, ਮਿਲੀਅਨਸ ਹੋ ਸਕਦੀਆਂ ਨੇ। ਜਿੰਨੇ ਲੋਕ ਨੇ ਉਹਨਾਂ ਦੀਆਂ ਅੱਗੋਂ ਮਿਲੀਅਨ ਆਫ ਜਿਹੜੀਆਂ ਵੈਲਿਊਜ਼ ਨੂੰ ਉਹ ਉਹਨਾਂ ਨੂੰ ਫੋਕਸ ਕਰ ਸਕਦੀ ਆ ਜਾਂ ਉਹਨਾਂ ਦੇ ਲਈ ਪ੍ਰਾਇਰਟੀਜ਼ ਹੋ ਸਕਦੀਆਂ ਨੇ। ਹਰ ਇੱਕ ਵਿਅਕਤੀ ਕਈ ਵਾਰ ਕੌਨਫਲਿਕਟ ਦੇ ਵਿੱਚ ਮਹਿਸੂਸ ਕਰਦਾ ਹੈ, ਕਦੇ ਆਪਣੇ ਆਪ ਦੇ ਨਾਲ, ਕਦੇ ਉਹ ਪਰਿਵਾਰ ਦੇ ਨਾਲ, ਪੇਰੈਂਟਸ ਦੇ ਨਾਲ,
ਜਿਹੜੀ ਥਾਂ 'ਤੇ ਕੰਮ ਕਰ ਰਿਹਾ ਉੱਥੇ ਉਹਨੂੰ ਕੌਨਫਲਿਕਟ ਲੱਗ ਰਿਹਾ ਕਿ ਵੀ ਇਹ ਮੈਨੂੰ ਸਮਝ ਨਹੀਂ ਪਾ ਰਹੇ, ਮੇਰੀ ਵੈਲਿਊ ਇਹ ਹੈ, ਮੈਂ ਇਹਨਾਂ ਨੂੰ ਸਮਝਾ ਰਿਹਾ, ਮੈਨੂੰ ਕੋਈ ਸਮਝ ਨਹੀਂ ਰਿਹਾ। ਸਾਡੇ ਇੱਕ ਲਿਸਨਰ ਨੇ, ਉਹ ਰੋਜ਼ ਤਕਰੀਬਨ ਜਦੋਂ ਗੱਲ ਕਰਦੇ ਆ ਉਹ ਹਾਰਮਨੀ ਦੀ ਗੱਲ ਕਰਦੇ, ਉਹ ਕਹਿੰਦੇ ਕਿ ਦੂਸਰਿਆਂ ਦੀਆਂ ਤੁਸੀਂ ਜਿਹੜੀਆਂ ਫਰੀ ਵਿਲ ਦੇ ਨਾਲ ਉਹਨਾਂ ਨੂੰ ਵਿਚਰਨ ਦਿਓ, ਆਪ ਤੁਸੀਂ ਫਰੀ ਵਿਲ ਦੇ ਨਾਲ ਚੱਲੋ। ਪਰ ਫਿਰ ਵੀ ਇੱਕ ਜਿਹੜਾ ਕੋਈ ਸਧਾਰਨ ਵਿਅਕਤੀ ਹੈ ਜਿਹਨੂੰ ਇੰਨੀਆਂ ਡੂੰਘੀਆਂ ਗੱਲਾਂ ਦੀ ਸਮਝ ਨਹੀਂ ਹੈਗੀ, ਉਹਨੂੰ ਜਿਸ ਵੇਲੇ ਉਹ ਜ਼ਿੰਦਗੀ 'ਚ ਚੱਲ ਰਿਹਾ ਉਹਨੂੰ ਇੰਨਾ ਤਾਂ ਪਤਾ ਲੱਗ ਰਿਹਾ ਕਿ ਇਹ ਐਕਚੁਅਲੀ ਜਿਹੜਾ ਸਾਰਾ ਕੌਨਫਲਿਕਟ ਹੈ ਤਾਂ ਵੈਲਿਊਜ਼ ਦਾ ਹੀ ਆ। ਕੀ ਕਹੋਗੇ? ਹਾਂਜੀ, ਕਿ that's absolutely true ਕਿ ਸਾਡਾ conflict values ਤੋਂ ਆਉਂਦਾ ਆ, but actually ਸਾਡੀ peace ਵੀ values ਤੋਂ ਆਉਂਦੀ ਆ। Everything is coming from the values. Yes, it's like your operating system, ਤੁਹਾਡੀ computer operating system internally values ਆ, and ਜੇ ਤੁਸੀਂ ਉਹ ਸਮਝ ਪਾਓ ਤੁਹਾਡੀ operating system ਤੁਹਾਡੇ ਲਈ benefit ਕਰ ਸਕਦੀ ਹੈ, ਤੁਹਾਨੂੰ destroy ਕਰ ਸਕਦੀ ਹੈ ਜੇ ਤੁਸੀਂ ਨਾ ਸਮਝ ਪਾਓ। How do you define values? Good question. A value is something that you really truly value, ਕਿ ਤੁਹਾਨੂੰ ਕੀਮਤੀ ਲੱਗਦੀ ਹੈ। For example, ਕਿਸੇ ਨੂੰ ਸੱਚਾਈ ਬਹੁਤ ਕੀਮਤੀ ਲੱਗਦੀ ਹੈ। ਜੇ ਉਹਨਾਂ ਨੂੰ ਕੋਈ ਝੂਠ ਬੋਲੇ, ਉਹਨਾਂ ਨੂੰ ਇੰਨੀ ਜ਼ਿਆਦਾ ਦੁੱਖ ਪੈਂਦਾ ਆ ਕਿ ਉਹ ਉਸ ਸਿਚੁਏਸ਼ਨ ਮੈਂ ਕਦੀ ਮੁੜ ਕੇ ਸਟੈਪ ਜਿੱਦਾਂ ਜਾਣਾ ਨਹੀਂ ਚਾਹੁੰਦੇ, ਜੋ ਉਸ ਪਰਸਨ ਨਾਲ, ਉਸ ਬੰਦੇ ਨਾਲ ਬੁਰੀ ਨਾ ਮੁੜ ਕੇ ਕਦੀ ਗੱਲ ਨਹੀਂ ਕਰਨਾ ਚਾਹੁੰਦੇ, ਜੋ ਉਸ ਉੱਥੇ ਕੰਮ ਨਹੀਂ ਮੁੜ ਕੇ ਕਰਨਾ ਚਾਹੁੰਦੇ, ਮਨੋਂ ਉਤਰ ਜਾਂਦਾ ਬੰਦਾ। ਹਾਂਜੀ ਹਾਂਜੀ। ਸਮ ਪੀਪਲਾਂ ਨੂੰ ਇੰਨੀ ਜਿੱਦਾਂ ਪਿਆਰੀ ਆ ਸੱਚਾਈ, ਸਮ ਪੀਪਲਾਂ ਨੂੰ ਜਿੱਦਾਂ ਜੇ ਤੁਸੀਂ ਅਸੀਂ ਦੋਨੋਂ ਹੀ ਫਰਸਟ ਚਾਈਲਡ ਆ, but ਜੇ ਤੁਸੀਂ ਸੈਕੰਡ ਚਾਈਲਡ ਆ, ਜੇ ਥਰਡ ਚਾਈਲਡ ਆ, ਜੇ ਉਹਨਾਂ ਨੂੰ ਸ਼ਾਇਦ ਜਸਟਿਸ, ਕਿ ਸਾਰਾ ਕੁਛ ਬਰਾਬਰ ਹੋਵੇ, ਸਾਰਾ ਕੁਛ ਫੇਅਰ ਹੋਵੇ, ਇਕੁਅਲ ਹੋਵੇ, ਉਹਨਾਂ ਨੂੰ ਉਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋ ਸਕਦਾ, ਉਹਨਾਂ ਦੀ ਉਹ ਵੈਲਿਊ ਆ। So a value is something that you think is most important, that you truly value. ਆਪਾਂ ਜਦੋਂ ਇਨਸਾਨ ਹੋਣ ਦੀ ਗੱਲ ਕਰਦੇ ਹਾਂ, ਆਪਾਂ ਕਹਿੰਦੇ ਕਿ ਇੱਕ ਇਨਸਾਨ ਦੇ ਲਈ ਤਾਂ ਸਾਰੀਆਂ ਗੱਲਾਂ ਜਿਹੜੀਆਂ ਵੈਲਿਊ ਕਰਦੀਆਂ ਉਹ ਇੱਕੋ ਜਿਹੀਆਂ ਹੋਣੀਆਂ ਚਾਹੀਦੀਆਂ। ਤੁਸੀਂ ਟਰੂਥ ਦੀ ਗੱਲ ਕੀਤੀ ਹੈ, ਤੁਸੀਂ ਜਸਟਿਸ ਦੀ ਗੱਲ ਕੀਤੀ ਹੈ, ਤੁਸੀਂ ਫੇਅਰਨੈਸ ਦੀ ਗੱਲ ਕੀਤੀ ਹੈ। ਕੌਣ ਨਹੀਂ ਚਾਹੁੰਦਾ ਕਿ ਇਹ ਮੇਰੇ ਨਾਲ ਇਸ ਤਰ੍ਹਾਂ ਦਾ ਜਿਹੜਾ ਬਿਹੇਵੀਅਰ ਹੈ ਉਹ ਹੋਣਾ ਚਾਹੀਦਾ। ਅਤੇ ਪਰ ਫਿਰ ਕੀ ਚੱਕਰ ਪੈਂਦਾ ਕਿ ਅਸੀਂ ਦੂਸਰਿਆਂ ਦੇ ਨਾਲ ਜਦੋਂ ਬਿਹੇਵ ਕਰ ਰਹੇ ਹਾਂ, ਇੰਟਰੈਕਟ ਕਰ ਰਹੇ ਹਾਂ, ਸਾਡੀਆਂ ਵੈਲਿਊਜ਼ ਡਿਫਰੈਂਟ ਹੋ ਜਾਂਦੀਆਂ। ਸਾਡੇ ਬਿਲੀਫਸ ਸ਼ਾਇਦ ਡਿਫਰੈਂਟ ਆ, ਸਾਡੇ ਵੈਲਿਊਜ਼ ਐਕਚੁਅਲੀ ਇਤਨੇ ਡਿਫਰੈਂਟ ਨਹੀਂ ਕਦੀ ਹੁੰਦੇ। ਈਵਨ ਜੇ ਅਸੀਂ ਇੱਕ ਬੜੀ ਸਟੱਡੀ ਕੀਤੀ ਸੀ ਅਕਰੋਸ ਅਮਰੀਕਾ ਆਫ ਡੈਮੋਕ੍ਰੈਟਸ ਐਂਡ ਰਿਪਬਲਿਕਨਸ, ਈਵਨ ਦੋ ਤੁਹਾਨੂੰ ਆਫਟਨ ਪ੍ਰੈਜ਼ੈਂਟ ਕੀਤਾ ਹੁੰਦਾ ਹੈ ਮੀਡੀਆ 'ਚ ਕਿ ਦੋਨੋਂ ਹੀ ਸੈਗਮੈਂਟਸ ਆਫ ਸੋਸਾਇਟੀ ਇੰਨੇ ਦੂਰ ਹੈ ਇੱਕ ਦੂਸਰੇ ਤੋਂ, ਬਟ ਯੈਟ ਉਹਨਾਂ ਦੇ ਵੈਲਿਊਜ਼ ਉਹਨਾਂ ਦੇ ਟੌਪ 10 ਵੈਲਿਊਜ਼ ਤੋਂ ਐਕਚੁਅਲੀ ਐਗਜ਼ੈਕਟਲੀ ਦ ਸੇਮ ਸੀ। ਅੱਛਾ। ਸੋ ਤੁਹਾਡੇ ਵੈਲਿਊਜ਼ ਤੁਹਾਨੂੰ ਯੂਨਾਈਟ ਕਰਾਉਂਦੇ ਆ। ਅਸੀਂ ਸਾਰੀ ਦੁਨੀਆ, ਮੋਸਟ ਆਫ ਦ ਦੁਨੀਆ ਦੇ ਇਕੱਠੇ ਆ, ਐਂਡ ਮੋਸਟ ਪੀਪਲ ਹੈਵ ਵੈਰੀ ਸਿਮਿਲਰ ਵੈਲਿਊਜ਼ ਟੂ ਈਚ ਅਦਰ। ਤੁਹਾਡੇ ਬਿਲੀਫਸ ਡਿਵਾਈਡ ਤੁਹਾਨੂੰ ਕਰਾਉਂਦੇ, ਡਿਫਰੈਂਟ ਆ। ਹਾਂਜੀ। ਫਿਰ ਕੀ ਕੀਤਾ ਜਾਵੇ? ਇਹ ਅਸੀਂ ਅਵੇਅਰ ਹਾਂ ਕਿ ਸਾਡਾ ਬਿਲੀਫ ਸਿਸਟਮ ਡਿਫਰੈਂਟ ਆ। ਮੈਨੂੰ ਜਿੱਦਾਂ ਰੇਜ਼ ਕੀਤਾ ਗਿਆ ਹੋਊਗਾ, ਜੋ ਮੈਨੂੰ ਐਨਵਾਇਰਨਮੈਂਟ ਮਿਲਿਆ, ਜਿਹਦੇ 'ਚ ਮੇਰੀ ਕੰਡੀਸ਼ਨਿੰਗ ਹੋਈ ਆ, ਮੇਰਾ ਉਹ ਬਿਲੀਫ ਸਿਸਟਮ ਬਣ ਗਿਆ। ਰੋਜ਼ ਸਾਡੇ ਕੋਲ ਬਿਲੀਫ ਸਿਸਟਮ ਨੂੰ ਚੈਲੰਜ ਨਹੀਂ ਹੁੰਦਾ। ਫਿਰ ਅਸੀਂ ਗਿਵ ਇਨ ਕਰ ਦਿੰਦੇ ਹਾਂ, ਅਸੀਂ ਉਹ ਵੈਲਿਊਜ਼ ਰੱਖਣੀਆਂ ਸ਼ੁਰੂ ਕਰ ਦਿੰਦੇ ਹਾਂ ਜਿਹੜੀਆਂ ਸਾਡਾ ਆਲਾ ਦੁਆਲਾ ਸਾਨੂੰ ਦੇ ਰਿਹਾ ਹੈ। ਪਰ ਉੱਥੋਂ ਹੈਪੀਨੈਸ ਨਹੀਂ ਮਿਲੂਗੀ। ਕਿੱਦਾਂ ਕੀਤਾ ਜਾਏ? ਫਿਰ ਕੀ ਕੀਤਾ ਜਾਏ? ਓਕੇ, ਤੁਹਾਡਾ ਇੱਕ ਪਰਟੀਕੂਲਰ ਵਰਲਡ ਵਿਊ ਤੁਸੀਂ ਕਹਿੰਦੇ ਹੈ ਨਾ, ਇਟ ਡਿਪੈਂਡਸ। ਉਹ ਜਿਹੜਾ ਵਰਲਡ ਵਿਊ ਆ ਤੇ ਜਿਹੜਾ ਤੁਸੀਂ ਬਣਾਇਆ ਆ, ਉਹ ਤੁਹਾਨੂੰ ਬੈਨੀਫਿਟ ਕਰਦਾ ਆ, ਜੇ ਤੁਹਾਨੂੰ ਅੰਡਰਮਾਈਨ ਕਰਦਾ ਹੈ, ਤੁਹਾਨੂੰ ਜਿੱਦਾਂ ਦਿੱਕਤ, is your life difficult because of it, or is it going very well? Then you need ask questions yourself. ਆਪਣੇ ਆਪ ਨੂੰ ਕੁਐਸਚਨ ਪੁੱਛਣਾ। ਜਿੱਦਾਂ ਤੁਸੀਂ ਕਹਿੰਦੇ ਸੀ ਆਪਣੇ ਆਪ ਨੂੰ, ਜਿਹੜੀ ਤੁਸੀਂ ਚਿੱਠੀ ਲਿਖਣੀ ਆ, ਤੁਸੀਂ ਆਪਣੀ ਜ਼ਿੰਦਗੀ ਤੋਂ ਤੁਹਾਡਾ ਲਾਈਕ what's the word for legacy in Punjabi? ਤੁਸੀਂ ਆਪਣੀ ਕਹਾਣੀ ਕਿੱਦਾਂ ਲਿਖਣੀ ਚਾਹੁੰਦੇ ਆ? Like if you were writing a letter to your future self or to your younger self, right? ਤੁਸੀਂ ਕਿਹੜੀ ਐਡਵਾਈਸ ਦਿਓਗੇ to your younger self, and ਤੁਸੀਂ ਕੀ ਚਾਹੋਗੇ ਕਿ ਤੁਹਾਡੀ ਲਾਈਫ ਦੀ ਅੰਤ, ਤੁਹਾਡੀ ਲਾਈਫ ਦਾ ਮੀਨਿੰਗ ਤੁਸੀਂ ਬਣਾਇਆ ਕੀ, ਜੇ what do people know you for? ਵਿਰਸੇ 'ਚ ਕੀ ਛੱਡ ਕੇ ਜਾ ਰਹੇ ਹੋ, ਵਿਰਾਸਤ ਕੀ ਦੇ ਕੇ ਜਾ ਰਹੇ ਹੋ ਤੁਸੀਂ? ਐਂਡ ਜੇ ਤੁਸੀਂ ਉਹ ਲਿਖੋ, ਫਿਰ ਯੂ ਵਰਕ ਬੈਕਵਰਡਸ ਕਿ ਜੇ ਆ ਮੈਨੂੰ ਇੰਪੋਰਟੈਂਟ ਆ, ਕਿ ਮੈਂ ਚਾਹੁੰਦੀ ਆ ਮੈਨੂੰ ਦਿਸ ਇਜ਼ ਵਟ, ਕਿ ਮੈਨੂੰ ਪੀਪਲ ਜਿੱਦਾਂ ਆ ਚੇਤਾ ਕਰੇ ਮੇਰੇ ਬਾਰੇ। ਜਿੱਦਾਂ ਅਸੀਂ ਹੁਣ ਕੁਈਨ ਨੂੰ ਸੈਲੀਬ੍ਰੇਟ ਕੀਤਾ ਸੀ, ਸ਼ੀ ਹੈਡ ਅ ਸਰਟਨ ਸੈਟ ਆਫ ਵੈਲਿਊਜ਼, ਅਸੀਂ ਚੇਤਾ ਕਰਦੇ ਹਾਂ। ਪੀਪਲ ਸਾਰਿਆਂ ਨੂੰ ਚੇਤਾ ਭੁੱਲ ਜਾਣਾ ਤੁਸੀਂ ਕਿਹਾ ਕੀ, ਜੇ ਤੁਸੀਂ ਕੀਤਾ ਵੀ ਕੀ, ਪਰ ਉਹਨਾਂ ਨੂੰ ਆ ਨਹੀਂ ਚੇਤਾ ਭੁੱਲਣਾ ਕਿ ਤੁਸੀਂ ਉਹਨਾਂ ਨੂੰ ਕਿੱਦਾਂ
you know, how you made them feel. ਸੋ ਹਰ ਇੱਕ ਵਿਅਕਤੀ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਵੀ ਮੈਂ ਜਦੋਂ ਇਸ ਦੁਨੀਆ ਦੇ ਵਿੱਚ ਜਾਣਿਆ ਜਾਂਦਾ, ਮੈਂ ਕਿਹੜੀ ਚੀਜ਼ ਲਈ ਜਾਣਿਆ ਜਾਂਦਾ, ਜਿਹੜੀ ਕਿ ਵੀ ਮੇਰੇ ਅੰਦਰੋਂ ਆ ਰਹੀ ਹੈ। ਇਹ ਨਹੀਂ ਹੈ ਕਿ ਵੀ ਮੈਨੂੰ ਮਨਦੀਪ ਕਹਿ ਰਹੀ ਹੈ ਕਿ ਨਵਜੋਤ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਮੈਨੂੰ ਸਾਡੇ ਲਿਸਨਰ ਮਿਸਟਰ ਜੋ ਕਹਿ ਰਹੇ ਆ ਕਿ ਨਵਜੋਤ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਮੇਰੇ ਬੌਸ ਕਹਿ ਰਹੇ ਇਸ, ਤੇ ਮੈਂ ਤਾਂ ਕਮਲੀ ਹੋ ਜਾਊਂਗੀ ਫਿਰ, ਹੈ ਨਾ। ਕਿਉਂਕਿ ਇਹ ਤਾਂ ਹੋ ਗਿਆ ਕਿ ਹਰ ਕਿਸੇ ਨੂੰ ਮੈਂ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ। ਪਰ ਜਦੋਂ ਅਸੀਂ ਵੈਲਿਊਜ਼ ਲੱਭਣ ਦੀ ਕੋਸ਼ਿਸ਼ ਕਰਨੀ ਹੈ ਕਿ ਮੇਰੇ ਲਈ ਇੰਪੋਰਟੈਂਟ ਕੀ ਹੈਗਾ, ਤਾਂ ਕੁਝ ਸਵਾਲ ਮੈਂ ਆਪਣੇ ਆਪ ਨੂੰ ਪੁੱਛਾਂ ਕਿ ਮੈਂ ਕਿਹੜੀ ਚੀਜ਼ ਲਈ ਜਾਣਾ ਚਾਹੁੰਦੀ ਹਾਂ। ਮੈਂ ਕੀ ਚਾਹੁੰਦੀ ਹਾਂ ਕਿ ਵੀ ਜਦੋਂ ਮੈਂ ਇਸ ਦੁਨੀਆ ਤੋਂ ਚਲੇ ਵੀ ਜਾਵਾਂ, ਮੈਨੂੰ ਲੋਕ ਕਾਹਦੇ ਲਈ, ਕਿਸ ਚੀਜ਼ ਲਈ ਜਾਣਨ ਜਾਂ ਕਿਸ ਚੀਜ਼ ਲਈ ਯਾਦ ਕਰਨ। ਇਜ਼ ਦੈਟ ਰਾਈਟ? ਐਂਡ ਐਕਚੁਅਲੀ ਤੁਹਾਡੇ ਜਿਹੜੇ ਐਕਸ਼ਨਸ ਆ, ਬਿਫੋਰ ਤੁਹਾਨੂੰ ਕਹਿਣਾ ਹੀ ਨਹੀਂ ਪੈਣਾ ਕਿ ਮੈਂ ਆ ਚਾਹੁੰਦੀ ਹਾਂ, ਕਿ ਮੈਂ ਇਹ ਚੀਜ਼ ਲਈ ਜਾਣਨ ਜਾਂ ਪਰ ਇਹ ਆਪਣੇ ਆਪ ਨੂੰ ਤਾਂ ਪੁੱਛਾਂਗੇ ਨਾ ਕਿ ਨਹੀਂ। ਬਟ ਆਈ ਥਿੰਕ ਮੇਰਾ ਪੁਆਇੰਟ ਹੈ ਕਿ ਜਦੋਂ ਤੁਸੀਂ ਈਵਨ ਆਪਣੇ ਆਪ ਨੂੰ ਪੁੱਛ ਲਿਆ, ਇਮੀਡੀਏਟਲੀ ਤੁਹਾਡੇ ਐਕਸ਼ਨਸ ਬਦਲ ਜਾਣੇ। ਹਾਂ, ਜੇ ਆਨਸਰ ਓਨੈਸਟਲੀ ਆਪਣੇ ਆਪ ਨੂੰ ਦਿੱਤਾ ਤਾਂ। ਹਾਂ, ਇਟਸ ਰੀਅਲੀ ਇੰਪੋਰਟੈਂਟ ਕਿ ਤੁਸੀਂ ਜਦੋਂ ਤੁਸੀਂ ਇਨਕੁਆਇਰੀ ਕਰਦੇ ਆਪਣੇ ਆਪ ਨਾਲ, ਮੈਂ ਕਿਤਾਬ ਮੈਂ ਵੀ ਲਿਖਿਆ ਕਿ ਅਸੀਂ ਥੋੜ੍ਹਾ ਝੂਠ ਵੀ ਬੋਲਣ ਲੱਗ ਪੈਂਦੇ ਆਪਣੇ ਆਪ ਨੂੰ। ਅਸੀਂ ਸੋਚਦੇ ਹਾਂ ਕਿ ਆਹ ਚੀਜ਼ ਮੈਨੂੰ ਜ਼ਿਆਦਾ ਇੰਪੋਰਟੈਂਟ ਆ, ਬਟ ਰੀਅਲੀ ਤੁਹਾਡਾ ਟਾਈਮ ਕਿਤੇ ਹੋਰ ਜਾਂਦਾ ਆ। ਜੇ ਤੁਹਾਡਾ ਤੁਸੀਂ ਫੇਸ ਨਹੀਂ ਕਰਨਾ ਚਾਹੁੰਦੇ ਤੁਹਾਨੂੰ ਕਿ ਤੁਸੀਂ ਕਰਦੇ ਕੀ ਆ, ਤੁਸੀਂ ਚਾਹੁੰਦੇ ਕੀ ਆ, ਸੋ ਥੋੜ੍ਹੀ ਜਿੱਦਾਂ ਡਿਸਟੈਂਸ ਉੱਥੇ ਪੈ ਜਾਂਦਾ। ਸੋ ਇਟਸ ਇੰਪੋਰਟੈਂਟ ਕਿ ਤੁਸੀਂ ਜਦੋਂ ਐਕਸਰਸਾਈਜ਼ ਕਰਦੇ ਆ 10-15 ਮਿੰਟ ਲੱਗਦੇ ਨਾ, ਇੰਨਾ ਜ਼ਿਆਦਾ ਨਹੀਂ। ਮੈਂ ਬੁੱਕ 'ਚ ਲਿਖਿਆ ਕਿ ਕਿੱਦਾਂ ਕਰੀਦਾ, ਕਿ ਤੁਸੀਂ ਉਹਨਾਂ ਨਾਲ ਕਰੋ ਜਿਹੜੇ ਤੁਹਾਨੂੰ ਰੀਲੀ ਜਾਣਦੇ ਆ। ਸ਼ਾਇਦ ਤੁਹਾਡਾ ਪਤਨੀ ਜਾਂ ਪਤੀ ਨੂੰ ਤੁਹਾਨੂੰ ਜਾਣਦੇ ਆ, ਸ਼ਾਇਦ ਤੁਹਾਡੇ ਬੈਸਟ ਫਰੈਂਡ ਤੁਹਾਨੂੰ ਜਾਣਦੇ ਆ, ਸ਼ਾਇਦ ਜਿਹਨਾਂ ਤੁਸੀਂ ਕੰਮ ਕਰਦੇ ਆ ਉਹਨਾਂ ਨੂੰ ਪਤਾ ਆ, ਬਟ ਐਕਚੁਅਲੀ ਨੋਰਮਲੀ ਸਾਰਿਆਂ ਨੂੰ ਪਤਾ ਆ ਤੁਹਾਡੇ ਵੈਲਿਊਜ਼ ਕੀ ਆ। ਤੁਹਾਨੂੰ ਜਾਣਨ ਤੋਂ ਪਹਿਲਾਂ ਹੀ ਪੀਪਲਾਂ ਨੂੰ ਪਤਾ ਤੁਹਾਡੇ ਵੈਲਿਊਜ਼। ਬਿਲਕੁਲ, ਹਾਂ। ਸਾਡਾ ਬਿਹੇਵੀਅਰ ਹੈ, ਜਿਹੜੇ ਸਾਡੇ ਐਕਸ਼ਨਸ ਆ, ਉਹ ਚੀਜ਼ਾਂ ਦੱਸ ਰਹੇ ਹੈਗੇ ਆ ਕਿ ਜਿਹੜੀਆਂ ਵੈਲਿਊਜ਼ ਆ ਉਹ ਆਪਣੇ ਜਦੋਂ ਇੰਡੀਆ ਦੇ ਵਿੱਚ ਵਿਆਹ ਹੁੰਦੇ ਆ ਨਾ, ਉਹ ਕਿਹਾ ਜਾਂਦਾ ਕਿ ਇਹਨਾਂ ਦੇ ਇੰਨੇ ਗੁਣ ਮਿਲਣੇ ਚਾਹੀਦੇ ਆ। ਜਦੋਂ ਐਸਟ੍ਰੋਲੋਜੀ ਦੇ ਵਿੱਚ ਉਹ ਟੇਵੇ ਮੈਚ ਕਰਦੇ ਆ ਜੀ, 36 ਗੁਣ ਮਿਲਣੇ ਚਾਹੀਦੇ, ਇੰਨੇ ਗੁਣ ਮਿਲਣੇ ਚਾਹੀਦੇ ਆ। ਉਹ ਗੁਣ ਮੇਰੇ ਖਿਆਲ ਉਹ ਕੋਈ ਇਹ ਨਹੀਂ ਹੈ ਕਿ ਤੁਹਾਨੂੰ ਕੁਕਿੰਗ ਆਉਂਦੀ ਹੈ ਕਿ ਨਹੀਂ, ਉਹਨੂੰ ਕੁਕਿੰਗ ਆਉਂਦੀ ਹੈ ਕਿ ਨਹੀਂ, ਤੁਸੀਂ ਕੀ ਕਰਦੇ ਹੋ, ਕਿੰਨਾ ਕਮਾ, ਨੋ, ਇਟਸ ਨਾਟ ਲਾਈਕ ਦੈਟ। ਮੈਨੂੰ ਲੱਗਦਾ ਉਹ ਵੈਲਿਊਜ਼ ਹੀ ਮਿਲਾਉਣ ਦੀ ਗੱਲ ਹੈ, ਜਿਹਨੂੰ ਅਸੀਂ ਸ਼ਾਇਦ ਗਲਤ ਇੰਟਰਪ੍ਰੈਟ ਕੀਤਾ ਹੋਇਆ। ਤੇ ਪਰ ਕੀ ਰੀਅਲੀ ਵੈਲਿਊਜ਼ ਮਿਲਾਈਆਂ ਵੀ ਜਾ ਸਕਦੀਆਂ? ਯਾ, ਐਂਡ ਬਹੁਤ ਇੰਪੋਰਟੈਂਟ ਹੈ ਮਿਲਾਉਣ ਲਈ। ਜੇ ਤੁਸੀਂ, ਆਈ ਥਿੰਕ like there's a marriage bureau, the Bhavan, you know, like if you, ਜੇ ਤੁਸੀਂ ਆਪਣੇ ਵੈਲਿਊਜ਼ ਬਾਰੇ ਨਾ ਸੋਚੋ ਉਸ ਟਾਈਮ ਉੱਪਰ, it's one of the most important decisions ਜਿਹੜਾ ਤੁਹਾਡੇ either ਬਣਾਇਆ ਗਿਆ, ਜੇ ਤੁਸੀਂ ਬਣਾਉਣਾ ਆਪਣੇ ਆਪ ਲਈ, as to who you're going to marry. ਜੇ ਤੁਸੀਂ ਉੱਥੇ ਨਾ ਸੋਚਿਆ ਕਿ ਮੇਰੇ ਵੈਲਿਊਜ਼ ਕਿਹੜੇ ਆ, ਜੇ ਮੇਰੇ ਲਈ ਕੀ ਇੰਪੋਰਟੈਂਟ ਆ, ਜੇ ਮੈਂ ਕੀ ਚਾਹੁੰਦੀ ਹਾਂ, ਜੇ ਉਹ ਕੀ ਚਾਹੁੰਦੇ ਆ, then it's really ਤੁਸੀਂ disadvantaged ਆ ਪਹਿਲਾਂ ਹੀ। You know, ਕਿ ਤੁਸੀਂ ਦੂਸਰੇ ਦੇ ਵੈਲਿਊਜ਼ ਤੁਸੀਂ ਸੋਚ ਸਕਦੇ ਆ ਕਿ ਤੁਸੀਂ ਕਿਸੇ ਹੋਰ ਨੂੰ ਬਦਲ ਸਕਦੇ ਆ, ਪਰ ਐਕਚੁਅਲੀ ਤੁਸੀਂ ਆਪਣੇ ਆਪ ਨੂੰ ਹੀ ਬਦਲ ਸਕਦੇ ਆ। ਆਪਣੇ ਆਪ ਨੂੰ ਵੀ ਬਦਲਣਾ ਬਹੁਤ ਔਖਾ ਹੈ ਨਾ। ਉਹ ਤਾਂ ਐਟਲੀਸਟ ਉਹਦੀ ਚੋਇਸ ਆ, ਪਰ ਅਸੀਂ ਉਹ ਕਰੀ ਜਾ ਰਹੇ ਹਾਂ ਜੋ ਸਾਡੇ ਹੱਥ 'ਚ ਹੀ ਨਹੀਂ ਹੈਗਾ। ਹਾਂਜੀ, ਜਦੋਂ ਦੂਸਰੇ ਨੂੰ ਚੇਂਜ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਸਾਰੀ ਆਪਣੀ ਟਾਈਮ ਐਂਡ ਐਨਰਜੀ ਉਸ ਚੀਜ਼ ਦੇ ਉੱਤੇ ਲਾ ਰਹੇ ਹਾਂ ਜਿਹੜਾ ਕਿ ਸਾਡੇ ਕੋਲੋਂ ਨਹੀਂ ਹੈ, ਸਾਡੇ ਕੋਲ ਕੰਟਰੋਲ ਨਹੀਂ ਹੈ ਉਹ, ਪਰ ਆਪਣਾ ਕੰਟਰੋਲ ਹੈਗਾ। ਸਟਿਲ ਇਟਸ ਟਫ। ਪਰ ਤੁਹਾਡਾ ਕੰਟਰੋਲ ਉਦੋਂ ਹੈ ਜਦੋਂ ਤੁਸੀਂ ਇਹ ਡਿਸੀਜਨ ਬਣਾਉਣੀ ਹੈ ਕਿ ਕਿਹਨਾਂ ਵਿਆਹ ਕਰਨਾ, ਐਟਲੀਸਟ ਉਸ ਟਾਈਮ ਉੱਪਰ ਜਿਹੜਾ ਤੁਹਾਡਾ ਕੰਟਰੋਲ ਆ। ਥਿੰਕ ਅਬਾਊਟ ਇਟ ਵੈਲ, ਥਿੰਕ ਅਬਾਊਟ ਇਟ ਫਰੋਮ ਯੋਰ ਵੈਲਿਊਜ਼। ਐਂਡ ਅਸੀਂ ਜਿੱਦਾਂ ਇੱਕ ਉਹ ਲਈ ਵੀ ਐਕਸਰਸਾਈਜ਼ ਹੈ ਜਿਹੜਾ ਤੁਸੀਂ ਕਰ ਸਕਦੇ ਹੋ, ਤੁਹਾਡੀ ਮੈਚ ਮੇਕਿੰਗ ਬੈਟਰ ਹੋ ਸਕਦੀ ਹੈ। ਜਿੱਦਾਂ ਤੁਸੀਂ ਕਿਹਾ ਪੁਰਾਣੇ ਟਾਈਮਾਂ 'ਚ ਉੱਦਾਂ ਸੋਚਦੇ ਹੁੰਦੇ ਸੀ, ਵੈਲਿਊਜ਼ ਮੈਚ ਕੀਤੀਆਂ ਜਾਣੀਆਂ ਚਾਹੀਦੀਆਂ। ਵਿਜ਼ਡਮ ਮੇਰੀ ਵਿਜ਼ਡਮ ਨਹੀਂ ਆ, ਵਿਜ਼ਡਮ ਗੁਰਬਾਣੀ 'ਚ ਤੋਂ ਆ, ਜੇ ਸਾਰੇ ਸਪਿਰਿਚੁਅਲ ਟੈਕਸਟ ਉਹ ਸਾਰੇ ਵੈਲਿਊਜ਼ ਬੇਸਡ ਆ। ਇਟਸ ਨਾਟ, ਇਟਸ ਰੀਲੀ ਐਂਸ਼ੀਐਂਟ। ਸੋ ਗੁਰਬਾਣੀ ਦੇ ਵਿੱਚ ਵੀ ਤੁਹਾਡਾ ਕਾਫੀ ਇੰਟਰਸਟ ਰਿਹਾ, ਤੁਸੀਂ ਗੁਰਬਾਣੀ ਪੜ੍ਹਦੇ ਰਹੇ ਹੋ, ਤੁਸੀਂ ਇੰਟਰਪ੍ਰੈਟ ਕਰਦੇ ਰਹੇ ਹੋ। ਸਾਰਾ ਇੰਸਪੀਰੇਸ਼ਨ ਗੁਰਬਾਣੀ ਤੋਂ ਆਇਆ ਇਸ ਕਿਤਾਬ ਲਈ। ਜੇ ਥੋੜ੍ਹਾ ਹੋਰ ਡਿਸਕ੍ਰਾਈਬ ਕਰ ਸਕੋ ਕਿਵੇਂ? ਸੋ ਜਦੋਂ ਵੀ ਤੁਸੀਂ, ਮੈਂ ਬਹੁਤ ਹੀ ਜਿੱਦਾਂ ਸਹਿਜੇ ਪਾਠ ਕੀਤਾ ਗੁਰਬਾਣੀ ਨਾਲ, ਜਿੱਦਾਂ ਬਹੁਤ ਹੀ ਹੌਲੀ ਪੜ੍ਹਿਆ, 5 ਸਾਲ ਮੈਨੂੰ ਲੱਗੇ। ਐਂਡ ਐਵਰੀ ਦੈਨ ਆਈਡ ਰੀਡ ਅ ਡਿਫਰੈਂਟ ਅੰਗ, ਐਂਡ ਹਰੇਕ ਅੰਗ ਮੈਂ ਐਕਚੁਅਲੀ ਡਿਫਰੈਂਟ ਵੈਲਿਊ
ਹੈ। ਅੱਛਾ। ਸੋ ਮੈਂ ਜਿੱਦਾਂ ਮੇਰੇ ਕੋਲ 3 ਕਿਤਾਬਾਂ ਸੀ। ਜਦੋਂ ਮੈਂ ਸੈਂਚੀਆਂ ਪੜ੍ਹਦੀ ਸੀ, ਸੋ ਜਿਹੜੀਆਂ ਸੈਂਚੀਆਂ 'ਚ ਪਹਿਲਾਂ ਤਾਂ ਉਹ ਗੁਰਮੁਖੀ में लिखा है, फिर ट्रांसलेशन में लिखा है, फिर इंग्लिश में लिखा है, फिर ਉਹ ਮੈਂ ਲਿਖਦੀ ਹੁੰਦੀ ਸੀ ਕਿ ਮੈਨੂੰ ਕਿਹੜਾ ਉੱਥੋਂ ਵੈਲਿਊ ਦੱਸਦਾ ਆ। ਫਿਰ ਮੈਂ ਚੈੱਕ ਕਰਦੀ ਹੁੰਦੀ ਸੀ ਪ੍ਰੋਫੈਸਰ ਨਾਲ ਇਹੀ ਵੈਲਿਊ ਆ। ਮੇਰੀ PhD ਐਕਚੁਅਲੀ ਉੱਥੋਂ ਨਿਕਲੀ। ਐਂਡ ਜੇ ਤੁਸੀਂ ਕਹਿੰਦੇ ਸੀ ਬਹੁਤ ਤਰ੍ਹਾਂ ਦਾ ਬਹੁਤ ਹੀ ਵੈਲਿਊਜ਼ ਆ, ਬਹੁਤ ਵੈਲਿਊਜ਼ ਹੈ, ਪਰ ਸਾਡੀ ਗੁਰਬਾਣੀ ਮੈਂ concentration on ਜਿੱਦਾਂ XO ਇੰਨੇ ਵੀ ਨਹੀਂ ਹੈ ਜਿੰਨੇ ਅਸੀਂ ਸਮਝੂਗੇ। ਇਹਨੂੰ ਸਾਖੀਆਂ ਮੈਂ ਵੀ ਤੁਹਾਨੂੰ ਦੱਸੂਗੇ। ਸਾਨੂੰ ਸਮਟਾਈਮਸ ਕਾਮਨਲੀ ਸੋਚਦੇ ਹਾਂ ਕਿ ਅਸੀਂ ਸੇਵਾ, ਸੰਗਤ, ਸਿਮਰਨ ਆ ਸਾਡੇ ਵੈਲਿਊਜ਼ ਆ, ਪਰ ਇਹਦੇ ਨਾਲ ਬਹੁਤ ਜ਼ਿਆਦਾ ਆ। ਅੱਛਾ। ਜਿੱਦਾਂ ਸ਼ੇਅਰਿੰਗ, ਜੈਨਰੋਸਿਟੀ, ਕ੍ਰੀਏਟਿਵਿਟੀ, ਐਕਸਲੈਂਸ, ਦੇ all values। ਜਦੋਂ ਨੋਰਮਲੀ ਆਪਾਂ ਗੁਰਬਾਣੀ ਦੀ ਵੀ ਗੱਲ ਕਰਦੇ ਹਾਂ, ਕਿਹਾ ਜਾਂਦਾ ਕਿ ਵੰਡ ਛਕੋ, ਨਾਮ ਜਪੋ, ਹੈ ਨਾ। ਹਾਂਜੀ। ਇਹ ਵੈਲਿਊਜ਼ ਮੁੱਖ ਤੌਰ 'ਤੇ ਸਾਨੂੰ ਸਿਖਾਈਆਂ ਜਾਂਦੀਆਂ। ਹਾਂਜੀ। ਪਰ ਇਹ ਜਿਹੜੀ ਤੁਹਾਡੀ ਕਿਤਾਬ ਹੈ, ਸੋ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਗੁਰਬਾਣੀ ਦਾ ਉਹ ਸਹਿਜ ਪਾਠ ਜਿਹੜਾ 5 ਸਾਲ ਕੀਤਾ, ਉਹਨੂੰ ਸਮਝਣ ਤੋਂ ਬਾਅਦ ਤੁਸੀਂ ਇਸ ਕਿਤਾਬ ਤੱਕ ਪਹੁੰਚ ਸਕੇ। ਮੇਰੀ ਕੋਸ਼ਿਸ਼ ਸੀ ਕਿ ਮੈਂ 9 ਮਹੀਨੇ 'ਚ ਲਿਖਾਂ, ਮੈਨੂੰ 10 ਸਾਲ ਲੱਗ ਗਏ। ਅੱਛਾ। ਮੈਂ ਉਦੋਂ ਲਿਖਦੀ ਸੀ। ਵੈਨ ਯੂ ਸੇ ਕਿ 5 ਸਾਲ ਲੱਗੇ ਮੈਨੂੰ ਗੁਰਬਾਣੀ ਦਾ ਸਹਿਜ ਪਾਠ ਕਰਨ ਦੇ ਵਿੱਚ, ਉਹਦਾ ਕੀ ਮਤਲਬ ਹੈ? ਕਿਉਂਕਿ ਸਹਿਜ ਪਾਠ ਤਾਂ ਆਪਣੇ ਘਰਾਂ ਦੇ ਵਿੱਚ ਵੀ ਹੁੰਦੇ ਆ, ਗੁਰਦੁਆਰਾ ਸਾਹਿਬ ਦੇ ਵਿੱਚ 3 ਦਿਨਾਂ ਦੇ ਵਿੱਚ ਵੀ ਹੁੰਦਾ ਆ, ਅਖੰਡ ਪਾਠ ਸਾਹਿਬ ਦਾ ਪਾਠ ਜਿਹਨੂੰ ਕਿਹਾ ਜਾਂਦਾ ਹੈ। ਅਤੇ ਇਹ ਕਿਵੇਂ ਤੁਸੀਂ ਕਰਦੇ ਹੁੰਦੇ ਸੀ? ਕੋਈ ਇਹ ਰੂਟੀਨ ਬਣਾਈ ਹੋਈ ਸੀ ਜਾਂ ਸਿਰਫ ਤੁਸੀਂ ਆਪਣੀ ਸਟੱਡੀ ਦੀ ਖਾਤਰ ਤੁਸੀਂ ਹੋਰ ਜ਼ਿਆਦਾ ਆਪਣੇ ਆਪ ਨੂੰ ਐਜੂਕੇਟ ਕਰਨਾ ਚਾਹੁੰਦੇ ਸੀ, ਐਨਾਲਾਈਜ਼ ਕਰਨੀ ਚਾਹੁੰਦੇ ਸੀ ਵੀ ਗੁਰਬਾਣੀ ਦੇ ਵਿੱਚ ਹੈ ਕੀ ਆ, ਜਾਂ ਜਿਵੇਂ ਅਸੀਂ ਰਿਚੁਅਲ ਦੇ ਤੌਰ ਦੇ ਉੱਤੇ ਪਾਠ ਕਰ ਲੈਂਦੇ ਹਾਂ, ਉਹ ਰੂਟੀਨ ਸੀ? ਕੀ ਸੀ ਤੁਹਾਡਾ? ਅਸੀਂ ਰਿਚੁਅਲਸ ਤਾਂ ਮੰਨਦੇ ਨਹੀਂ ਹੈਗੇ, ਸੋ ਮੈਂ ਰਿਚੁਅਲਿਸਟਿਕ ਦਾ ਪਾਠ ਕੀਤਾ ਨਹੀਂ। ਆਈ ਥਿੰਕ ਸਮਟਾਈਮਸ ਤੁਹਾਨੂੰ ਕਹਿੰਦੇ ਹੁੰਦੇ ਆ ਕਿ ਤੁਹਾਨੂੰ ਆਹ ਨਹੀਂ ਕਰਨਾ ਚਾਹੀਦਾ, ਆਹ ਕਰਨਾ ਚਾਹੀਦਾ ਹੈ, ਐਂਡ ਤੁਸੀਂ ਕਹਿਣਾ ਚਾਹੁੰਦੇ ਆ ਕਿੱਥੇ ਲਿਖਿਆ ਗੁਰਬਾਣੀ 'ਚ, ਮੈਨੂੰ ਦਿਖਾਓ। ਸੋ ਮੈਂ ਗੁਰਬਾਣੀ ਇੱਦਾਂ ਅੰਡਰਸਟੈਂਡ ਕਰਨਾ ਚਾਹੁੰਦੀ ਸੀ ਜਿਹੜਾ ਮੈਨੂੰ ਪਤਾ ਹੋਵੇ ਕਿ ਕਿੱਥੇ ਲਿਖਿਆ ਹੈ, ਕੀ ਲਿਖਿਆ ਹੈ, ਇਹਦਾ ਮੀਨਿੰਗ ਕੀ ਹੈ, ਇਹਦੀ ਕੰਟੈਕਸਟ ਕੀ ਆ, ਕਿਹੜੇ ਗੁਰੂ ਜਿੱਦਾਂ ਕਿੱਥੋਂ ਆਇਆ, all of that. So ਗੁਰਬਾਣੀ ਦੇ ਵਿੱਚ ਤਾਂ ਕਹਿੰਦੇ ਕਿ ਜਿੰਨੇ ਗੁਰੂਆਂ ਨੇ ਲਿਖਿਆ, ਜਿੰਨੇ ਸੰਤਾਂ ਦੀ ਬਾਣੀ ਉਹਦੇ ਵਿੱਚ ਸ਼ਾਮਿਲ ਕੀਤੀ ਗਈ ਹੈ, ਮੋਸਟਲੀ ਇਹ ਸਪਿਰਿਚੁਅਲ ਐਕਸਪੀਰੀਐਂਸਿਸ ਹੀ ਉਹਨਾਂ ਨੇ ਮੈਨਸ਼ਨ ਕੀਤੇ ਆ। ਜਦੋਂ ਸਪਿਰਿਚੁਅਲ ਐਕਸਪੀਰੀਐਂਸਿਸ ਜਾਂ ਇਨਰ ਐਕਸਪੀਰੀਐਂਸਿਸ ਦੀ ਗੱਲ ਕਰਦੇ ਆ, ਕੀ ਲੱਗਦਾ ਕਿ ਉਹਦੇ ਦੌਰਾਨ ਜੋ ਗੱਲਬਾਤ ਕੀਤੀ ਗਈ ਹੈ ਉਹ ਸਾਡੀ ਇਹ ਜਿਹੜੀ ਮਟੀਰੀਅਲਿਸਟਿਕ ਵਰਲਡ ਆ ਉਹਦੇ ਵਿੱਚ ਵੀ ਅਸੀਂ ਅਪਲਾਈ ਕਰ ਸਕਦੇ ਹਾਂ? ਐਬਸੋਲੂਟਲੀ। ਆਈ ਥਿੰਕ ਪਹਿਲੀ ਚੀਜ਼ ਕਿ ਸਾਡੀ ਗੁਰਬਾਣੀ ਤੋਂ ਕਿ ਇਟਸ ਅ ਵੇ ਆਫ ਲਾਈਫ, ਐਂਡ ਸਾਨੂੰ ਆਈ ਥਿੰਕ ਗੁਰਬਾਣੀ ਇੰਨੀ ਪ੍ਰੈਕਟੀਕਲ ਆ। ਆਈ ਨੋ ਸਾਨੂੰ ਸ਼ਾਇਦ ਲੱਗਦਾ ਨਹੀਂ ਕਿ ਸ਼ਾਇਦ ਸਾਨੂੰ ਕਤਾ ਨਹੀਂ ਸਮਝ ਆਈ ਜੇ ਵਗੈਰਾ ਵਗੈਰਾ, ਪਰ ਐਕਚੁਅਲੀ ਸਿੱਖੀ ਰੀਅਲੀ ਪ੍ਰੈਕਟੀਕਲ ਆ। ਐਂਡ ਅਸੀਂ ਜਸਟ ਉਸ ਪ੍ਰੈਕਟਿਸ ਦੀ ਇੰਸਪੀਰੇਸ਼ਨ ਦੇ ਨਾਲ ਪ੍ਰੈਕਟੀਕਲ ਟੂਲ ਬਣਿਆ ਹੈ। ਇਹ ਕਿਤਾਬ ਪ੍ਰੈਕਟੀਕਲ ਟੂਲ ਹੈ ਤੁਹਾਡੀ, ਜਿਹੜਾ ਤੁਸੀਂ ਆਪਣੀ ਜ਼ਿੰਦਗੀ 'ਚ ਇਸਤੇਮਾਲ ਕਰ ਸਕਦੇ ਆ। ਇੱਦਾਂ ਹੀ ਗੁਰਬਾਣੀ ਐਕਚੁਅਲੀ ਇੱਕ ਪ੍ਰੈਕਟੀਕਲ ਟੂਲ ਹੈ। ਬਿਊਟੀਫੁਲ। ਬਹੁਤ ਵਧੀਆ ਗੱਲਾਂ ਚੱਲ ਰਹੀਆਂ। ਮਨਦੀਪ ਰਾਏ ਢਿੱਲੋਂ ਸਾਡੇ ਨਾਲ ਸਟੂਡੀਓ 'ਚ ਨੇ। ਅਗਲੇ ਅੱਧੇ ਘੰਟੇ ਦੇ ਵਿੱਚ ਇਹਨਾਂ ਦੇ ਨਾਲ ਕੁਝ ਹੋਰ ਗੱਲਾਂ ਕਰਨੀਆਂ ਨੇ। ਸੋ ਤੁਸੀਂ ਸੁਣਦੇ ਰਹੋ ਸ਼ੇਰੀ ਪੰਜਾਬ AM 600। ਫੇਸਬੁੱਕ 'ਤੇ ਜਿੰਨੇ ਸਾਡੇ ਸੁਣਨ ਵਾਲੇ ਲਾਈਵ ਸਾਡੇ ਨਾਲ ਜੁੜੇ ਹੋਏ ਨੇ, ਮੈਂ ਉਹਨਾਂ ਨੂੰ ਇਹ ਵੀ ਬੇਨਤੀ ਕਰਦੀ ਹਾਂ ਕਿ ਤੁਹਾਨੂੰ ਇਹ ਗੱਲਬਾਤ ਚੰਗੀ ਲੱਗ ਰਹੀ ਹੈ ਤਾਂ ਇਸ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ ਅਤੇ ਆਪਣੇ ਕੌਮੈਂਟ ਕਰਕੇ ਵੀ ਜ਼ਰੂਰ ਦੱਸਿਓ। ਖਬਰਾਂ ਦੇ ਲਈ ਕੁਝ ਪਲਾਂ ਦੇ ਲਈ ਅਸੀਂ ਰੁਕਾਂਗੇ, ਉਸ ਤੋਂ ਬਾਅਦ ਇਸ ਗੱਲਬਾਤ ਦੇ ਵਿੱਚ ਤੁਸੀਂ ਵੀ ਜ਼ਰੂਰ ਸ਼ਾਮਿਲ ਹੋਣਾ। 6042040600 ਸਾਡਾ ਟੈਲੀਫੋਨ ਨੰਬਰ ਹੈ। Straight to the point, direct and clear. News as it happens, when it happens. Only on Sher-e Punjab Radio, AM 600. ਸ਼ੇਰ ਪੰਜਾਬ AM 600 ਦੇ ਨਿਊਜ਼ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਪੇਸ਼ ਹਨ ਇਸ ਸਮੇਂ ਦੀਆਂ ਕੁਝ ਖਾਸ ਖਬਰਾਂ।
ਆਈਫੋਨ ਦੇ ਪ੍ਰੇਮੀਆਂ ਨੂੰ ਖਬਰ ਦਿੱਤੀ ਜਾ ਰਹੀ ਹੈ ਕਿ ਐਪਲ ਵੱਲੋਂ ਹੁਣ ਆਪਣੇ ਆਈਫੋਨ 14 ਭਾਰਤ ਵਿੱਚ ਤਿਆਰ ਕੀਤੇ ਜਾਣਗੇ। ਐਪਲ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਐਪਲ ਵੱਲੋਂ ਚਾਈਨਾ ਤੋਂ ਆਪਣੀ ਸ਼ਿਫਟ ਪ੍ਰੋਡਕਸ਼ਨ ਨੂੰ ਜਿਓਪੋਲਿਟੀਕਲ ਟੈਂਸ਼ਨਸ ਦੇ ਚੱਲਦੇ ਹੋਏ ਅਤੇ ਪੈਂਡੈਮਿਕ ਰਿਸਟ੍ਰਿਕਸ਼ਨਸ ਕਰਕੇ ਸਪਲਾਈ ਚੇਨਸ ਪ੍ਰਭਾਵਿਤ ਹੋਣ ਦੇ ਡਰ ਕਰਕੇ 5% ਮੈਨੂਫੈਕਚਰਿੰਗ ਨੂੰ ਭਾਰਤ ਲਿਜਾਇਆ ਜਾ ਰਿਹਾ ਹੈ। ਇਸ ਸਮੇਂ ਚਾਈਨਾ ਤੋਂ ਬਾਅਦ ਦੂਜੀ ਸਭ ਤੋਂ ਵੱਡੀ ਸਮਾਰਟਫੋਨਸ ਦੀ ਇੰਡਸਟਰੀ ਭਾਰਤ ਵਿੱਚ ਹੀ ਹੈ, ਜਿੱਥੇ ਭਾਰਤ ਵਿੱਚ ਐਪਲ ਦੇ ਪਿਛਲੇ ਸਾਲ 7 ਮਿਲੀਅਨ ਫੋਨ ਤਿਆਰ ਕੀਤੇ ਗਏ। BC ਵਿੱਚ ਚੱਲ ਰਹੀਆਂ ਜੰਗਲੀ ਅੱਗਾਂ ਤੋਂ ਇਸ ਸਮੇਂ ਰਾਹਤ ਦੇਖੀ ਜਾ ਰਹੀ ਹੈ। ਸੂਬੇ ਵਿੱਚ ਲੱਗੀ ਹੋਈ ਸਭ ਤੋਂ ਵੱਡੀ ਅੱਗ ਬੈਟਲਸ਼ਿਪ ਮਾਊਂਟੇਨ ਫਾਇਰ ਜੋ ਹਡਸਨ ਹੋਪ ਵਿੱਚ ਲੱਗੀ ਹੈ, ਉਹ ਇਸ ਸਮੇਂ ਖਤਰੇ ਦੇ ਨੋਟ ਤੋਂ ਬਾਹਰ ਆ ਚੁੱਕੀ ਹੈ। ਜ਼ਿਕਰਯੋਗ ਹੈ ਕਿ ਇਹ ਅੱਗ ਹੁਣ ਤੱਕ 300 ਸਕੁਆਇਰ ਕਿਲੋਮੀਟਰ ਦੇ ਦਾਇਰੇ ਵਿੱਚ ਫੈਲਣ ਤੋਂ ਬਾਅਦ ਹੁਣ ਥੰਮ ਚੁੱਕੀ ਹੈ। ਲੰਘੇ ਵੀਕਐਂਡ ਹਿਊਰੀਕੈਨ ਫਿਓਨਾ ਨੇ ਅਟਲਾਂਟਿਕ ਕੈਨੇਡਾ ਵਿੱਚ ਤਬਾਹੀ ਮਚਾਈ, ਜਿਸ ਵਿੱਚ 2 ਮੌਤਾਂ ਹੋਈਆਂ। ਇਸ ਵਿੱਚ ਅਟਲਾਂਟਿਕ ਕੈਨੇਡਾ ਦੇ ਸੂਬੇ ਨਿਊਫਾਊਂਡਲੈਂਡ, ਲੈਬਰਾਡੋਰ, ਨੋਵਾ ਸਕੋਸ਼ੀਆ, ਪ੍ਰਿੰਸ ਐਡਵਰਡ ਆਈਲੈਂਡ ਅਤੇ ਕਿਊਬੈਕ ਦੇ ਕੁਝ ਹਿੱਸੇ ਵਿੱਚ ਵੀ ਭਾਰੀ ਨੁਕਸਾਨ ਹੋਇਆ। ਅਜੇ ਵੀ 3 ਲੱਖ ਲੋਕਾਂ ਦੇ ਘਰੇ ਬੱਤੀ ਗੁੱਲ ਹੈ। 2 ਮੌਤਾਂ ਹੋ ਚੁੱਕੀਆਂ ਹਨ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇਸ ਹਫ਼ਤੇ ਦੇ ਅੰਤ ਤੱਕ ਅਟਲਾਂਟਿਕ ਕੈਨੇਡਾ ਵਿਜ਼ਿਟ ਕਰਨ ਜਾ ਰਹੇ ਹਨ। ਕਿਊਬਾ ਵਿੱਚ ਇੱਕ ਅਸਧਾਰਨ ਰੈਫਰੈਂਡਮ ਕਰਾਉਣ ਤੋਂ ਬਾਅਦ ਸਮਲਿੰਗੀ ਵਿਆਹਾਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਕਿਊਬਾ ਨੇ ਸਹਿਮਤੀ ਦੇ ਦਿੱਤੀ ਹੈ, ਜਿਸ ਤੋਂ ਬਾਅਦ ਫੈਮਿਲੀ ਲਾਅ ਕੋਡ ਨੂੰ ਬਦਲਿਆ ਜਾਵੇਗਾ, ਜਿਸ ਵਿੱਚ ਸੇਮ ਸੈਕਸ ਮੈਰਿਜਸ ਨੂੰ ਮਨਜ਼ੂਰੀ ਦਿੱਤੀ ਜਾ ਰਹੀ ਹੈ। ਕਿਊਬਾ ਦੇ ਪ੍ਰੈਜ਼ੀਡੈਂਟ ਮੇਓਲ ਡਿਆਜ਼ ਕੈਨਲ ਨੇ ਅੱਜ ਟਵੀਟ ਕਰਕੇ ਦੱਸਿਆ ਹੈ ਕਿ ਸਮਲਿੰਗੀ ਮੁਹੱਬਤ ਹੁਣ ਕਾਨੂੰਨ ਬਣ ਚੁੱਕੀ ਹੈ। ਇਸ ਦੇ ਨਾਲ ਹੀ ਸ਼ੇਰੇ ਪੰਜਾਬ 600 AM ਤੋਂ ਖਬਰਾਂ ਦਾ ਬੁਲੇਟਿਨ ਇੱਥੇ ਹੀ ਸਮਾਪਤ ਹੁੰਦਾ ਹੈ। ਮੈਂ ਹਮਨਦੀਪ ਬੈਨੀਪਾਲ, ਧੰਨਵਾਦ। ਸ਼ੇਰੇ ਪੰਜਾਬ ਰੇਡੀਓ ਦੇ ਸਰੋਤਿਆਂ ਲਈ ਖਾਸ ਜਾਣਕਾਰੀ। 29 ਸਤੰਬਰ ਨੂੰ AM 600 ਵੱਲੋਂ ਕਿਡਨੀ ਫਾਊਂਡੇਸ਼ਨ ਆਫ ਕੈਨੇਡਾ ਵਾਸਤੇ ਇੱਕ ਰੇਡੀਓਥੌਨ ਦਾ ਆਯੋਜਨ ਕੀਤਾ ਜਾ ਰਿਹਾ ਹੈ। ਸਵੇਰੇ 7 ਵਜੇ ਤੋਂ ਸ਼ਾਮ 7 ਵਜੇ ਤੱਕ ਹੋਣ ਵਾਲੀ ਇਸ ਰੇਡੀਓਥੌਨ ਵਿੱਚ ਹਿੱਸਾ ਪਾਓ। ਇਕੱਤਰ ਕੀਤਾ ਗਿਆ ਪੈਸਾ ਲੋ ਇਨਕਮ ਪਰਿਵਾਰਾਂ ਲਈ ਕਿਡਨੀ ਫਾਊਂਡੇਸ਼ਨ ਦੇ ਪ੍ਰੋਗਰਾਮਸ ਜਿਵੇਂ ਕਿ ਸ਼ਾਰਟ ਟਰਮ ਫਾਈਨੈਂਸ਼ੀਅਲ ਅਸਿਸਟੈਂਸ ਅਤੇ ਕਿਡਨੀ ਸਵੀਟਸ ਵਾਸਤੇ ਵਰਤਿਆ ਜਾਵੇਗਾ। ਡੋਨੇਟ ਕਰਨ ਲਈ 29 ਸਤੰਬਰ ਨੂੰ 604-271-1550 ਤੇ ਕਾਲ ਕਰੋ। 604-271-1550। ਸਪਾਂਸਰਡ ਬਾय ਥਿੰਕ ਇੰਸ਼ੋਰੈਂਸ। ਕੀ ਤੁਹਾਡੀ ਮਾਰਗੇਜ ਇੰਸ਼ੋਰੈਂਸ ਕਿਸੇ ਬੈਂਕ ਨਾਲ ਚੱਲ ਰਹੀ ਹੈ ਤਾਂ ਇਸ ਦੇ ਬਦਲ ਵਿੱਚ ਪਰਸਨਲ ਟਰਮ ਇੰਸ਼ੋਰੈਂਸ ਕਰਵਾਓ, ਕਿਉਂਕਿ ਇਸ ਦੇ ਫਾਇਦੇ ਵਧੇਰੇ ਹਨ ਅਤੇ ਕਿਸ਼ਤ ਘੱਟ ਹੁੰਦੀ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਲਈ ਪੰਜਾਬ ਇੰਸ਼ੋਰੈਂਸ ਦੇ ਬਰਿੰਦਰ ਗਿੱਲ ਨਾਲ ਸੰਪਰਕ ਕਰੋ। ਇਹਨਾਂ ਨੂੰ ਇੰਸ਼ੋਰੈਂਸ ਦਾ 13 ਸਾਲਾਂ ਦਾ ਤਜਰਬਾ ਹੈ। ਸੁਪਰ ਵੀਜ਼ਾ ਅਤੇ ਵਿਜ਼ਿਟਰ ਇੰਸ਼ੋਰੈਂਸ ਲਈ ਵੀ ਬਰਿੰਦਰ ਗਿੱਲ ਨੂੰ ਕਾਲ ਕਰੋ। 604-835-1212 604-835-1212। ਜੇ ਤੁਹਾਨੂੰ ਵੈਸਟਰਨ ਕੈਨੇਡਾ ਵਿੱਚ ਕਿਤੇ ਵੀ ਆਪਣੇ ਐਗਜ਼ਿਸਟਿੰਗ ਜਾਂ ਨਵੇਂ ਗਰੋਸਰੀ ਸਟੋਰ ਜਾਂ ਵੇਅਰਹਾਊਸ ਲਈ ਰੀਫ੍ਰਿਜਰੇਸ਼ਨ ਸਰਵਿਸਿਜ਼ ਚਾਹੀਦੀਆਂ ਹਨ ਤਾਂ ਗੋਸਲ ਫੂਡ ਇਕਵਿਪਮੈਂਟ ਤੁਹਾਡੀ ਮਦਦ ਕਰ ਸਕਦੇ ਹਨ। ਇਹ ਵਾਕ-ਇਨ ਕੂਲਰ ਅਤੇ ਫ੍ਰੀਜ਼ਰ ਲਈ ਇੰਸਟਾਲੇਸ਼ਨ ਅਤੇ ਮੇਨਟੇਨੈਂਸ ਮੁਹੱਈਆ ਕਰਵਾਉਂਦੇ ਹਨ। ਕਮਰਸ਼ੀਅਲ ਰੀਫ੍ਰਿਜਰੇਸ਼ਨ ਦੇ ਮਾਹਿਰ ਨਵੇਂ ਅਤੇ ਯੂਜ਼ਡ ਕੂਲਰ ਅਤੇ ਫ੍ਰੀਜ਼ਰ ਵੇਚਦੇ ਵੀ ਹਨ। ਸੋ ਕਮਰਸ਼ੀਅਲ ਰੀਫ੍ਰਿਜਰੇਸ਼ਨ ਸਰਵਿਸਿਜ਼ ਲਈ ਗੋਸਲ ਫੂਡ ਇਕਵਿਪਮੈਂਟ ਨੂੰ 604-430-3041 ਜਾਂ 778-288-9144 ਤੇ ਕਾਲ ਕਰੋ ਜਾਂ ਆਪਣੀਆਂ ਇਨਕੁਆਇਰੀਜ਼ info@gosalfoodequipment.com ਤੇ ਭੇਜੋ। ਕੀ ਤੁਸੀਂ ਕੈਨੇਡਾ ਵਿੱਚ ਨਵੇਂ ਆਏ ਹੋ ਜਾਂ ਕੰਮ ਦੀ ਭਾਲ ਵਿੱਚ ਹੋ ਤਾਂ ਅੱਜ ਹੀ BCDI ਬ੍ਰਾਡ ਕੈਰੀਅਰ ਟ੍ਰੇਨਿੰਗ ਇੰਸਟੀਚਿਊਟ ਨਾਲ ਸੰਪਰਕ ਕਰੋ। ਇੱਥੋਂ ਤੁਸੀਂ ਸਿਕਿਉਰਿਟੀ ਗਾਰਡ ਟ੍ਰੇਨਿੰਗ, BST, AST, ਫਰਸਟ ਏਡ, ਫੂਡ ਸੇਫ, BSW, ਕਸਟਮਰ ਸਰਵਿਸ, ਚਾਈਲਡ ਕੇਅਰ ਜਾਂ ਹੈਲਥ ਕੇਅਰ ਟ੍ਰੇਨਿੰਗ ਹਾਸਲ ਕਰਕੇ ਵਧੀਆ ਜੌਬ ਤੇ ਲੱਗ ਸਕਦੇ ਹੋ। 20 ਸਾਲਾਂ ਤੋਂ ਭਾਈਚਾਰੇ ਦੀ ਸੇਵਾ ਵਿੱਚ BCDI। ਕਾਲ 604-502-7520 ਜਾਂ ਪਹੁੰਚੋ 8285 132 ਸਟਰੀਟ, ਸਰੀ। ਇਹ ਫਰਨੀਚਰ ਤੁਹਾਡੇ ਲਈ ਤਿਆਰ ਕੀਤਾ ਜਾ ਰਿਹਾ ਹੈ। ਸਰੀ ਵਿੱਚ ਧਮਾਕੇਦਾਰ ਕਾਮਯਾਬੀ ਤੋਂ ਬਾਅਦ ਹੁਣ ਖੁੱਲਣ ਜਾ ਰਿਹਾ ਹੈ ਡੈਲਟਾ ਵਿੱਚ ਵੁੱਡਲੈਂਡ ਫਰਨੀਚਰ। ਆਪਣੇ ਬੈਡਰੂਮ ਸੈਟਸ, ਡਾਈਨਿੰਗ ਰੂਮ ਸੈਟਸ, ਲਿਵਿੰਗ ਰੂਮ ਸੈਟਸ ਖਰੀਦਣ ਲਈ ਵਨ ਸਟਾਪ ਸ਼ਾਪ ਵੁੱਡਲੈਂਡ ਫਰਨੀਚਰ। ਤੁਸੀਂ ਆਪਣਾ ਫਰਨੀਚਰ ਕਸਟਮਾਈਜ਼ ਵੀ ਕਰਾ ਸਕਦੇ ਹੋ। ਅੱਜ ਹੀ ਪਹੁੰਚੋ ਵੁੱਡਲੈਂਡ ਫਰਨੀਚਰ 1303076 ਐਵਨਿਊ, ਸਰੀ। ਫੋਨ 604-599-5893 ਜਾਂ 8375 120th ਸਟਰੀਟ, ਡੈਲਟਾ। ਫੋਨ 604-590-9500। ਹੈਲੋ, ਤੁਸੀਂ ਕਿੱਥੇ ਹੋ? ਕੰਮ ਤੇ ਆ ਯਾਰ, ਦੱਸ। ਮੇਰੀ ਗੱਡੀ ਦਾ ਨਾ 132 ਸਟਰੀਟ ਤੇ 78 ਐਵਨਿਊ ਤੇ ਛੋਟਾ ਜਿਹਾ ਕੋਲੀਜਨ ਹੋ ਗਿਆ। ਕੁਝ ਨਹੀਂ ਸਮਝ ਆ ਰਿਹਾ ਮੈਂ ਕਿੱਥੇ ਲੈ ਕੇ ਜਾਵਾਂ। ਨਾਲੇ ਮੈਨੂੰ ਤਾਂ ਇੱਥੇ ਸਭ ਕੁਝ ਬਲੈਕ ਐਂਡ ਵਾਈਟ ਨਜ਼ਰ ਆ ਰਿਹਾ। ਦੇਖ, ਪਹਿਲੀ ਗੱਲ ਤਾਂ ਰੱਬ ਨੇ ਬਚਾ ਕਰਤਾ, ਠੀਕ ਹੈ। ਨਾਲੇ ਜੋ ਤੈਨੂੰ ਬਲੈਕ ਐਂਡ ਵਾਈਟ ਨਜ਼ਰ ਆ ਰਿਹਾ ਨਾ, ਉਹ ਲਾਜ਼ਮੀ ਬਲੈਕ ਐਂਡ ਵਾਈਟ ਆਟੋ ਬੋਡੀ ਦਾ ਸਾਈਨ ਹੋਣਾ ਆ। ਸੋ ਗੱਡੀ ਬਲੈਕ ਐਂਡ ਵਾਈਟ ਆਟੋ ਬੋਡੀ ਤੇ ਲੈ ਜਾ। ਬਲੈਕ ਐਂਡ ਵਾਈਟ ਆਟੋ ਬੋਡੀ ICBC accredited ਅਤੇ ਫੁੱਲ ਸਰਵਿਸ ਆਟੋ ਬੋਡੀ ਸ਼ਾਪ ਹੈ। ਪਹੁੰਚੋ 132 ਅਤੇ 78 ਐਵਨਿਊ, ਸਰੀ। ਕਾਲ 604-503-0988। ਬਲੈਕ ਐਂਡ ਵਾਈਟ ਆਟੋ
body। ਉਹ ਬੱਲੇ ਬਈ ਬੱਲੇ ਲੈਂਡਸਕੇਪਿੰਗ ਵਾਲੇ ਤੇ ਪੂਰੇ ਚਿੱਬ ਕੱਢੇ ਪਏ ਆ ਭਾਈ ਇਹ ਸਭ ਤਾਂ ਇਹ ਕਿ ਲੈਂਡਸਕੇਪਿੰਗ ਵਾਲਾ ਦਾ ਕਮਾਲ ਹੈ। ਅਵਤਾਰ ਟੇਸੀਆਂ ਨੇ ਸਾਰੀ ਐਸਟੀਮੇਸ਼ਨ ਆਪ ਬਿਲਕੁਲ ਫ੍ਰੀ ਕਰਕੇ ਗਏ ਆ। ਉਹ ਨਾਲੇ ਕੰਮ ਵਾਲੀ ਵੀ ਤੇ ਪੂਰੀ ਬੈਜਾ ਕਰਾ ਕੇ ਗਏ ਆ। ਏਕੇ ਲੈਂਡਸਕੇਪਿੰਗ ਅਵਤਾਰ ਟੇਸੀ ਤੇ ਮਨਮੀਤ ਟੇਸੀ ਕਿਸੇ ਵੀ ਤਰ੍ਹਾਂ ਦੀ ਕਮਰਸ਼ੀਅਲ ਰੈਜ਼ੀਡੈਂਸ਼ੀਅਲ ਸਿਵਲ ਅਤੇ ਇੰਡਸਟਰੀਅਲ ਲੈਂਡਸਕੇਪਿੰਗ ਅਤੇ ਸਨੋ ਰਿਮੂਵਲ ਦੇ ਲਈ ਅੱਜ ਹੀ ਕਾਲ ਕਰੋ 604 551 9810 778-241-9810 ਏਕੇ ਲੈਂਡਸਕੇਪਿੰਗ। This is CKSP broadcasting on AM 600 Vancouver, proudly owned and operated by Sher-e Punjab Radio Broadcasting Incorporated. This news is sponsored by Think Insurance. For guaranteed best prices on super visa and mortgage insurance, call Parminder Singh Thind at 604-828-7213. ਸ਼ੇਰੀ ਪੰਜਾਬ AM 600 ਵਿੱਚ ਤੁਹਾਡਾ ਸਵਾਗਤ ਹੈ। ਪੇਸ਼ ਹਨ ਇਸ ਵੇਲੇ ਦੀਆਂ ਕੁਝ ਖਾਸ ਖਬਰਾਂ। ਕੈਨੇਡੀਅਨ ਇਮੀਗ੍ਰੇਸ਼ਨ ਪ੍ਰਣਾਲੀ ਵਿੱਚ ਲਗਭਗ 1,52,000 ਅਰਜ਼ੀਆਂ ਦੇ ਬੈਕਲੌਗ ਨੇ ਕਈ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਆਪਣੇ ਫਾਲ ਸਮੈਸਟਰ ਨੂੰ ਗਵਾਉਣ ਦੇ ਜ਼ੋਖਮ ਵਿੱਚ ਛੱਡ ਦਿੱਤਾ ਹੈ। ਇਸ ਦੌਰਾਨ ਕਈ ਵਿਦਿਅਕ ਅਦਾਰੇ ਵਿਦਿਆਰਥੀਆਂ ਨੂੰ ਆਪਣੇ ਸਮੈਸਟਰਸ ਡੈਫਰ ਕਰਨ ਦੀ ਸਿਫਾਰਿਸ਼ ਕਰ ਰਹੇ ਹਨ। ਫੈਡਰਲ ਡੇਟਾ ਦਰਸਾਉਂਦਾ ਹੈ ਕਿ ਜੁਲਾਈ ਦੇ ਅੰਤ ਤੱਕ ਪੈਂਡਿੰਗ ਇੰਟਰਨੈਸ਼ਨਲ ਸਟੂਡੈਂਟ ਵੀਜ਼ਾ ਐਪਲੀਕੇਸ਼ਨਸ ਵਿੱਚੋਂ 34% ਸਰਕਾਰੀ ਮਾਪਦੰਡਾਂ ਮੁਕਾਬਲੇ ਪ੍ਰਕਿਰਿਆ ਵਿੱਚ ਜ਼ਿਆਦਾ ਸਮਾਂ ਲੈ ਰਹੀਆਂ ਹਨ। ਇਮੀਗ੍ਰੇਸ਼ਨ ਲਾਇਰ ਮਾਰੀਓ ਬੈਲੈਂਸਿਮੋ ਨੇ ਕਿਹਾ ਕਿ ਅਰਜ਼ੀਆਂ ਦੇ ਬੈਕਲੌਗ ਦਾ ਵੱਡਾ ਕਾਰਨ ਕੈਨੇਡਾ ਦੀ ਪੁਰਾਣੀ ਹੋ ਚੁੱਕੀ ਇਮੀਗ੍ਰੇਸ਼ਨ ਪ੍ਰਣਾਲੀ ਹੈ, ਜੋ ਜ਼ਿਆਦਾਤਰ ਬਿਨੇਕਾਰਾਂ ਲਈ ਵਨ ਸਾਈਜ਼ ਫਿਟਸ ਆਲ ਯਾਨੀ ਸਾਰੇ ਕੇਸਾਂ ਨੂੰ ਇੱਕੋ ਤਰੀਕੇ ਨਾਲ ਟਰੀਟ ਕਰਦੀ ਹੈ। ਉਹਨਾਂ ਕਿਹਾ ਕਿ ਸਿਸਟਮ ਆਧੁਨਿਕੀਕਰਨ ਲਈ ਕਾਫੀ ਧੀਮਾ ਰਿਹਾ ਹੈ ਅਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਬੈਕਲੌਗ ਨੂੰ ਕਲੀਅਰ ਕਰਨ ਲਈ ਅਧਿਕਾਰੀਆਂ ਨੂੰ ਇੱਕ ਸੂਖਮ ਪਹੁੰਚ ਦੀ ਲੋੜ ਹੈ। ਸਟਰੀਟ ਕ੍ਰਾਈਮ ਅਤੇ ਰੈਂਡਮ ਵਾਇਲੈਂਸ ਵਿੱਚ ਵਾਧਾ, ਜੋ ਵਰਤਮਾਨ ਸਮੇਂ ਵੈਂਕੂਵਰ ਸ਼ਹਿਰ ਦੇ ਖਾਸ ਤੌਰ ਚਾਈਨਾ ਟਾਊਨ ਏਰੀਆ ਵਿੱਚ ਪਰੇਸ਼ਾਨੀਆਂ ਪੈਦਾ ਕਰ ਰਿਹਾ ਹੈ। ਇਸ ਸੰਬੰਧੀ ਅਕਤੂਬਰ 15 ਨੂੰ ਹੋਣ ਜਾ ਰਹੀਆਂ ਸਿਵਿਕ ਇਲੈਕਸ਼ਨਸ ਵਿੱਚ ਮੇਰਲ ਉਮੀਦਵਾਰਾਂ ਵਜੋਂ ਚੋਣ ਲੜ ਰਹੇ ਪੰਜਾਂ ਨੇ ਵੀਕਐਂਡ ਦੌਰਾਨ ਇੱਕ ਟਾਊਨ ਹਾਲ ਬੈਠਕ ਕੀਤੀ, ਜਿਸ ਵਿੱਚ ਸ਼ਹਿਰ ਵਿੱਚ ਜਨਤਕ ਸੁਰੱਖਿਆ ਦੇ ਵੱਖ-ਵੱਖ ਪਹਿਲੂਆਂ ਉੱਪਰ ਚਰਚਾ ਕੀਤੀ ਗਈ। ਇਸ ਦੌਰਾਨ ਵੱਖ-ਵੱਖ ਉਮੀਦਵਾਰਾਂ ਨੇ ਜਨਤਕ ਸੁਰੱਖਿਆ ਵਧਾਉਣ ਲਈ ਆਪੋ ਆਪਣੀਆਂ ਪਾਲਿਸੀਆਂ ਨਸ਼ਰ ਕੀਤੀਆਂ। ABC ਮੇਰਲ ਉਮੀਦਵਾਰ ਕੈਨ ਸਿਮ ਨੇ ਕਿਹਾ ਕਿ ਸੱਤਾ ਵਿੱਚ ਆ ਉਹ 100 ਵਾਧੂ ਪੁਲਿਸ ਅਫਸਰ ਅਤੇ 100 ਮਾਨਸਿਕ ਸਿਹਤ ਨਰਸਾਂ ਦੀ ਨਿਯੁਕਤੀ ਕਰਨਗੇ। ਟੀਮ ਵੈਂਕੂਵਰ ਦੇ ਕਾਲਿਨ ਹਾਰਵਿਕ ਵੀ ਵੈਂਕੂਵਰ ਪੁਲਿਸ ਵਿਭਾਗ ਵਿੱਚ ਅਫਸਰਾਂ ਦੇ ਵਾਧੇ ਦਾ ਸਮਰਥਨ ਕਰਦੇ ਹਨ, ਪਰ ਇਨਕੰਬੈਂਟ ਕੈਨੇਡੀ ਸਟੂਅਰਟ ਨੇ ਵਾਧੂ ਪੁਲਿਸ ਅਫਸਰਾਂ ਦੀ ਭਰਤੀ ਦੀ ਥਾਂ 25 ਮੈਂਟਲ ਹੈਲਥ ਟ੍ਰੇਨਡ ਕਾਉਂਸਲਰਸ ਨਿਯੁਕਤ ਕਰਨ ਦੀ ਗੱਲ ਕਹੀ। ਇਸ ਦੌਰਾਨ NPA ਦੇ ਉਮੀਦਵਾਰ ਫਰੈਡ ਹਾਰਿੰਗ ਨੇ ਕਿਹਾ ਕਿ ਜਨਤਕ ਸੁਰੱਖਿਆ ਦੇ ਮੁੱਦੇ ਤੇ ਮੇਅਰ ਕੈਨੇਡੀ ਸਟੂਅਰਟ ਨੇ ਕੋਈ ਲੀਡਰਸ਼ਿਪ ਨਹੀਂ ਦਿਖਾਈ। BC ਦੇ ਇੱਕ ਜੱਜ ਨੇ ਵੈਂਕੂਵਰ ਆਧਾਰਿਤ ਇੱਕ ਕ੍ਰਿਪਟੋ ਕਰੰਸੀ ਕੰਪਨੀ ਨੂੰ ਆਪਣੇ ਕ੍ਰੈਡੀਟਰਸ ਨੂੰ $2 ਮਿਲੀਅਨ ਤੋਂ ਵੀ ਵਧੇਰੇ ਮੋੜਨ ਦੇ ਹੁਕਮ ਸੁਣਾਏ ਹਨ। ਜੱਜ ਨੇ ਪਾਇਆ ਕਿ ਕੰਪਨੀ ਨੇ ਮੈਨੀਟੋਬਾ ਵਿੱਚ ਕ੍ਰਿਪਟੋ ਕਰੰਸੀ ਮਾਈਨਿੰਗ ਉਪਕਰਣਾਂ ਲਈ ਇੱਕ ਹੋਸਟਿੰਗ ਸਹੂਲਤ ਬਣਾਉਣ ਵਿੱਚ ਅਸਫਲ ਰਹਿ ਇਕਰਾਰਨਾਮੇ ਦੀ ਉਲੰਘਣਾ ਕੀਤੀ ਹੈ। BC ਸੁਪਰੀਮ ਕੋਰਟ ਜੱਜ ਜਸਟਿਸ ਜੌਫਰੀ B ਗੋਮਰੀ ਨੇ ਕਿਹਾ ਕਿ ਸਕਾਈ ਚੇਨ ਟੈਕਨੋਲੋਜੀਜ਼ ਇੰਕ ਨੇ ਦੀ ਨਾਈਨਸ ਲਿਮਿਟਡ ਕੰਪਨੀ ਤੋਂ ਮੈਨੀਟੋਬਾ ਵਿੱਚ ਇੱਕ ਫੈਸਿਲਿਟੀ ਬਣਾਉਣ ਲਈ $4 ਮਿਲੀਅਨ ਐਡਵਾਂਸ ਵਿੱਚ ਲਏ ਸਨ। ਜੱਜ ਨੇ ਕਿਹਾ ਕਿ ਸਕਾਈ ਚੇਨ ਕੰਪਨੀ ਪ੍ਰੋਜੈਕਟ ਪੂਰਾ ਕਰਨ ਲਈ ਲੋੜੀਂਦੇ ਪਰਮਿਟ ਲੈਣ ਵਿੱਚ ਅਸਫਲ ਰਹੀ ਹੈ। ਸਰੀ ਦੇ ਗਿਲਫਰਡ ਏਰੀਏ ਵਿੱਚ ਐਤਵਾਰ ਅੱਧੀ ਰਾਤ ਵਾਪਰੀ ਗੋਲੀਬਾਰੀ ਦੀ ਵਾਰਦਾਤ ਵਿੱਚ RCMP ਦੁਆਰਾ ਇੱਕ ਨੂੰ ਗੰਭੀਰ ਸੱਟਾਂ ਦੇ ਚੱਲਦੇ ਹਸਪਤਾਲ ਪਹੁੰਚਾਇਆ ਗਿਆ। 80 ਐਵੀਨਿਊ ਦੇ ਬਲਾਕ 16200 ਤੇ ਵਾਪਰੀ ਇਸ ਵਾਰਦਾਤ ਦਾ ਸ਼ੱਕੀ ਅਜੇ ਤੱਕ ਪੁਲਿਸ ਦੀ ਗ੍ਰਿਫਤ ਵਿੱਚੋਂ ਬਾਹਰ ਦੱਸਿਆ ਜਾ ਰਿਹਾ ਹੈ। ਸਰੀ RCMP ਦੁਆਰਾ ਮਾਮਲੇ ਦੀ ਜਾਂਚ ਫਿਲਹਾਲ ਬਹੁਤ ਹੀ ਸ਼ੁਰੂਆਤੀ ਪੜਾਵਾਂ ਤੇ ਦੱਸੀ ਗਈ। ਜਾਂਚਕਰਤਾ ਇਸ ਨੂੰ ਇੱਕ ਮਿੱਥ ਕੇ ਕੀਤੀ ਜਾਣ ਵਾਲੀ ਵਾਰਦਾਤ ਵਜੋਂ ਦੇਖ ਰਹੇ ਹਨ। ਪੁਲਿਸ ਨੇ ਕਿਹਾ ਕਿ ਵਾਰਦਾਤ ਵਿੱਚ ਸ਼ਾਮਿਲ ਦੋਵੇਂ ਪਾਰਟੀਆਂ ਇੱਕ ਦੂਜੇ ਤੋਂ ਵਾਕਿਫ ਸਨ। ਮਾਮਲੇ ਸੰਬੰਧੀ ਕਿਸੇ ਡੈਸ਼ਕੈਮ ਵੀਡੀਓ ਜਾਂ ਕਿਸੇ ਚਸ਼ਮਦੀਦ ਗਵਾਹ ਨੂੰ ਅੱਗੇ ਆਉਣ ਦੀ ਅਪੀਲ ਕੀਤੀ ਗਈ ਹੈ। ਵੀਕਐਂਡ ਦੌਰਾਨ ਅਟਲਾਂਟਿਕ ਕੈਨੇਡਾ ਵਿੱਚ ਆਏ ਫਿਓਨਾ ਨਾਮਕ ਭਿਅੰਕਰ ਤੂਫਾਨ ਕਾਰਨ ਨੋਵਾ ਸਕੋਸ਼ੀਆ, ਨਿਊ ਫਾਉਂਡਲੈਂਡ ਐਂਡ ਲੈਬਰਾਡੋਰ ਸਮੇਤ ਪ੍ਰਿੰਸ ਐਡਵਰਡ ਆਈਲੈਂਡ ਵਿੱਚ ਭਾਰੀ ਨੁਕਸਾਨ ਹੋਇਆ ਹੈ। ਇਨ੍ਹਾਂ ਸੂਬਿਆਂ ਦੀਆਂ ਸਰਕਾਰਾਂ ਦੁਆਰਾ ਫੈਡਰਲ ਸਰਕਾਰ ਤੋਂ ਮਿਲਟਰੀ ਸਹਾਇਤਾ ਦੀ ਬੇਨਤੀ ਕੀਤੀ ਜਾਣ ਤੋਂ ਬਾਅਦ ਕੈਨੇਡੀਅਨ ਆਰਮਡ ਫੋਰਸਿਸ ਤੇ ਹਜ਼ਾਰਾਂ ਹੀ ਦਸਤੇ ਰਾਹਤ ਕਾਰਜਾਂ ਨੂੰ ਅੰਜਾਮ ਦੇਣ ਲਈ ਤਾਇਨਾਤ ਕਰ ਦਿੱਤੇ ਗਏ ਹਨ। ਦੱਸਿਆ ਜਾ ਰਿਹਾ ਹੈ ਕਿ ਫੌਜ ਦੇ ਜਵਾਨ ਇਸ ਇਤਿਹਾਸੀ ਤੂਫਾਨ ਕਾਰਨ ਹੋਏ ਨੁਕਸਾਨ ਦਾ ਵੀ ਮੁਲਾਂਕਣ ਕਰਨਗੇ। ਭਿਅੰਕਰ ਤੂਫਾਨ ਦੌਰਾਨ 73 ਸਾਲਾ ਇੱਕ ਮਹਿਲਾ ਦੀ ਮੌਤ ਰਿਪੋਰਟ ਕੀਤੀ ਗਈ ਹੈ। ਫੈਡਰਲ ਐਮਰਜੈਂਸੀ ਪ੍ਰੀਪੇਅਰਡਨੈਸ ਮਿਨਿਸਟਰ ਬਿਲ ਬਲੇਅਰ ਦਾ ਕਹਿਣਾ ਹੈ ਕਿ ਕੈਨੇਡੀਅਨ ਆਰਮਡ ਫੋਰਸਿਸ ਦੇ ਜਵਾਨ ਇੱਕ ਸਪੀਡੀ ਰਿਸਪਾਂਸ ਵਾਸਤੇ ਬਿਲਕੁਲ ਤਿਆਰ ਹਨ। The Canadian Armed Forces and Transport Canada assets will be deployed to conduct aerial imagery and assessments so that we can get a better sense of the damage that has been experienced in the province. Canadian Armed Forces personnel will also conduct physical impact assessments and support the local authorities in their efforts to ensure the well-being of affected residents.
ਸ਼ੇਰੀ ਪੰਜਾਬੀ M600 ਤੋਂ ਖਬਰਾਂ ਦਾ ਬੁਲੇਟਿਨ ਇੱਥੇ ਹੀ ਸਮਾਪਤ ਹੁੰਦਾ ਹੈ। ਹੁਣ ਸਰਬਰਾਜ ਸਿੰਘ ਕਾਲੋ ਨੂੰ ਦਿਓ ਇਜਾਜ਼ਤ। ਧੰਨਵਾਦ। ਸਾਨੂੰ ਚਾਈਲਡ ਕੇਅਰ ਅਤੇ ਬਜ਼ੁਰਗਾਂ ਲਈ ਹੋਰ ਸਹੂਲਤਾਂ ਦੀ ਲੋੜ ਹੈ। ਬੱਚਿਆਂ ਅਤੇ ਬਜ਼ੁਰਗਾਂ ਦੀ ਦੇਖਭਾਲ ਨੂੰ ਇਕੱਠੇ ਰੱਖ ਕੇ ਅਸੀਂ ਦੋਵਾਂ ਲਈ ਜੀਵਨ ਬਦਲਣ ਵਾਲੇ ਮੌਕੇ ਪੈਦਾ ਕਰਦੇ ਹਾਂ। ਸਰੀ ਫਾਰਵਰਡ ਸਰੀ ਵਿੱਚ ਹਰੇਕ ਕਮਿਊਨਿਟੀ ਵਿੱਚ ਇਹਨਾਂ ਸਹੂਲਤਾਂ ਦਾ ਨਿਰਮਾਣ ਕਰੇਗਾ। ਸਿਰਫ ਜਿੰਨੀ ਸਿਮਸ ਅਤੇ ਉਸ ਦੀ ਸਰੀ ਫਾਰਵਰਡ ਟੀਮ ਸਰੀ ਵਿਚਲੇ ਪਰਿਵਾਰਾਂ ਤੇ ਕੇਂਦਰਿਤ ਹੈ। ਸਿਰਫ ਇਹੀ ਟੀਮ ਹੈ ਜੋ ਅੱਜ ਸਰੀ ਪਰਿਵਾਰਾਂ ਨੂੰ ਦਰਪੇਸ਼ ਇੰਟਰਜਨਰੇਸ਼ਨਲ ਚੁਣੌਤੀਆਂ ਨੂੰ ਸਮਝਦੀ ਹੈ। ਇਹ ਸਰੀ ਸਿਟੀ ਹਾਲ ਨੂੰ ਠੀਕ ਕਰਨ ਅਤੇ ਇੱਕ ਬਿਹਤਰ ਸਰੀ ਬਣਾਉਣ ਦਾ ਸਮਾਂ ਹੈ। 15 ਅਕਤੂਬਰ ਨੂੰ ਜਿਨੀ ਸਿਮਸ ਅਤੇ ਸਰੀ ਫਾਰਵਰਡ ਨੂੰ ਵੋਟ ਦਿਓ। Authorized by Toby Abasoy, financial agent. ਅੱਜ ਕੱਲ ਦੀ ਅਨਪ੍ਰੈਡਿਕਟੇਬਲ ਹਾਊਸਿੰਗ ਮਾਰਕੀਟ ਵਿੱਚ ਘਰ ਖਰੀਦਣ ਬਾਰੇ ਜੇ ਮਨ ਵਿੱਚ ਕੋਈ ਸਵਾਲ ਹੈ ਤਾਂ ਸੇਫ ਇਨਵੈਸਟਮੈਂਟ ਲਈ ਭਰੋਸਾ ਕਰੋ ਮਯੂਰ ਅਰੋੜਾ ਦੇ ਪ੍ਰੋਜੈਕਟ ਫਰਸਟ ਐਂਡ ਰਾਇਲ ਤੇ। ਨਿਊ ਵੈਸਟਮਿੰਸਟਰ ਦੇ ਨਵੇਂ ਪ੍ਰੋਜੈਕਟ ਫਰਸਟ ਐਂਡ ਰਾਇਲ ਵਿੱਚ ਹਨ ਲੋ ਰਾਈਜ਼ 6 ਮੰਜ਼ਿਲਾ ਕੰਡੋਜ਼ ਸਟਾਰਟਿੰਗ ਹਾਈ 300s। 18 ਮਹੀਨਿਆਂ ਵਿੱਚ 15% ਡਿਪੋਜ਼ਿਟ ਦਿਓ। ਕੰਪਲੀਸ਼ਨ 2025 ਵਿੱਚ। ਫਲੈਕਸੀਬਲ ਡਿਪੋਜ਼ਿਟ ਸਟਰਕਚਰ ਅਤੇ ਬਹੁਤ ਘੱਟ ਅਸਾਈਨਮੈਂਟ ਫੀਸ। ਸਾਰੇ ਹੀ ਕੰਡੋਜ਼ ਵਿੱਚ 에ਅਰ ਕੰਡੀਸ਼ਨਿੰਗ, ਪਾਰਕਿੰਗ ਅਤੇ ਸਟੋਰੇਜ ਇਨਕਲੂਡਡ ਹੈ। ਅੱਜ ਹੀ ਪ੍ਰੀ ਸੇਲ ਲਈ ਗੱਲ ਕਰੋ। 1 ਫਲੈਟ ਫੀ ਰੀਅਲ ਏਸਟੇਟ ਤੇ ਮਯੂਰ ਅਰੋੜਾ ਨੂੰ ਅੱਜ ਹੀ ਕਾਲ ਕਰੋ 6047251000 604 725 1000। ਉਹ ਬੱਲੇ ਅੱਜ ਤਾਂ ਰੋਟੀਆਂ ਲਈ ਕਮਾਲ ਹੀ ਕੀਤੀ ਪਈ ਹੈ। ਕੀ ਕੀਤਾ ਹੈ ਅੱਜ? ਡੇ ਟੂ ਡੇ ਹੋਲਸੇਲ ਕੈਸ਼ ਐਂਡ ਕੈਰੀ ਵਾਲਿਆਂ ਤੋਂ ਨਵਾਂ ਤਵਾ ਲੈ ਕੇ ਆਈ ਆ। ਫੁੱਲ ਲੱਥ ਦੀਆਂ ਰੋਟੀਆਂ। ਡੇ ਟੂ ਡੇ ਹੋਲਸੇਲ ਕੈਸ਼ ਐਂਡ ਕੈਰੀ ਜਿੱਥੋਂ ਤੁਸੀਂ ਤਵੇ ਕੀ ਘਰ ਵਿੱਚ ਵਰਤਣ ਵਾਲਾ ਹਰ ਤਰ੍ਹਾਂ ਦਾ ਸਮਾਨ ਲੈ ਸਕਦੇ ਹੋ ਤੇ ਨਾਲ ਦਾਲਾਂ, ਸਬਜ਼ੀਆਂ, ਮਸਾਲੇ, ਕਲੀਨਿੰਗ ਸਪਲਾਈਜ਼ ਯਾਨੀ ਡੇ ਟੂ ਡੇ ਯੂਜ਼ ਹੋਣ ਵਾਲਾ ਸਾਰਾ ਸਮਾਨ। ਆਪਣੇ ਭਾਈਚਾਰੇ ਦਾ ਸਭ ਤੋਂ ਵੱਡਾ ਰੀਟੇਲ ਵੇਅਰ ਹਾਊਸ 128 ਸਟਰੀਟ ਅਤੇ 78 ਐਵਨਿਊ ਤੇ। ਫੋਨ 604 503 8787। ਆਲਵੇਜ਼ ਫਰੈਸ਼, ਆਲਵੇਜ਼ ਗ੍ਰੇਟ ਪ੍ਰਾਈਸਸ। ਡੇ ਟੂ ਡੇ ਹੋਲਸੇਲ ਕੈਸ਼ ਐਂਡ ਕੈਰੀ ਸਰੀ। ਸੋਨੂ ਤੂੰ ਅੰਕਲ ਆਂਟੀ ਦਾ ਸੁਪਰ ਵੀਜ਼ਾ ਲਗਵਾ ਲਿਆ? ਨਹੀਂ ਯਾਰ, ਹਰ ਰੋਜ਼ ਨਵੀਆਂ ਟਰੈਵਲ ਰੈਸਟ੍ਰਿਕਸ਼ਨਸ ਕਰਕੇ ਸਮਝ ਹੀ ਨਹੀਂ ਆ ਰਿਹਾ ਕੀ ਕਰਾਂ। ਸੁਪਰ ਵੀਜ਼ਾ ਇੰਸ਼ੋਰੈਂਸ ਲੈਣ ਵਿੱਚ ਮੁਸ਼ਕਿਲ ਨਾ ਆਵੇ ਤੇ ਕਾਸਟ ਵੀ ਹੁਣ ਵੱਧ ਗਈ ਹੋਣੀ ਹੈ। ਤੂੰ ਪਲਾਨ ਇੰਸ਼ੋਰੈਂਸ ਦੇ ਅਮਰਿੰਦਰ ਸਿੰਘ ਨੱਡਾ ਨੂੰ ਕਿਉਂ ਨਹੀਂ ਮਿਲਦਾ? ਉਹ ਤੇਰੇ ਸਾਰੇ ਡਾਊਟਸ ਕਲੀਅਰ ਕਰ ਦੇਣਗੇ। ਪਲਾਨ ਇੰਸ਼ੋਰੈਂਸ ਦੇ ਅਮਰਿੰਦਰ ਸਿੰਘ ਨੱਡਾ ਸਾਰੀਆਂ ਮੇਜਰ ਇੰਸ਼ੋਰੈਂਸ ਕੰਪਨੀਆਂ ਨਾਲ ਡੀਲ ਕਰਦੇ ਹਨ ਤੇ ਸੁਪਰ ਵੀਜ਼ਾ ਇੰਸ਼ੋਰੈਂਸ ਵਿੱਚ ਮਾਹਿਰ ਨੇ। ਟਰੈਵਲ ਰੈਸਟ੍ਰਿਕਸ਼ਨਸ ਦੇ ਚੱਲਦਿਆਂ ਸੁਪਰ ਵੀਜ਼ਾ ਇੰਸ਼ੋਰੈਂਸ ਬਾਰੇ ਕੋਈ ਵੀ ਸਵਾਲ ਨੇ ਤਾਂ ਕਾਲ ਕਰੋ 6043632200 604 363 2200 or visit planinsurance.ca। ਲਓ ਭਾਜੀ ਆ ਲੱਡੂ ਛਕੋ। ਉਹ ਇਹ ਕਿਹੜੀ ਖੁਸ਼ੀ ਚ? ਉਹ ਜੀ ਪੱਕੇ ਪੀਆਰ ਹੋ ਗਏ ਜੇ ਆਪਾਂ। ਉਹ ਬੱਲੇ ਇੰਨੀ ਛੇਤੀ? ਆਈਡੀਆ ਇਮੀਗ੍ਰੇਸ਼ਨ ਦੇ ਦਿੱਤੇ ਆਈਡੀਆਸ ਕੰਮ ਆ ਗਏ। ਜ਼ਿੰਦਗੀ ਬਣ ਗਈ ਆਪਣੀ ਤਾਂ ਬਾਈ। ਤਾਂ ਵੇ ਵਧਾਈਆਂ। ਆਈਡੀਆ ਇਮੀਗ੍ਰੇਸ਼ਨ ਤੁਹਾਨੂੰ ਐਕਸਪ੍ਰੈਸ ਐਂਟਰੀ, LMIA ਐਪਲੀਕੇਸ਼ਨਸ, ਇਨਵੈਸਟਮੈਂਟ ਪ੍ਰੋਗਰਾਮ, ਕੇਅਰ ਗਿਵਰ ਅਤੇ ਨੈਨੀ ਪ੍ਰੋਗਰਾਮ, ਸਟੱਡੀ ਵੀਜ਼ਾ, ਵਿਜ਼ਿਟਰ ਵੀਜ਼ਾ, ਸੁਪਰ ਵੀਜ਼ਾ, ਮੈਰਿਜ ਐਪਲੀਕੇਸ਼ਨ, ਵਰਕ ਪਰਮਿਟ ਅਤੇ BC ਅਲਬਰਟਾ, ਸਸਕੈਚੁਅਨ ਅਤੇ ਮੈਨੀਟੋਬਾ ਵਿੱਚ PNP ਪ੍ਰੋਗਰਾਮਸ ਬਾਰੇ ਸਹੀ ਸਲਾਹ ਦੇ ਸਕਦੇ ਹਨ। 3 ਲੋਕੇਸ਼ਨਸ ਟੂ ਸਰਵ ਯੂ ਇਨ ਸਰੀ, ਰਜਾਈਨਾ ਐਂਡ ਕਲੋਨਾ। ਵਧੇਰੇ ਜਾਣਕਾਰੀ ਲਈ ਅੱਜ ਹੀ ਕਾਲ ਕਰੋ 6045971119। ਇਹ ਫਰਨੀਚਰ ਤੁਹਾਡੇ ਲਈ ਤਿਆਰ ਕੀਤਾ ਜਾ ਰਿਹਾ ਹੈ। ਸਰੀ ਵਿੱਚ ਧਮਾਕੇਦਾਰ ਕਾਮਯਾਬੀ ਤੋਂ ਬਾਅਦ ਹੁਣ ਖੁੱਲਣ ਜਾ ਰਿਹਾ ਹੈ ਡੈਲਟਾ ਵਿੱਚ ਵੁੱਡਲੈਂਡ ਫਰਨੀਚਰ। ਆਪਣੇ ਬੈਡਰੂਮ ਸੈਟਸ, ਡਾਈਨਿੰਗ ਰੂਮ ਸੈਟਸ, ਲਿਵਿੰਗ ਰੂਮ ਸੈਟਸ ਖਰੀਦਣ ਲਈ ਵਨ ਸਟਾਪ ਸ਼ਾਪ ਵੁੱਡਲੈਂਡ ਫਰਨੀਚਰ। ਤੁਸੀਂ ਆਪਣਾ ਫਰਨੀਚਰ ਕਸਟਮਾਈਜ਼ ਵੀ ਕਰਾ ਸਕਦੇ ਹੋ। ਅੱਜ ਹੀ ਪਹੁੰਚੋ ਵੁੱਡਲੈਂਡ ਫਰਨੀਚਰ 1303076 ਐਵਨਿਊ ਸਰੀ। ਫੋਨ 6045995893 ਜਾਂ 8375 120th स्ट्रीट डेल्टा। फोन 6045909500। ਫੈਮਿਲੀ ਕੇਅਰ ਫਾਰਮੇਸੀ ਪੂਰੇ BC ਵਿੱਚ ਹੋਮਿਓਪੈਥਿਕ ਪ੍ਰੋਡਕਟਸ ਵਿੱਚ ਨੰਬਰ 1। ਇਹਨਾਂ ਕੋਲੋਂ ਤੁਸੀਂ ਹਰ ਤਰ੍ਹਾਂ ਦੇ ਵਿਟਾਮਿਨਸ, ਸਪਲੀਮੈਂਟਸ, ਹਰਬਲ ਅਤੇ ਹੋਮਿਓਪੈਥਿਕ ਪ੍ਰੋਡਕਟਸ ਲੈ ਸਕਦੇ ਹੋ। ਹਰ ਤਰ੍ਹਾਂ ਦੇ ਨੈਚੁਰਲ ਹੈਲਥ ਪ੍ਰੋਡਕਟਸ, ਕੰਪਰੈਸ਼ਨ ਸਟਾਕਿੰਗਸ ਤੇ ਆਸਟੋਪੀ ਪ੍ਰੋਡਕਟਸ ਵੀ ਲੈ ਸਕਦੇ ਹੋ। ਹੁਣ ਮੋਬਿਲਿਟੀ ਏਡਸ ਰੈਂਟ ਜਾਂ ਬਾਈ ਵੀ ਕਰ ਸਕਦੇ ਹੋ। ਫ੍ਰੀ ਬਲਿਸਟਰ ਪੈਕਿੰਗ ਤੇ ਡਿਲੀਵਰੀ ਦੇ ਨਾਲ ਹਰ ਤਰ੍ਹਾਂ ਦੇ ਗਵਰਨਮੈਂਟ ਤੇ ਪ੍ਰਾਈਵੇਟ ਕਲੇਮਸ ਵੀ ਲੈਂਦੇ ਹਨ। ਪਹੁੰਚੋ 1539 ਜੌਨਸਟਨ ਰੋਡ, ਵਾਈਟ ਰੌਕ। ਕਾਲ ਕਰਨ at 6045811900। ਕਿਵੇਂ ਸੱਚ ਹੋ ਸਕਦੇ ਨੇ ਖੂਬਸੂਰਤ ख्वाब? ਕਿਵੇਂ ਥੰਮੀਏ ਬੇਕਾਬੂ ਖਿਆਲਾਂ ਦੇ ਸੈਲਾਬ? ਕਿਵੇਂ ਜ਼ਿੰਦਗੀ ਨਾਲ ਹੋ ਜਾਏ ਮੁਹੱਬਤ ਬੇਹਿਸਾਬ? ਕਿਵੇਂ ਖੁਦ ਹੀ ਲਿਖੀਏ ਆਪਣੀ ਜ਼ਿੰਦਗੀ ਦੀ ਕਿਤਾਬ? ਕੀ ਤੁਸੀਂ ਵੀ ਲੱਭ ਰਹੇ ਹੋ ਇਹਨਾਂ ਸਵਾਲਾਂ ਦੇ ਜਵਾਬ? ਤਾਂ ਸੁਣੋ ਦ ਨਵਜੋਤ ਢਿੱਲੋਂ ਸ਼ੋ ਓਨਲੀ ਔਨ AM 600 ਸ਼ੇਰੇ ਪੰਜਾਬ। ਸ਼ੇਰੇ ਪੰਜਾਬ AM 600 ਤੁਸੀਂ ਇਸ ਵੇਲੇ ਸ਼ਾਮਿਲ ਹੋ ਦ ਨਵਜੋਤ ਢਿੱਲੋਂ ਸ਼ੋਅ ਦੇ ਵਿੱਚ। ਸਾਡੇ ਅੱਜ ਦੇ ਇਸ ਪ੍ਰੋਗਰਾਮ ਨੂੰ ਤੁਸੀਂ ਫੇਸਬੁੱਕ ਲਾਈਵ ਵੀ ਦੇਖ ਰਹੇ ਹੋ, ਸੁਣ ਰਹੇ ਹੋ।
ਮੇਰੇ ਨਾਲ UK ਤੋਂ ਸਾਡੇ ਜਿਹੜੇ ਗੈਸਟ ਨੇ ਉਹ ਆਏ ਹੋਏ ਨੇ ਸਟੂਡੀਓ ਦੇ ਵਿੱਚ। ਮਨਦੀਪ ਰਾਏ ਢਿੱਲੋਂ ਇਹਨਾਂ ਦਾ ਨਾਮ ਹੈ, ਜਿਨ੍ਹਾਂ ਦੀ ਕਿਤਾਬ ਦਾ ਮੈਂ ਜ਼ਿਕਰ ਕਰਕੇ ਹਟੀ ਹਾਂ ਥੋੜ੍ਹੀ ਦੇਰ ਪਹਿਲਾਂ। ਅਤੇ ਇਹ ਕਿਤਾਬ ਦੇ ਵਿੱਚ ਇਹਨਾਂ ਨੇ 101 ਦੇਸ਼ਾਂ ਦੀਆਂ ਜਿਹੜੀਆਂ ਵੱਖ-ਵੱਖ ਵੈਲਿਊਜ਼ ਨੇ ਉਹਨਾਂ ਨੂੰ ਸ਼ਾਮਿਲ ਕੀਤਾ ਹੈ। ਦਾ ਵੈਲਿਊਜ਼ ਕੰਪਸ ਇਹਨਾਂ ਦੀ ਇਸ ਕਿਤਾਬ ਦਾ ਟਾਈਟਲ ਹੈ। ਡਾਕਟਰ ਮਨਦੀਪ ਰਾਏ ਉਹਨਾਂ ਦੀ ਜਿਹੜੀ PhD ਹੈ, ਮੈਂ ਪਹਿਲਾਂ ਵੀ ਦੱਸ ਕੇ ਹਟੀ ਹਾਂ, ਗਲੋਬਲ ਵੈਲਿਊਜ਼ ਦੇ ਵਿੱਚ ਹੈ। ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਆਕਸਫੋਰਡ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੂੰ ਐਡਮਿਸ਼ਨ ਮਿਲੀ, ਪਰ ਉਹ ਕਿਵੇਂ ਇਹਨਾਂ ਨੇ ਉਹ ਓਪਰਚੁਨਿਟੀ ਜਿਹੜੀ ਮਿਸ ਕਰ ਦਿੱਤੀ। ਉਸ ਤੋਂ ਬਾਅਦ ਹਾਰਵਰਡ ਯੂਨੀਵਰਸਿਟੀ ਗਏ, ਇਹਨਾਂ ਨੇ ਆਪਣੀ MBA ਵੀ ਕੰਪਲੀਟ ਕੀਤੀ ਹੈ। ਇੱਕ ਇੰਟਰਸਟਿੰਗ ਚੀਜ਼ ਇਹ ਹੈ ਕਿ ਜਿਹੜਾ ਬੰਦਾ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੇ ਵਿੱਚ ਮਾਸਟਰਸ ਡਿਗਰੀ ਕਰ ਰਿਹਾ ਹੈ, ਉਹ ਜਿਹੜੀ ਆਪਣੀ PhD ਹੈ ਉਹ ਵੈਲਿਊਜ਼ 'ਤੇ ਕਰ ਰਿਹਾ, ਉਹ ਵੀ ਗਲੋਬਲ ਵੈਲਿਊਜ਼ 'ਤੇ ਕਰ ਰਿਹਾ। ਕਿਸੇ ਇੱਕ ਕੰਟਰੀ ਦੀ ਨਹੀਂ, 2 ਕੰਟਰੀ ਦੀ ਨਹੀਂ, 101 ਦੇਸ਼ਾਂ ਦੀਆਂ ਵੈਲਿਊਜ਼ ਨੂੰ ਡਿਸਕਸ ਕੀਤਾ ਇਹਨਾਂ ਨੇ। ਮਨਦੀਪ, ਬੇਸ਼ੱਕ ਤੁਸੀਂ ਸ਼ੁਰੂ ਦੇ ਵਿੱਚ ਇਹ ਗੱਲ ਦੱਸੀ ਹੈ ਕਿ ਤੁਹਾਡਾ ਵੈਲਿਊਜ਼ ਦੇ ਵਿੱਚ ਇੰਟਰਸਟ ਕਿਵੇਂ ਪਿਆ, ਪਰ ਉਹ ਪਰਸਨ ਜਿਹਦੇ ਦਿਮਾਗ ਦੇ ਵਿੱਚ ਬਿਜ਼ਨਸ ਹੈ, ਉਹ ਪਰਸਨ ਮੀਡੀਆ ਦੇ ਨਾਲ ਵੀ ਜੁੜਿਆ ਹੋਇਆ। ਆਮ ਸਰਪ੍ਰਾਈਜ਼ਡ ਕਿ ਤੁਸੀਂ ਰੇਡੀਓ ਪ੍ਰੋਡਿਊਸਰ ਵੀ ਰਹੇ ਹੋ, ਨਾਲ ਤੁਸੀਂ ਰੋਇਟਰਸ ਟੈਲੀਵਿਜ਼ਨ ਦੇ ਲਈ ਵੀ ਇੱਕ ਪ੍ਰੋਡਿਊਸਰ ਦੇ ਤੌਰ 'ਤੇ ਕੰਮ ਕੀਤਾ। ਇਹ ਕੰਬੀਨੇਸ਼ਨ ਕਿਹੋ ਜਿਹਾ, ਜੇ ਥੋੜ੍ਹਾ ਜਿਹਾ ਇਹਨੂੰ ਤੁਸੀਂ ਦੱਸ ਸਕੋ। ਇਹ ਕਿਤੇ ਇਹ ਤਾਂ ਨਹੀਂ ਸੀ ਕਿ ਜਸਟ ਤੁਸੀਂ ਕੋਸ਼ਿਸ਼ ਕਰ ਰਹੇ ਸੀ ਕਿ ਵੀ ਮੈਂ ਦੇਖਦੀ ਹਾਂ ਮੈਂ ਕਿੱਥੇ ਫਿੱਟ ਹੁੰਦੀ ਹਾਂ, ਜਾਂ ਇਹ ਵੀ ਕਿਸੇ ਵੈਲਿਊ ਦੇ ਕਰਕੇ ਹੀ ਤੁਸੀਂ ਇਹ ਵੱਖ-ਵੱਖ ਥਾਵਾਂ ਦੇ ਉੱਤੇ ਆਪਣਾ ਕੰਮ ਕਰ ਰਹੇ ਸੀ? 100% values based ਹੈ। ਜੇ ਤੁਸੀਂ ਇੱਕ ਪੋਜ਼ੀਟਿਵ ਇੰਪੈਕਟ ਕਰਨਾ ਚਾਹੁੰਦੇ ਆ, then obviously you would be in broadcasting, radio and TV, as a producer and as a broadcaster. So that's why I've been freelancing with the BBC for nearly 20 years. Wow. And I think that ਤੁਸੀਂ ਕਹਿੰਦੇ ਸੀ ਬਿਜ਼ਨਸ ਦੇ ਨਾਲ ਵੈਲਿਊਜ਼ ਕਿੱਦਾਂ ਆ। ਸੋ ਇੱਕ ਕੋਰਸ ਸੀਗਾ ਹਾਰਵਰਡ ਮੈਂ, which is very similar to how can we keep our Harvard students out of prison. ਉਸ ਟਾਈਮ ਮੈਂ Enron ਹੁੰਦਾ ਸੀ, ਜਦੋਂ ਉਹ Enron, when it collapsed, when if you're not careful, whoever you are, ਜੇ ਤੁਸੀਂ no matter how big or small you think you are, you can become corrupt and taken away from your values. And ਜਦੋਂ ਆ ਹੋ ਜਾਂਦਾ ਆ, often you do it in order to progress in your career. And ਜਦੋਂ ਆ ਹੋ ਜਾਂਦਾ ਆ, you are then very vulnerable, very much at risk. So ਜਦੋਂ ਤੁਸੀਂ graduate ਹੁੰਦੇ ਆ, ਤੁਹਾਡੇ ਬਹੁਤ ਹੀ ਜਿੱਦਾਂ ਸ਼ੁੱਧ ambitions ਹੁੰਦੀਆਂ ਆ। And then slowly ਜਦੋਂ ਤੁਸੀਂ ਦੁਨੀਆ 'ਚ ਪੈਂਦੇ ਆ, ਤੁਹਾਨੂੰ ਲੱਗਦਾ ਕਿ ਮੈਨੂੰ ਆਪਣੇ ਐਡੀਟਰ ਲਈ, ਜੇ ਮੈਨੂੰ ਆਪਣੇ ਬੌਸ ਕੇ ਲਈ, ਜੇ ਮੈਨੂੰ ਆਪਣੇ whatever, then I have to make these compromises. And ਹੌਲੀ ਉਸ compromises ਤੁਹਾਡੇ values ਨੂੰ erode ਕਰੀ ਜਾਊਗਾ। And so ਜਿਹੜਾ ਅਸੀਂ values ਕੰਮ ਸ਼ੁਰੂ ਕੀਤਾ ਸੀ, ਮੈਂ 2 professors ਨਾਲ ਸ਼ੁਰੂ ਕੀਤਾ ਸੀ। Ex-professor ਸੀ ਨਿਤਿਨ ਨੋਰੀਆ and ex ਸੀ ਰਾਕੇਸ਼ ਖੁਰਾਨਾ। And ਆ ਕੰਮ ਜਿਹੜਾ values ਦਾ ਕੰਮ ਆ, ਇਤਨਾ powerful ਆ ਕਿ ਹਾਰਵਰਡ ਨੇ decide ਕੀਤਾ, ਜਿਹੜਾ ਨਿਤਿਨ ਨੋਰੀਆ, ਉਹਨੂੰ ਪਹਿਲਾ Indian dean Harvard Business School da baniya because of this values work. And Rakesh Hon is the dean of Harvard University. Just mahine pehla ਉਹਨਾਂ ਦੇ ਨਾਲ ਜਿੱਦਾਂ Harvard ਮੈਂ ਸੀ, ਉਹਨਾਂ ਦੇ ਨਾਲ ਰਹੀ ਸੀਗੀ। And I can see ਕਿ the values with which he operates, or ਜਿੱਦਾਂ it's very admirable. ਉਸ position 'ਚ ਉਹ ਥੇ like ਤੁਹਾਨੂੰ ਲੱਗਦਾ ਹੁੰਦਾ ਹੈ ਕਿ ਤੁਹਾਨੂੰ ਆਪਣੇ values compromise ਕਰਨੇ ਪੈਣੇ ਆ to reach wherever you have to reach, but actually ਜੇ ਤੁਸੀਂ ਆਪਣੇ values ਉੱਪਰ strong ਕਰੋ, you will get even further. Irony ਆਇਆ and ਸਿੱਖਿਆ ਆਇਆ। ਅੱਛਾ, ਮੈਂ ਸਰਪ੍ਰਾਈਜ਼ ਹਾਂ ਇਸ ਗੱਲ ਤੋਂ ਕਿ ਤੁਹਾਡੇ ਇਹ ਦੋਨੋਂ ਜਿਹੜੇ ਗਾਈਡ ਸੀ ਜਾਂ ਜਿਨ੍ਹਾਂ ਦੇ ਨਾਲ ਤੁਸੀਂ ਕੰਮ ਕਰ ਰਹੇ ਸੀ, ਇਹ ਦੋਨੋਂ ਇੰਡੀਅਨ ਓਰੀਜਨ ਦੇ ਸਨ, ਹੈ ਨਾ? ਹਾਂਜੀ। ਇਹਦੀ ਕੋਈ ਖਾਸ ਵਜ੍ਹਾ ਸੀ ਜਾਂ ਇਹ ਨੈਚੁਰਲੀ ਮਤਲਬ ਇਟ ਹੈਪਨਡ? Well, I think ਜੇ ਤੁਸੀਂ Silicon Valley 'ਚ ਦੇਖੋ and think about how many tech companies are being run by Indians, you could say, is this a coincidence? I'm just curious to know. I think it happens because, well, one of them, and Nitin Noria, was running the authentic leadership development class. So they're both organizational behavior leadership professors. And I think just
ਉਹਨਾਂ ਦਾ interest ਸੀ how can we be the best kind of leaders we can. And ਮੇਰਾ interest, I actually joined Harvard for that class. ਅੱਛਾ. And I was really, this is where like I'm completely aligned. So I guess it's just, I think there's something about Indian values that have us think about values more. ਅੱਛਾ ਮਨਦੀਪ, ਇੱਕ ਚੀਜ਼ ਹੋਰ, ਬੇਸ਼ੱਕ ਮੈਂ ਥੋੜ੍ਹਾ ਜਿਹਾ ਆਫ ਦ ਟਰੈਕ ਜਾ ਰਹੀ ਹਾਂ ਤੁਹਾਡੇ ਕੰਮ ਤੋਂ, ਮੇਰੀ ਜ਼ਿਆਦਾ ਇੱਛਾ ਤਾਂ ਇਹ ਹੈ ਕਿ ਮੈਂ ਤੁਹਾਡੀ ਕਿਤਾਬ ਬਾਰੇ ਗੱਲ ਕਰਾਂ, ਪਰ ਫਿਰ ਵੀ ਕਿਉਂਕਿ ਹੁਣ ਆਪਣੀ ਇਹ ਗੱਲ ਚੱਲਣੀ ਸ਼ੁਰੂ ਹੋਈ ਹੈ, ਹੁਣ ਆਪਾਂ ਇੱਥੇ ਵੈਸਟ ਦੇ ਵਿੱਚ ਬੈਠੇ ਹਾਂ। ਹਾਂਜੀ। ਹੁਣ ਸੋਸ਼ਲ ਮੀਡੀਆ ਭਰਿਆ ਪਿਆ ਆ, ਜਿੱਥੇ ਬਹੁਤ ਤਰ੍ਹਾਂ ਦੇ ਲੋਕ ਹੈਗੇ ਆ ਜਿਹੜੇ ਇਨਫਲੂਐਂਸਰ ਬਣੇ ਹੋਏ ਆ, ਜਿਨ੍ਹਾਂ ਦੇ ਵਿੱਚ ਵੱਡੇ ਨਾਮ ਹੈ, ਦੀਪਕ ਚੋਪੜਾ ਹੈ, ਚਾਹੇ ਅਸੀਂ ਗੱਲ ਕਰ ਲੈਂਦੇ ਹਾਂ ਜੇ ਸ਼ੈਟੀ ਦੀ ਵੀ ਗੱਲ ਕਰ ਲੈਂਦੇ ਹਾਂ, ਹੈ ਨਾ, ਇਹਨਾਂ ਦੀ ਆਪਾਂ ਗੱਲ ਕਰ ਰਹੇ ਹਾਂ। ਇਹ ਸਾਰੇ ਇੰਡੀਅਨ ਓਰੀਜਨ ਦੇ ਲੋਕ ਆ। ਜੇ ਥੋੜ੍ਹਾ ਜਿਹਾ ਆਪਾਂ ਡੀਪ ਜਾ ਕੇ ਸਮਝਣ ਦੀ ਕੋਸ਼ਿਸ਼ ਕਰੀਏ, ਚਾਹੇ ਉਹ ਗੁਰਬਾਣੀ ਦੀ ਗੱਲ ਹੋ ਰਹੀ ਹੈ ਜਾਂ ਆਪਣੀ ਜਿਹੜੀ ਹਿੰਦੂ ਆਈਡੀਓਲੋਜੀ ਹੈ ਉਹਦੀ ਗੱਲ ਹੋ ਰਹੀ ਹੈ, ਜਾਂ ਯੋਗਾ ਦੀ ਗੱਲ ਹੋ ਰਹੀ ਹੈ, ਹੁਣ ਇਹ ਸਾਰਾ ਕੁਛ ਵੈਸਟ ਵੱਲ ਨੂੰ ਆ ਰਿਹਾ ਹੈਗਾ, ਪਰ ਇਹ ਥੋੜ੍ਹਾ ਜਿਹਾ ਵੱਖਰੇ ਤਰੀਕੇ ਦੇ ਨਾਲ ਪੇਸ਼ ਕਰ ਰਹੇ ਆ। ਗੱਲਾਂ ਉਹੀ ਨੇ ਜਿਹੜੀਆਂ ਸਾਡੇ ਸਾਧੂ ਸੰਤ ਮਹਾਤਮਾ ਗੁਰੂ ਕਰਦੇ ਆਏ ਆ, ਉਹਨਾਂ ਗੱਲਾਂ ਨੂੰ ਹੁਣ ਇਹ ਲੋਕ ਉਸੇ ਨੌਲੇਜ ਨੂੰ ਸ਼ੇਅਰ ਕਰ ਰਹੇ ਆ, ਕੁਝ ਉਸ ਅੰਦਾਜ਼ ਦੇ ਨਾਲ ਕਿ ਲੋਕਾਂ ਨੂੰ ਹੁਣ ਇਸ ਦੁਨੀਆ ਦੇ ਵਿੱਚ ਇਸ ਅੰਦਾਜ਼ 'ਚ ਸਮਝ ਲੱਗ ਸਕੇ, ਚਾਹੇ ਉਹ ਸੋਸ਼ਲ ਮੀਡੀਆ 'ਤੇ ਉਹਨਾਂ ਨੇ ਆਪਣੇ ਬਲੌਗ ਸ਼ੁਰੂ ਕਰ ਲਏ ਆ, ਚਾਹੇ ਜਿਸ ਤਰੀਕੇ ਦੇ ਨਾਲ ਵੀ ਉਹ ਕਨਵੇ ਕਰ ਰਹੇ ਆ। ਐਂਡ ਜਿਹੜੀਆਂ ਉਹ ਟਿਪੀਕਲ ਸਟਾਈਲ ਸੀ ਕਿ ਜਾ ਕੇ ਤੁਸੀਂ ਗੁਰਦੁਆਰੇ ਦੇ ਵਿੱਚ, ਮੰਦਰ ਦੇ ਵਿੱਚ ਤੁਸੀਂ ਆਪਣੀ ਜਾਂ ਮੌਸਕ ਦੇ ਵਿੱਚ ਜਾ ਕੇ ਐਜੂਕੇਸ਼ਨ ਲੈ ਰਹੇ ਹੋ, ਲੋਕ ਇਹ ਸਮਝ ਰਹੇ ਆ ਕਿ ਹੁਣ ਅਸੀਂ ਆਪਣੇ ਘਰਾਂ ਦੇ ਵਿੱਚ ਬੈਠੇ, ਅਸੀਂ ਆਪਣੇ ਬੈਡਰੂਮ 'ਚ ਬੈਠੇ, ਅਸੀਂ ਡਰਾਇੰਗ ਰੂਮਸ ਦੇ ਵਿੱਚ ਬੈਠੇ, ਲਿਵਿੰਗ ਰੂਮ 'ਚ ਬੈਠੇ, ਜੇ ਇੱਕ ਸੋਸ਼ਲ ਮੀਡੀਆ ਬਲੌਗ ਤੋਂ ਉਹ ਗੱਲ ਸਮਝ ਲੈਂਦੇ ਹਾਂ, ਉਹ ਸ਼ਾਇਦ ਜ਼ਿਆਦਾ ਮੋਰ ਵੈਲਿਊਏਬਲ ਹੈ। ਦੂਜੇ ਪਾਸੇ ਨਾਲ ਨਾਲ ਇਹ ਸਟੱਡੀਜ਼ ਆਉਣੀਆਂ ਸ਼ੁਰੂ ਹੋ ਗਈਆਂ ਕਿ ਲੋਕਾਂ ਨੇ ਹੁਣ ਰਿਲੀਜਨ ਦੇ ਵਿੱਚ ਵਿਸ਼ਵਾਸ ਕਰਨਾ ਬੰਦ ਕਰ ਦਿੱਤਾ, ਯੂਥ ਜਿਹੜਾ ਉਹ ਦੂਰ ਹੁੰਦਾ ਜਾ ਰਿਹਾ, ਪਰ ਇਹਨਾਂ ਲੋਕਾਂ ਦੇ ਨਾਲੋਂ ਜ਼ਿਆਦਾ ਕਨੈਕਟ ਹੋ ਰਿਹਾ। ਇਹ ਸਾਰੀ ਸਿਚੁਏਸ਼ਨ ਨੂੰ ਤੁਸੀਂ ਕਿੱਦਾਂ ਦੇਖਦੇ ਹੋ? So I think many centuries over history, ਅਸੀਂ ਹਮੇਸ਼ਾ ਇੰਡੀਆ ਨੂੰ ਜਾ ਰਹੇ ਹਾਂ for our faith, spiritual, personal growth. Beatles ਵੀ ਗਏ ਸੀਗੇ, Zuckerman ਵੀ ਗਿਆ ਸੀ from Facebook. Like, think about any celebrity, Madonna, Gacy, whoever, they all go and make a pilgrimage to India. So it's not surprising that Indians are the ones that are coming out of India or from wherever they're coming, who understand the way the West consumes and is trying to, instead of everyone having to take a pilgrimage, that's fine, but we know there's a demand and a need for this knowledge. This is why it survived over 4,000 years. ਸੋ ਕੀ ਕਾਰਨ ਹੈ ਕਿ ਲੋਕ ਜਿਹੜੇ ਆ ਉਹ ਉਸ ਟਿਪੀਕਲ ਵੇ ਦੇ ਵਿੱਚ ਐਜੂਕੇਸ਼ਨ ਜਾਂ ਨੌਲੇਜ ਨਹੀਂ ਲੈਣਾ ਚਾਹੁੰਦੇ? This is all over the world. Churches, people are going to churches less. People are going to the mosque less. People are going. This is just. It's not just a mandir or a gurdwara situation. It's all everywhere. over the world. Yeah. But it doesn't mean people are less spiritual or that ਉਹਨਾਂ ਨੂੰ ਪਿਆਸ ਨਹੀਂ ਹੈਗੀ ਅਗਿਆਨ ਲਈ, ਉਹ ਹੈ। But I think that our churches, our gurdwara, our mosques are not necessarily as accessible. ਜੇ ਹੁਣ ਮੇਰੇ ਕੋਲ 2 ਬੱਚੇ ਆ, ਜਦੋਂ ਉਹ ਗੁਰਬਾਣੀ ਸੁਣਦੇ ਆ, ਸ਼ੁੱਧ ਗੁਰਬਾਣੀ ਸੁਣਦੇ ਆ, ਉਹਨੂੰ ਕਿੰਨੀ ਕੁ ਸਮਝ ਆਉਂਦੀ ਆ? So we need some form of bridge between. ਸੋ ਇਹ ਜਿਹੜਾ ਟ੍ਰੈਡੀਸ਼ਨਲ ਸਟਾਈਲ ਬਣਾਏ ਹੋਏ ਆ, ਇਸ ਨੌਲੇਜ ਨੂੰ ਅੱਗੇ ਤੋਰਨ ਦੇ ਲਈ ਲੱਗਦਾ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਚੇਂਜਿਸ ਕਰਨ ਦੀ ਲੋੜ ਹੈਗੀ ਆ? It's not necessarily ਕਿ change ਕਰਨ ਦੀ ਲੋੜ ਆ, it's that we need to find a way to... every generation में दा हुंदी है, right? That we need to find a way to connect. I mean, Gurbani mein, why are there so many languages? Because when our gurus were traveling, especially Guru Nanak, they were making sure that they can connect with the people wherever they went. So it's something that has happened always. Religious ਹੋਣਾ ਤੇ spiritual ਹੋਣਾ, ਇਹਨੂੰ ਕਿੱਦਾਂ ਤੁਸੀਂ ਅਲੱਗ ਕਰਕੇ ਦੇਖਦੇ ਹੋ? Depende to the... Are you religious or spiritual?
ਤੁਸੀਂ 5 ਸਾਲ ਤੁਸੀਂ ਪਾਠ ਕੀਤਾ ਗੁਰਬਾਣੀ ਦਾ ਸਹਿਜ ਪਾਠ ਕੀਤਾ It's the same as you saying ritualistic or not. I would say that religion can sometimes, it depends on the religion, the interpretation kia, but Sikhi is a way of life. Sikhi is most definitely spiritual. ਸੋ ਤੁਸੀਂ ਸਪਿਰਿਚੁਅਲ ਮਹਿਸੂਸ ਕਰਦੇ ਹੋ ਆਪਣੇ ਆਪ ਨੂੰ। ਅੱਛਾ, ਹੁਣ ਕਿਤਾਬ ਦੀ ਗੱਲ ਕਰੀਏ। ਇਹਦੇ ਵਿੱਚ 101 ਦੇਸ਼ਾਂ ਦੇ ਤੁਸੀਂ ਜਿਹੜੀਆਂ ਵੱਖ-ਵੱਖ ਵੈਲਿਊਜ਼ ਹੈ ਉਹਨਾਂ ਨੂੰ ਇਨਕਲੂਡ ਕੀਤਾ ਹੈ। ਜੇ ਥੋੜ੍ਹੇ ਕੰਟੈਂਟ ਇਹਦੇ ਡਿਸਕਸ ਕਰ ਸਕੋ ਕਿ ਚੈਪਟਰ ਵਾਈਜ਼ ਕੀ ਅਵੇਲੇਬਲ ਹੋਏਗਾ, ਜੇ ਸਾਡੇ ਸੁਣਨ ਵਾਲਿਆਂ ਦਾ ਇੰਟਰਸਟ ਹੋਵੇ ਕਿ ਇਹ ਵੈਲਿਊਜ਼ ਕੰਪਸ ਦੇ ਵਿੱਚ ਕੀ ਮਿਲੂਗਾ ਉਹਨਾਂ ਨੂੰ। ਇਹ ਬਹੁਤ ਸੌਖੀ ਹੈ ਡਾਈਜੈਸਟ ਕਰਨ ਲਈ। ਇਹ ਯੋਰ ਐਵਰੇਜ ਕਿਤਾਬ ਨਹੀਂ ਹੈਗੀ ਜਿਹੜੀ ਯੂ ਹੈਵ ਟੂ ਰੀਡ 250 or 350 pages. You can read 2 pages and understand any value that you wish. ਅੱਛਾ। Just the introduction and conclusion ਤੁਹਾਨੂੰ ਦਿਖਾ ਦੂਗੀ ਤੁਹਾਡੇ values ਕੀ ਆ, and then ਤੁਸੀਂ ਉਸ values 'ਚ focus ਕਰ ਸਕਦੇ ਆ, ਤੁਹਾਡੇ 5 core values. And so ਤੁਸੀਂ ਆ ਨਾ ਸੋਚੋ ਕਿ ਮੈਂ ਕਿਤਾਬਾਂ ਪੜ੍ਹਦੇ ਨਹੀਂ, ਅਸੀਂ ਅਸੀਂ ਲੈਣਾ ਕਾਤੇ ਆ, ਸਾਨੂੰ ਜਿੱਦਾਂ ਇੰਨੇ ਬੁੱਕਾਂ ਜਿਹੜੀ ਅਸੀਂ ਪੜ੍ਹੀਆਂ ਨਹੀਂ। This is very, very different. Deliberately it's been written in 2-3 pages. Acha. So, and deliberately a religious book nahi and a academic book nahi hegi. It's very easy and colourful, and it takes you around the world and shows you the values in practice. What is it like when you really practice silence? मैं deliberately hun holi boldi hai and मैं slowly boldi hai. When you go to a cafe, definitely in North America, it feels like there's always music drowning out your own thoughts. You spoke about Jay Shetty and thinking like a monk. There is so much value in giving ourselves a little bit of space and time to sit and be. A country that you don't associate with that is Finland. Otte o actually music londe ni cafe. Otte o even to the students here, o jitam sare katte beat, katte ni rende. They'll get little small studios around and o kalle roge. And even je tusi Helsinki capital city nu jao, otte je tusi kuch gire jave, you'll be able to hear it. Because it is so quiet. Wow. And it's not just bikes, it's just bikes and like your feet. Finland di gal kar Hanji. And they are brilliant at communication. Belle mobile phones, Finland to Nokia, Finland to Nuclear. A lot of the apps, like both kush Finland to Nuclear that you wouldn't imagine, Finland to origin hoya. So when you are able to hear your heartbeat and hear yourself before you're able to hear another, then imagine what the communication kedi level hogi, kitte panchu hogi. So the power of silence is one example of a value. ਤੁਹਾਡੀ life ਕਿੱਦਾਂ transform ਹੋ ਸਕਦੀ ਜੇ ਤੁਸੀਂ just ਆਪਣੇ ਆਪ ਨੂੰ 10 ਮਿੰਟ ਦੇ ਦਿਓ, either in the morning or in the evening, just to be. ਅੱਛਾ, that's one example. ਤੁਸੀਂ ਹੁਣ ਫਿਨਲੈਂਡ ਦੀ ਗੱਲ ਕੀਤੀ ਹੈਗੀ ਆ। Yes. ਜੇ ਸਾਡੇ ਸੁਣਨ ਵਾਲਿਆਂ ਦੇ ਨਾਲ ਤੁਸੀਂ ਸ਼ੇਅਰ ਕਰ ਸਕੋ ਕਿ ਕੈਨੇਡਾ ਦੀ ਵੈਲਿਊ ਕੀ ਹੈ? ਕੈਨੇਡਾ ਦੀ ਵੈਲਿਊ ਹੈ openness, to be open. Openness. Like the mulk dekho, even now if I look out at your windows, it is completely, I can see as far as the mountains, even beyond. You have such a stretch of land. Your horizon goes on and on and on and on. You're vast, right? ਪਰ ਇਹ ਮਨਦੀਪ ਦੇਖੋ, ਇਹ ਵੈਲਿਊਜ਼ ਕਿਸੇ ਨੇ ਲਿਖੀਆਂ ਨਹੀਂ ਹੋਈਆਂ ਕਿ ਕੈਨੇਡਾ ਦੀ ਵੈਲਿਊ ਇਹ ਹੈ। ਇਹ ਅਗੇਨ ਜਿੱਦਾਂ ਤੁਸੀਂ ਪਹਿਲਾਂ ਕਿਹਾ ਸੀ ਕਿ ਤੁਹਾਡੀ ਵੈਲਿਊ ਤੁਹਾਨੂੰ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਉਹਦਾ ਕੈਰੈਕਟਰ, ਤੁਸੀਂ ਉਹਦੀ ਜਿਹੜੀ ਇੰਟਰੈਕਸ਼ਨ ਦਾ ਸਟਾਈਲ ਹੈ, ਉਹ ਦੇਖ ਕੇ ਤੁਸੀਂ ਦੱਸ ਦਿੰਦੇ ਹੋ ਕਿ ਵੀ ਆਹ ਚੀਜ਼ ਇਹ ਕਿਸੇ ਪਰਸਨ ਦੀ ਵੈਲਿਊ ਹੈ ਜਾਂ ਇਹ ਕਿਸੇ ਕੰਟਰੀ ਦੀ ਵੈਲਿਊ ਹੈ। ਤੁਹਾਡਾ ਜਿਹੜੇ ਸੋਰਸਿਸ ਕੀ ਰਹੇ ਹੈਗੇ ਆ ਜਦੋਂ ਤੁਸੀਂ ਇਹ ਐਨਲਿਸਟ ਕਰ ਰਹੇ ਸੀ? ਤੁਸੀਂ ਇਹਨਾਂ ਕੰਟਰੀਜ਼ ਨੂੰ ਵਿਜ਼ਿਟ ਕੀਤਾ ਜਾਂ ਉਹਨਾਂ ਦੇ ਸਕ੍ਰਿਪਚਰਸ ਨੂੰ ਪੜ੍ਹਿਆ ਜਾਂ ਉਹਨਾਂ ਦੇ ਲੋਕਾਂ ਨੂੰ ਮਿਲਿਆ? What was the source of information? All of the above. So there is nowhere that I have written about ਜਿੱਥੇ ਮੈਂ ਆਪ ਨਹੀਂ time spend ਕੀਤਾ। ਅੱਛਾ, ਗਏ ਆ ਤੁਸੀਂ? Yeah, every single one. Yes. Wow. I've been to 186 countries now. I just chose 101 because 101 seemed good and not too overwhelming. Wow. Number one. Number two, Ameri Vaj nahi hegi.
thousands of voices are in this book. Most chapters include the leaders of the country, prime ministers, presidents, etc., and shoe cleaners, artists, creatives, chocolate makers, whomever. Like a whole gamut of people have been interviewed for each and every chapter. ਅੱਛਾ, ਇੰਟਰਵਿਊ ਵੀ ਤੁਸੀਂ ਇਹਦੇ ਵਿੱਚ ਕੀਤੇ ਆ? Both. And then there is obviously a lot of kind of research that human so there's a lot of reading, research, a lot of different elements that have, you know, like I spoke about, understanding the history, the politics, the dynamics, the demography, the psychology, the geography, everything. ਸਾਡੇ ਸੁਣਨ ਵਾਲੇ ਨੇ ਜੇ ਕੋਈ ਡਾਕਟਰ ਮਨਦੀਪ ਹੋਣਾ ਕੋਲੋਂ ਸਵਾਲ ਪੁੱਛਣਾ ਹੈ ਤੇ ਹੁਣੇ ਤੁਸੀਂ ਕਾਲ ਕਰ ਸਕਦੇ ਹੋ 6042040600 604 204 0600 ਤੇ ਗੱਲ ਕਰਕੇ, ਕਿਉਂਕਿ ਅੱਜ ਦੇ ਇਸ ਪ੍ਰੋਗਰਾਮ 'ਚ ਇਹ ਮੇਰੇ ਨਾਲ ਜਦੋਂ ਹੁਣ ਸਟੂਡੀਓ 'ਚ ਬੈਠੇ ਨੇ, ਜਿਹੜੀਆਂ ਗੱਲਾਂ ਅਸੀਂ ਕਰ ਰਹੇ ਹਾਂ ਇਹ ਬਹੁਤ ਇੰਪੋਰਟੈਂਟ ਗੱਲਾਂ ਨੇ। ਮੈਂ ਜਿਹੜੇ ਸਵਾਲ ਤੁਹਾਡੇ ਮਨ 'ਚ ਉਹ ਕੋਈ ਲਟਕਦੇ ਨਾ ਰਹਿ ਜਾਣ। ਸੋ ਮਨਦੀਪ, ਆਪਾਂ ਕਾਲਰਸ ਨੂੰ ਸ਼ਾਮਿਲ ਕਰ ਰਹੇ ਹਾਂ। ਹਾਂਜੀ ਖੁਸ਼ੀਰਾਮ ਜੀ, ਸਵਾਗਤ ਹੈ। ਹੈਲੋ ਬੇਟਾ, ਹਾਊ ਆਰ ਯੂ? ਵੈਰੀ ਗੁੱਡ। ਖੁਸ਼ੀਰਾਮ ਜੀ ਬਾਰੇ ਮੈਂ ਦੱਸਣਾ ਚਾਹੁੰਦੀ ਹਾਂ ਤੁਹਾਨੂੰ, ਇਹ ਸਾਡੇ ਬਹੁਤ ਰੈਗੂਲਰ ਲਿਸਨਰ ਨੇ ਸਾਡੇ। ਇਹ 101 प्लस ਇਹਨਾਂ ਦੀ ਏਜ ਹੋ ਚੁੱਕੀ ਹੈ, ਇੱਕ ਸਦੀ, ਪੂਰੀ ਸਦੀ। ਖੁਸ਼ੀਰਾਮ ਜੀ, ਹਾਂਜੀ। आप ये बातें छोड़ दो। अच्छा, जज मी एज you know what I am or what I say. Age is not a consideration. ਨਹੀਂ, ਮੈਨੂੰ ਖੁਸ਼ੀ ਹੁੰਦੀ ਹੈ ਇਸ ਚੀਜ਼ ਦੀ ਕਿ ਅਸੀਂ ਪੂਰੀ ਦੀ ਪੂਰੀ ਇੱਕ ਸਦੀ ਜਦੋਂ ਸਾਡੇ ਨਾਲ ਬੈਠੀ ਹੋਵੇ, ਅਸੀਂ ਬਹੁਤ ਕੁਝ ਸਿੱਖਦੇ ਹਾਂ ਤੁਹਾਡੇ ਕੋਲੋਂ ਖੁਸ਼ੀਰਾਮ ਜੀ। ਬਜ਼ੁਰਗੀ ਬਸਾਲ ਨੇਸ਼ਟ। ਅੱਛਾ, ਠੀਕ ਹੈ ਜੀ। ਬਜ਼ੁਰਗੀ ਬਸਾਲ ਨੇਸ਼ਟ। ਹਾਂਜੀ, ਮਨਦੀਪ ਜੀ ਨਾਲ ਗੱਲ ਕਰੋ ਤੁਸੀਂ। हाँ, पहले तो मैं आज का जो आपके मिस्टर ढिल्लों हैं, उनकी बात सुन के मेरे को बहुत ही खुशी प्राप्त हुई है जी। इनका जो एम रहा लाइफ में टू बिकम ए वैल्यूअर, ये बहुत ही विशाल चीज है और इसकी बड़ी जरूरत है। इंसान जो है वो सिर्फ प्रोड्यूसर या क्रिएटर ही नहीं है, वो एक वैल्यूअर भी है। ये फ्रॉम द वेरी बिगिनिंग वी हैव बीन जजिंग डिफरेंट वैल्यूज एंड देन अप्रोप्रिएटिंग व्हाट इज मोस्ट अप्रोप्रिएट टू अस। और लेकिन वक्त के साथ इसका वैल्यू जजमेंट का जो इसका ले लिया रोल, वो रिलीजन के हाथ में आ गया। और रिलीजन की वजह से इसमें पहले प्रोग्रेस हुई थी, लेकिन जैसे जैसे ये पुरानी वैल्यूज के साथ ये स्टिक कर गया और जमाने के साथ बदला नहीं, तो उसकी वजह से ये एक हर्डल बनता जा रहा है। और मैं राय में मिसेस मनजीत को, मेरे ख्याल में अगर मैं ठीक हूँ, मनदीप, तो उनका जो ऑक्सफोर्ड में ना जाना बल्कि हार्वर्ड जाना, ये इनकी किस्मत में बढ़िया एक वो रोल रहा है। वहाँ पर प्रोफेसर जॉन ड्यूई, जिन्होंने अमेरिकन मॉडर्न वैल्यूज का जो जन्मदाता है, वो वहाँ प्रोफेसर है और मेरे ख्याल है कि वहाँ की वो वैल्यूज वहाँ पर अभी भी कायम है। ਖੁਸ਼ੀਰਾਮ ਜੀ, ਟਾਈਮ ਆਪਣੇ ਕੋਲ ਥੋੜਾ ਹੈ ਤੇ ਮੈਂ ਬਾਕੀ ਲਿਸਨਰਸ ਨਾਲ ਵੀ ਗੱਲ ਕਰਨੀ ਹੈ। ਮੈਂ ਪਹਿਲਾਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਸੀਂ ਸ਼ਾਮਿਲ ਹੋਏ। ਮਨਦੀਪ ਨੂੰ ਜੇ ਕੋਈ ਹੋਰ ਤੁਸੀਂ ਗੱਲ ਕਹਿਣੀ ਹੋਵੇ, ਆਪਣੇ ਕੋਲ 15 ਸੈਕਿੰਡ ਨੇ। ਹਾਂਜੀ प्लीज। मैं सिर्फ इनको मुबारकबाद देता हूँ कि इन्होंने आज के जमाने में जो हमारी समाज की जरूरत है उसको पूरा किया है। ये एक बड़ा भारी गैप है इन्होंने। और मेरे पास कोई क्वेश्चन नहीं है, बिकॉज इन्होंने जितनी भी बातें करी हैं वो बहुत साफ लैंग्वेज में और साधारण तौर पर बयान करी हैं, जो मेरे दिल को अपील करती हैं, और मैं इनके साथ पूरी तरह से सहमत हूँ। बहुत बहुत शुक्रिया, थैंक यू सो मच। थैंक यू जी। गुरिंदर सिंह जी। गुरिंदर जी, हाँ जी गुरिंदर जी, ਤੁਸੀਂ ਆਨ 에ਅਰ ਹੋ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਹਾਂਜੀ, ਮੈਂ ਤਾਂ ਜਿੱਦਾਂ ਐਕਚੁਅਲੀ ਅਨਫੋਰਚੂਨੇਟਲੀ ਮੈਂ ਹੁਣੇ ਹੀ ਰੇਡੀਓ ਲਾਇਆ ਸੀ 5-7 ਮਿੰਟ ਪਹਿਲਾਂ ਹੀ, ਪਰ ਮੈਂ ਜਿਹੜੀ ਡਾਕਟਰ ਸਾਹਿਬ ਦੀ ਗੱਲ ਪਿਕ ਕੀਤੀ ਵੀ ਜਿਹੜਾ ਅੱਜ ਕੱਲ੍ਹ ਜਿਹੜਾ ਲਿੰਕ ਟੁੱਟਾ ਆ ਵੀ ਲੈਂਗੁਏਜ ਦੇ ਕਰਕੇ, ਜੇ
ਸਿੱਖ ਧਰਮ ਜਿਹੜੀ ਬਾਣੀ ਆ ਉਹਦੇ ਨਾਲ ਲਿੰਕ ਟੁੱਟਾ ਆ, ਉਹਦੇ ਬਾਰੇ ਮੈਂ ਗੱਲ ਕਰਨੀ ਚਾਹੁੰਦਾ ਸੀ। ਪਹਿਲਾਂ ਤਾਂ ਮੈਂ ਜਦੋਂ ਮੇਰਾ ਜਿਹੜਾ ਆਪਣਾ ਸੋਚ ਆ ਉਹ ਆਪੇ ਹੀ, ਜੇ ਤੁਸੀਂ ਜਿੱਦਾਂ ਕਈ ਬੰਦੇ ਧਰਮ ਨੂੰ ਰੱਬ ਨੂੰ ਮੰਨਦੇ ਆ ਕਿ ਨਹੀਂ ਮੰਨਦੇ, ਮੰਨ ਲਓ ਤੁਸੀਂ, ਮੈਂ ਸੋਚਦਾ ਹੁੰਦਾ ਵੀ ਜੇ ਤੁਸੀਂ ਰੱਬ ਨੂੰ ਮੰਨ ਲੈਂਦੇ ਆ ਵੀ ਰੱਬ ਹੈਗਾ, ਰੱਬ ਐਗਜ਼ਿਸਟ ਕਰਦਾ, ਤੇ ਉਹਦੇ ਵਿੱਚ ਕੋਈ ਨੁਕਸਾਨ ਨਹੀਂ ਹੈਗਾ। ਅੱਛਾ। ਤੇ ਉਹਦੇ ਵਿੱਚ ਤੁਹਾਡਾ ਕੋਈ ਨੁਕਸਾਨ ਨਹੀਂ। ਮੈਂ ਕਈ ਵਾਰ ਸੋਚ ਕੇ ਦੇਖਿਆ ਵੀ ਕੀ ਨੁਕਸਾਨ ਹੋ ਸਕਦਾ, ਮੈਨੂੰ ਲੱਗਾ ਨਹੀਂ ਵੀ ਕੋਈ ਉਹਦੇ ਵਿੱਚ ਕੋਈ ਨੁਕਸਾਨ ਆ। ਤੇ ਬਾਣੀ ਤੁਹਾਡੀ ਹੈਲਪ ਤਾਂ ਹੀ ਕਰ ਸਕਦੀ ਆ ਜੇ ਤੁਸੀਂ ਰੱਬ ਨੂੰ ਮੰਨਦੇ ਆ। ਇਜ਼ ਦੈਟ ਰਾਈਟ ਮਨਦੀਪ? ਤੁਸੀਂ ਇਹੀ ਸੋਚਦੇ ਹੋ? ਕਹਿੰਦੇ ਬਾਣੀ ਤੁਹਾਡੀ ਹੈਲਪ ਤਾਂ ਹੀ ਕਰ ਸਕਦੀ ਆ ਜੇ ਤੁਸੀਂ ਰੱਬ ਦੀ ਐਗਜ਼ਿਸਟੈਂਸ ਨੂੰ ਮੰਨਦੇ ਹੋ। I think Bani helps you. That's a big question. Yeah, that's a big question. I don't see it as a question. I think Bani helps you no matter what. Any spiritual text actually helps no matter which side of the fence you sit on. You know, like there are 101, I hope no one takes offense to this or to anything I've said, but there are 101 names for Prophet Muhammad. They are all values. Mercy, compassion, the most generous, the most benevolent, etc. All of that will be helpful whether you believe or not. Right? They're just the words. There's a new practice that started this year, which we started, which was as the new year began, give your year a name. Acha. A value, joy, creativity, happiness. Even if you just give it the name, any word, any values-based word, toda sara saal will be different because you do that. So there's no harm in it. There's no harm in it. And I love the way Kushiram, I love how he spoke. Yeah, that was a very, beautiful. ਵਾਕਈ ਇਸ ਵੇਲੇ ਇੱਕ ਕਮਰਸ਼ੀਅਲ ਬ੍ਰੇਕ ਮੈਨੂੰ ਲੈਣੀ ਪੈਣੀ ਆ ਅਤੇ ਖਬਰਾਂ ਦਾ ਇੱਕ ਬੁਲੇਟਿਨ ਹੋਏਗਾ। ਉਸ ਤੋਂ ਬਾਅਦ ਆਪਣੇ ਕੋਲ 10-12 ਮਿੰਟ ਹੋਰ ਹੋਣਗੇ ਮਨਦੀਪ ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ। ਮੈਂ ਇੱਕ ਬੇਨਤੀ ਤੁਹਾਨੂੰ ਜ਼ਰੂਰ ਕਰਦੀ ਹਾਂ ਕਿ ਜੇ ਇਹਨਾਂ ਦੀ ਨੌਲੇਜ ਦਾ ਆਪਾਂ ਲਾਹਾ ਲੈਣਾ, ਕਿਉਂਕਿ ਆਪਾਂ ਜਦੋਂ ਗੱਲਾਂ ਬਾਤਾਂ ਕਰਦੇ ਹਾਂ ਕੋਈ ਵੀ ਆਪਾਂ ਟੌਪਿਕ ਸ਼ੁਰੂ ਕਰ ਲੈਂਦੇ ਹਾਂ, ਤੁਹਾਨੂੰ ਪੂਰਾ ਮੌਕਾ ਮਿਲਦਾ ਆਪਣੀ ਗੱਲ ਕਹਿਣ ਦਾ। ਪਰ ਜੇ ਕੋਈ ਸਪੈਸੀਫਿਕ ਸਵਾਲ ਹੈਗਾ ਜਾਂ ਤੁਹਾਨੂੰ ਲੱਗਦਾ ਕਿ ਇਹਨਾਂ ਦੇ ਕੋਲੋਂ ਤੁਸੀਂ ਕੋਈ ਹੋਰ ਇਨਫੋਰਮੇਸ਼ਨ ਕਢਵਾ ਸਕਦੇ ਹੋ, ਉਹ ਗੱਲ ਤੁਸੀਂ ਜ਼ਰੂਰ ਪੁੱਛਿਓ। ਇਹ ਖਬਰਾਂ ਦੇ ਇੱਕ ਬੁਲੇਟਿਨ ਤੋਂ ਬਾਅਦ। ਦਲੇਰ, ਸਿਰੜੀ, ਸੂਝਵਾਨ ਅਤੇ ਅਣਥੱਕ ਅਜਿਹੇ ਗੁਣਾਂ ਨਾਲ ਲੋਕ ਵਕੀਲ ਬ੍ਰਿਜ ਮੋਹਨ ਦਾ ਵਰਣਨ ਕਰਦੇ ਹਨ। ਇਮੀਗ੍ਰੇਸ਼ਨ ਜਾਂ ਕ੍ਰਿਮੀਨਲ ਲਾਅ ਕੇਸਿਸ ਵਿੱਚ ਇਨਸਾਫ ਤੁਹਾਡਾ ਨਿੱਜੀ ਹੱਕ ਹੈ। ਇਸ ਹੱਕ ਨੂੰ ਗਵਾ ਨਾ ਦਿਓ। ਕਾਲ ਯੂਰ ਓਨ ਲਾਇਰ, ਵੀ ਆਰ ਓਨਲੀ ਅ ਫੋਨ ਕਾਲ ਅਵੇ। ਇੰਗਲੈਂਡ ਤੋਂ ਵਕਾਲਤ ਪਾਸ, ਪੰਜਾਬੀਆਂ ਦਾ ਮਾਣ ਤੇ ਮਸ਼ਹੂਰ ਪਿੰਡ ਰਾਏਕੋਟ ਦੀ ਸ਼ਾਨ। ਪਿਛਲੇ 3 ਦਹਾਕਿਆਂ ਤੋਂ ਕੋਰਟ ਕਚਹਿਰੀ ਦੇ ਮੰਨੇ ਪਰਮੰਨੇ ਤਜਰਬੇਕਾਰ ਤੇ ਧੜਲੇਦਾਰ ਵਕੀਲ ਬ੍ਰਿਜ ਮੋਹਨ ਆਫ ਬ੍ਰਿਜ ਮੋਹਨ ਐਂਡ ਐਸੋਸੀਏਟਸ। ਫੋਨ 6045980988 604 598 0988। ਵਕੀਲ ਬ੍ਰਿਜ ਮੋਹਨ। ਸਰੀ ਰੈਜ਼ੀਡੈਂਟਸ ਨੇ ਦਿੱਤੇ ਵੋਟ, ਡਗ ਮਕਲਮ ਨੇ ਦਿੱਤੇ ਰਿਜ਼ਲਟਸ। ਚਾਹੇ ਗੱਲ ਹੋਵੇ 84th ਰੋਡ ਕਨੈਕਟਰ ਦੀ, ਨਿਊਟਨ ਵਿੱਚ ਨਵੇਂ ਕਮਿਊਨਿਟੀ ਸੈਂਟਰ ਦੀ, ਜਾਂ ਨਿਊਟਨ ਐਥਲੈਟਿਕ ਪਾਰਕ ਵਿੱਚ BC ਦੇ ਸਭ ਤੋਂ ਵੱਡੇ ਵਾਕਿੰਗ ਟਰੈਕ ਦੀ ਗੱਲ ਹੋਵੇ, ਡਗ ਗੈਟਸ ਇਟ ਡਨ। ਅਤੇ ਆਉਂਦੇ ਸਾਲਾਂ ਵਿੱਚ ਇਨਫਰਾਸਟ੍ਰਕਚਰ ਅਤੇ ਅਫੋਰਡੇਬਲ ਹਾਊਸਿੰਗ ਦਾ ਨਿਰਮਾਣ ਕੀਤਾ ਜਾਏਗਾ। ਵੋਟ ਕਰੋ ਰਿਜ਼ਲਟਸ ਦੇਣ ਵਾਲਿਆਂ ਨੂੰ, ਨਾ ਕਿ ਵਾਅਦਾ ਕਰਨ ਵਾਲਿਆਂ ਨੂੰ। 15 ਅਕਤੂਬਰ ਨੂੰ ਡਗ ਮਕਲਮ ਅਤੇ ਸੇਫ ਸਰੀ ਕੋਲੀਸ਼ਨ ਨੂੰ ਵੋਟ ਪਾ ਕੇ ਰੀ-ਇਲੈਕਟ ਕਰੋ। Authorized by financial agent Katie Young. info@safesurreycollision.ca। ਆਪਣੇ ਅਤੇ ਆਪਣੇ ਪਿਆਰਿਆਂ ਨੂੰ ਕਿਸੇ ਵੀ ਵੇਲੇ ਕੋਈ ਵੀ ਤੋਹਫਾ ਦੇਣਾ ਹੋਵੇ ਤਾਂ ਯਾਦ ਰੱਖੋ ਮਦਰ ਇੰਡੀਆ ਦਾ ਹਰਬਲ ਹੇਅਰ ਡਾਈ ਸ਼ੈਂਪੂ। ਹੁਣ 5 ਵੱਖੋ-ਵੱਖਰੇ ਰੰਗਾਂ ਵਿੱਚ, ਨੈਚੁਰਲ ਬਲੈਕ, ਡਾਰਕ ਬ੍ਰਾਊਨ ਲਾਈਟ, ਮਹੋਗਨੀ ਅਤੇ ਚੈਸਟਨਟ। ਮਦਰ ਇੰਡੀਆ ਕੋਲ ਇਨ ਸਟੋਰ 2000 ਤੋਂ ਵੀ ਵਧੇਰੇ ਹਰਬਲ ਪ੍ਰੋਡਕਟਸ ਹਨ। ਮਦਰ ਇੰਡੀਆ ਦੀਆਂ ਹਨ ਪੂਰੀ ਦੁਨੀਆ ਵਿੱਚ ਓਵਰ 250 ਲੋਕੇਸ਼ਨਸ। ਮਦਰ ਇੰਡੀਆ ਏਜੰਟ ਬਣਨ ਲਈ ਅੱਜ ਹੀ ਕਾਲ ਕਰੋ ਨਰੇਸ਼ ਸ਼ੁਕਲਾ ਨੂੰ 6044306072 ਤੇ ਜਾਂ ਪਹੁੰਚੋ 6649 ਮੇਨ ਸਟਰੀਟ ਵੈਨਕੂਵਰ। ਯਾਦ ਰੱਖੋ 604 430 6072। ਮਮ, ਮੈਂ ਤੁਹਾਨੂੰ ਕਿਹਾ ਸੀ ਮੈਂ ਵਿਆਹ ਲਈ ਇੰਡੀਅਨ ਜੁਐਲਰੀ ਨਹੀਂ ਲੈਣੀ। ਮਹਿੰਦਰਾ ਜੁਐਲਰਸ ਹੈ ਪੁੱਤ, ਤੂੰ ਅੰਦਰ ਚੱਲ ਕੇ ਤਾਂ ਦੇਖ। Whatever. Oh my God, Mom! What a beautiful store. Look at those earrings. Oh, diamond necklace set देखो. Bracelets देखे तुसी? ਚਾਂਜਰਾਂ ਕਿੰਨੀਆਂ ਸੋਹਣੀਆਂ। ਰੁਕ ਜਾ ਗੱਲ ਤਾਂ ਕਰ ਲਈਏ। Mom, ring ਸੇ ਤਾਂ ਲੈ। ਸ਼ਹਿਰ ਵਿੱਚ ਬੈਸਟ ਮੀਨਾਕਾਰੀ ਤੇ ਹਾਈ ਐਂਡ ਜੁਐਲਰੀ ਲਈ ਪਹੁੰਚੋ ਮਹਿੰਦਰਾ ਜੁਐਲਰਸ, ਪਾਇਲ ਬਿਜ਼ਨਸ ਸੈਂਟਰ ਵਿਖੇ। ਕਾਲ ਕਰੋ 6045438900 ਜਾਂ WhatsApp ਕਰੋ 6049161010 ਤੇ। Mahindra Jewelers, jewelry for generations.
ਹੈਲੋ ਤੁਸੀਂ ਕਿੱਥੇ ਹੋ? ਕੰਮ ਤੇ ਆ ਯਾਰ, ਦੱਸ। ਮੇਰੀ ਗੱਡੀ ਦਾ ਨਾ 132 ਸਟਰੀਟ ਤੇ 78 ਐਵੇਨਿਊ ਤੇ ਛੋਟਾ ਜਿਹਾ ਕੋਲੀਜਨ ਹੋ ਗਿਆ। ਕੁਝ ਨਹੀਂ ਸਮਝ ਆ ਰਿਹਾ ਮੈਂ ਕਿੱਥੇ ਲੈ ਕੇ ਜਾਵਾਂ। ਨਾਲੇ ਮੈਨੂੰ ਤਾਂ ਇੱਥੇ ਸਭ ਕੁਝ ਬਲੈਕ ਐਂਡ ਵਾਈਟ ਨਜ਼ਰ ਆ ਰਿਹਾ। ਦੇਖ, ਪਹਿਲੀ ਗੱਲ ਤਾਂ ਰੱਬ ਨੇ ਬਚਾ ਕਰਤਾ, ਠੀਕ ਹੈ। ਨਾਲੇ ਜੋ ਤੈਨੂੰ ਬਲੈਕ ਐਂਡ ਵਾਈਟ ਨਜ਼ਰ ਆ ਰਿਹਾ ਹੈ ਨਾ, ਉਹ ਲਾਜ਼ਮੀ ਬਲੈਕ ਐਂਡ ਵਾਈਟ ਆਟੋ ਬੋਡੀ ਦਾ ਸਾਈਨ ਹੋਣਾ ਆ। ਸੋ ਗੱਡੀ ਬਲੈਕ ਐਂਡ ਵਾਈਟ ਆਟੋ ਬੋਡੀ ਤੇ ਲੈ ਜਾ। ਬਲੈਕ ਐਂਡ ਵਾਈਟ ਆਟੋ ਬੋਡੀ ICBC accredited ਅਤੇ ਫੁੱਲ ਸਰਵਿਸ ਆਟੋ ਬੋਡੀ ਸ਼ਾਪ ਹੈ। ਪਹੁੰਚੋ 132 ਅਤੇ 78 ਐਵੇਨਿਊ ਸਰੀ। ਕਾਲ 6045030988। ਬਲੈਕ ਐਂਡ ਵਾਈਟ ਆਟੋ ਬੋਡੀ। ਘਰ ਦਾ ਐਕਸਟੀਰੀਅਰ ਤੁਹਾਡੇ ਘਰ ਨੂੰ ਖੂਬਸੂਰਤ ਬਣਾਉਣ ਲਈ ਅਹਿਮ ਭੂਮਿਕਾ ਨਿਭਾਉਂਦਾ ਹੈ। ਇਸੇ ਲਈ ਰਿਲਾਇੰਸ ਵਾਈਨਲ ਡੈਕਿੰਗ ਦੀ ਪ੍ਰੋਫੈਸ਼ਨਲ ਟੀਮ ਨੂੰ ਚੁਣੋ। ਕੋਲੋਨਾ, ਕੈਮਲੂਪਸ, ਵੈਂਕੂਵਰ ਆਈਲੈਂਡ ਜਾਂ ਪੂਰੇ BC ਵਿੱਚ ਕਿਸੇ ਵੀ ਤਰ੍ਹਾਂ ਦੀ ਵਾਈਨਲ ਡੈਕਿੰਗ, ਡਾਊਨ ਪਾਈਪ, ਸੋਫਿਟਸ ਅਤੇ ਸਾਈਡਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਰਿਲਾਇੰਸ ਡੈਕਿੰਗ ਵਾਲਿਆਂ ਨੂੰ ਸੰਪਰਕ ਕਰੋ। ਲੋਅਰ ਮੇਨਲੈਂਡ ਵਿੱਚ ਆਪਣੇ 10 ਸਾਲਾਂ ਦੇ ਤਜਰਬੇ ਨਾਲ ਰਿਲਾਇੰਸ ਵਾਈਨਲ ਡੈਕਿੰਗ ਹੁਣ ਇੰਸਟਾਲਰ ਇਹਨਾਂ ਤੋਂ ਮਟੀਰੀਅਲ ਵੀ ਖਰੀਦ ਸਕਦੇ ਹਨ। ਜਾਣਕਾਰੀ ਲਈ ਕਾਲ 778 241 9206 778 2419206। ਜੇਕਰ ਤੁਸੀਂ ਇੰਸ਼ੋਰੈਂਸ ਨੂੰ ਲੈ ਕੇ ਸੋਚ ਵਿੱਚ ਹੋ, ਸਟਾਪ ਥਿੰਕਿੰਗ ਐਂਡ ਟਰਸਟ ਥਿੰਕ ਇੰਸ਼ੋਰੈਂਸ। ਥਿੰਕ ਇੰਸ਼ੋਰੈਂਸ ਦੇ ਪ੍ਰਵਿੰਦਰ ਸਿੰਘ ਥਿੰਦ ਕ੍ਰਿਟੀਕਲ ਇਲਨੈਸ, ਲਾਈਫ, ਡਿਸੇਬਿਲਿਟੀ ਇੰਸ਼ੋਰੈਂਸ ਅਤੇ RSP ਬਾਰੇ ਸਹੀ ਅਤੇ ਇਮਾਨਦਾਰ ਸਲਾਹ ਦਿੰਦੇ ਹਨ। ਹੁਣ ਟਰਮ ਇੰਸ਼ੋਰੈਂਸ ਦੇ ਬੈਸਟ ਰੇਟਸ ਅਤੇ ਸੁਪਰਵੀਜ਼ਾ ਦੇ ਬੈਸਟ ਕਵਰੇਜ ਲਈ ਅਤੇ ਬੈਸਟ ਰੇਟਸ ਲਈ ਕਾਲ ਕਰੋ ਪ੍ਰਵਿੰਦਰ ਸਿੰਘ ਥਿੰਦ ਨੂੰ। ਮੰਥਲੀ ਪੇਮੈਂਟਸ ਵੀ ਉਪਲਬਧ ਹਨ। 24 ਘੰਟੇ 7 ਦਿਨ ਪ੍ਰਾਈਸ ਐਸਟੀਮੇਟ ਚੈੱਕ ਕਰਨ ਵਾਸਤੇ ਥਿੰਕ ਇੰਸ਼ੋਰੈਂਸ ਦੀਆਂ ਆਨਲਾਈਨ ਸਰਵਿਸਿਜ਼ ਦਾ ਲਾਭ ਉਠਾਓ। thinkinsurance.ca ਤੇ ਜਾ ਕੇ ਇੰਸਟੈਂਟ ਆਨਲਾਈਨ ਕੋਡ ਹਾਸਲ ਕਰੋ। ਪ੍ਰਵਿੰਦਰ ਸਿੰਘ ਥਿੰਦ 604 828 7213 6048287213 thinkinsurance.ca। Unmasking the truth, discussing point of views, one voice, one station, Shere Punjab Radio, AM 600। ਸ਼ੇਰੀ ਪੰਜਾਬ AM 600 ਵਿੱਚ ਤੁਹਾਡਾ ਸਵਾਗਤ ਹੈ। ਪੇਸ਼ ਹਨ ਇਸ ਵੇਲੇ ਦੀਆਂ ਕੁਝ ਖਾਸ ਖਬਰਾਂ। ਸਰੀ ਦੇ ਗਿਲਫਰਡ ਏਰੀਏ 'ਚ ਐਤਵਾਰ ਅੱਧੀ ਰਾਤ ਵਾਪਰੀ ਗੋਲੀਬਾਰੀ ਦੀ ਵਾਰਦਾਤ ਵਿੱਚ RCMP ਦੁਆਰਾ ਇੱਕ ਨੂੰ ਗੰਭੀਰ ਸੱਟਾਂ ਦੇ ਚੱਲਦੇ ਹਸਪਤਾਲ ਪਹੁੰਚਾਇਆ ਗਿਆ। 80 ਐਵਨਿਊ ਦੇ ਬਲਾਕ 16200 ਤੇ ਵਾਪਰੀ ਇਸ ਵਾਰਦਾਤ ਦਾ ਸ਼ੱਕੀ ਅਜੇ ਤੱਕ ਪੁਲਿਸ ਦੀ ਗ੍ਰਿਫਤ ਵਿੱਚੋਂ ਬਾਹਰ ਦੱਸਿਆ ਜਾ ਰਿਹਾ ਹੈ। ਸਰੀ RCMP ਦੁਆਰਾ ਮਾਮਲੇ ਦੀ ਜਾਂਚ ਫਿਲਹਾਲ ਬਹੁਤ ਹੀ ਸ਼ੁਰੂਆਤੀ ਪੜਾਵਾਂ ਤੇ ਦੱਸੀ ਗਈ। ਵੀਕਐਂਡ ਦੌਰਾਨ ਕਲੋਨਾ ਵਿੱਚ ਨਸ਼ੀਲੇ ਪਦਾਰਥਾਂ ਦੀ ਓਵਰਡੋਜ਼ ਕਾਰਨ 5 ਮੌਤਾਂ ਹੋਈਆਂ ਹਨ। ਕਲੋਨਾ RCMP ਅਧਿਕਾਰੀ ਇਹਨਾਂ 5 ਓਵਰਡੋਜ਼ ਡੈਥਸ ਵਿੱਚ ਸੰਬੰਧ ਸਥਾਪਿਤ ਕਰਨ ਲਈ ਜਾਂਚ ਕਰ ਰਹੇ ਹਨ। ਪੁਲਿਸ ਨੇ ਦੱਸਿਆ ਕਿ ਮਹਿਜ਼ 9 ਘੰਟਿਆਂ ਦਰਮਿਆਨ ਉਹਨਾਂ ਨੂੰ ਡਰੱਗ ਪੋਇਜ਼ਨਿੰਗ ਦੀਆਂ 3 ਕਾਲਾਂ ਮਿਲੀਆਂ, ਜਿਸ ਵਿੱਚ ਕੁੱਲ 5 ਲੋਕਾਂ ਦੀ ਮੌਤ ਹੋਈ ਹੈ। ਮਰਨ ਵਾਲਿਆਂ 5 ਦੀ ਉਮਰ 30 ਵਰ੍ਹਿਆਂ ਦੇ ਨੇੜੇ ਦੱਸੀ ਗਈ। RCMP ਅਧਿਕਾਰੀਆਂ ਨੇ ਮੌਤਾਂ ਤੋਂ ਬਾਅਦ ਇੱਕ ਟਵੀਟ ਕਰ ਨਸ਼ਾ ਵਰਤਣ ਵਾਲਿਆਂ ਨੂੰ ਸਾਵਧਾਨ ਕੀਤਾ ਸੀ ਕਿ ਸ਼ਹਿਰ ਦੀਆਂ ਗਲੀਆਂ ਵਿੱਚ ਜ਼ਹਿਰੀਲੇ ਨਸ਼ੀਲੇ ਪਦਾਰਥ ਘੁੰਮ ਰਹੇ ਹਨ। ਇਹਨਾਂ ਪਦਾਰਥਾਂ ਦਾ ਸੇਵਨ ਕਰਨ ਵਾਲਿਆਂ ਨੂੰ ਇਹਤਿਆਤ ਵਰਤਣ ਦੀ ਸਲਾਹ ਦਿੱਤੀ ਗਈ ਸੀ। ਵੀਕਐਂਡ ਦੌਰਾਨ ਅਟਲਾਂਟਿਕ ਕੈਨੇਡਾ ਵਿੱਚ ਆਏ ਫਿਓਨਾ ਨਾਮਕ ਭਿਅੰਕਰ ਤੂਫਾਨ ਕਾਰਨ ਨੋਵਾ ਸਕੋਸ਼ੀਆ, ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਸਮੇਤ ਪ੍ਰਿੰਸ ਐਡਵਰਡ ਆਈਲੈਂਡ ਵਿੱਚ ਭਾਰੀ ਨੁਕਸਾਨ ਹੋਇਆ ਹੈ। ਇਹਨਾਂ ਸੂਬਿਆਂ ਦੀਆਂ ਸਰਕਾਰਾਂ ਦੁਆਰਾ ਫੈਡਰਲ ਸਰਕਾਰ ਤੋਂ ਮਿਲਟਰੀ ਸਹਾਇਤਾ ਦੀ ਬੇਨਤੀ ਕੀਤੀ ਜਾਣ ਤੋਂ ਬਾਅਦ ਕੈਨੇਡੀਅਨ ਆਰਮਡ ਫੋਰਸਿਸ ਤੇ ਹਜ਼ਾਰਾਂ ਹੀ ਦਸਤੇ ਰਾਹਤ ਕਾਰਜਾਂ ਨੂੰ ਅੰਜਾਮ ਦੇਣ ਲਈ ਤਾਇਨਾਤ ਕਰ ਦਿੱਤੇ ਗਏ ਹਨ। ਉਧਰ ਰੂਸ ਦੇ ਇਜੇਵਸਕ ਸ਼ਹਿਰ ਦੇ ਇੱਕ ਸਕੂਲ ਵਿੱਚ ਸੋਮਵਾਰ ਨੂੰ ਇੱਕ ਬੰਦੂਕਧਾਰੀ ਨੇ ਗੋਲੀਬਾਰੀ ਕੀਤੀ ਹੈ, ਜਿਸ ਘਟਨਾ ਵਿੱਚ 13 ਲੋਕਾਂ ਦੀ ਮੌਤ ਹੋਈ ਹੈ। ਦੱਸਿਆ ਜਾ ਰਿਹਾ ਕਿ ਇਸ ਦੌਰਾਨ 20 ਲੋਕ ਜ਼ਖਮੀ ਪਾਏ ਗਏ। ਮਰਨ ਵਾਲਿਆਂ ਵਿੱਚ 7 ਵਿਦਿਆਰਥੀ ਦੱਸੇ ਜਾ ਰਹੇ ਹਨ ਅਤੇ ਇਹਨਾਂ ਸਾਰਿਆਂ ਦੀ ਉਮਰ 11 ਸਾਲਾਂ ਤੋਂ ਘੱਟ ਦੱਸੀ ਗਈ ਹੈ। ਇਸ ਤੋਂ ਇਲਾਵਾ ਸਕੂਲ ਦੇ 2 ਅਧਿਆਪਕ ਅਤੇ 2 ਸੁਰੱਖਿਆ ਗਾਰਡ ਵੀ ਮਾਰੇ ਗਏ ਹਨ। ਮੀਡੀਆ ਰਿਪੋਰਟਾਂ ਮੁਤਾਬਿਕ ਇਜੇਵਸਕ ਸ਼ਹਿਰ ਰੂਸ ਦੀ ਰਾਜਧਾਨੀ ਮਾਸਕੋ ਤੋਂ 960 ਕਿਲੋਮੀਟਰ ਦੂਰ ਹੈ ਅਤੇ ਇਹ ਖੇਤਰ ਉਦਯੋਗਿਕ ਹੱਬ ਵਜੋਂ ਜਾਣਿਆ ਜਾਂਦਾ ਹੈ। ਉੱਥੋਂ ਦੇ ਗਵਰਨਰ ਨੇ ਦੱਸਿਆ ਕਿ ਇਹ ਘਟਨਾ ਸਕੂਲ ਸ਼ੁਰੂ ਹੋਣ ਤੋਂ ਤੁਰੰਤ ਬਾਅਦ ਵਾਪਰੀ ਸੀ, ਜਿਸ ਦੌਰਾਨ ਇੱਕ ਬੰਦੂਕਧਾਰੀ ਅਣਪਛਾਤੇ ਵਿਅਕਤੀ ਨੇ ਸਕੂਲ ਵਿੱਚ ਦਾਖਲ ਹੋ ਕਲਾਸਿਸ ਵਿੱਚ ਜਾ ਰਹੇ ਬੱਚਿਆਂ ਉੱਪਰ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਸਨ। ਦੱਸਿਆ ਜਾ ਰਿਹਾ ਹੈ ਕਿ ਸਿਕਿਉਰਿਟੀ ਗਾਰਡਸ ਦੁਆਰਾ ਹਮਲਾਵਰ ਨੂੰ ਘੇਰੇ ਜਾਣ ਤੋਂ ਬਾਅਦ ਉਕਤ ਹਮਲਾਵਰ ਨੇ ਆਪਣੇ ਆਪ ਨੂੰ ਆਪੇ ਗੋਲੀ ਮਾਰ ਲਈ ਸੀ। ਸ਼ੇਰੇ ਪੰਜਾਬ AM 600 ਤੋਂ ਖਬਰਾਂ ਦਾ ਇਹ ਬੁਲੇਟਿਨ ਇੱਥੇ ਹੀ ਸਮਾਪਤ ਹੁੰਦਾ ਹੈ। ਹੁਣ ਸਰਬਰਾਜ ਸਿੰਘ ਕਾੜੋ ਨੂੰ ਦਿਓ ਇਜਾਜ਼ਤ। ਧੰਨਵਾਦ। ਸ਼ੇਰੇ ਪੰਜਾਬ ਰੇਡੀਓ ਦੇ ਸਰੋਤਿਆਂ ਲਈ ਖਾਸ ਜਾਣਕਾਰੀ। 29 ਸਤੰਬਰ ਨੂੰ AM 600 ਵੱਲੋਂ ਕਿਡਨੀ ਫਾਊਂਡੇਸ਼ਨ ਆਫ ਕੈਨੇਡਾ ਵਾਸਤੇ ਇੱਕ ਰੇਡੀਓਥੌਨ ਦਾ ਆਯੋਜਨ ਕੀਤਾ ਜਾ ਰਿਹਾ ਹੈ। ਸਵੇਰੇ 7 ਵਜੇ ਤੋਂ ਸ਼ਾਮ 7 ਵਜੇ ਤੱਕ ਹੋਣ ਵਾਲੀ ਇਸ ਰੇਡੀਓਥੌਨ ਵਿੱਚ ਹਿੱਸਾ ਪਾਓ। ਇਕੱਤਰ ਕੀਤਾ ਗਿਆ ਪੈਸਾ ਲੋ ਇਨਕਮ ਪਰਿਵਾਰਾਂ ਲਈ ਕਿਡਨੀ ਫਾਊਂਡੇਸ਼ਨ ਦੇ ਪ੍ਰੋਗਰਾਮਸ ਜਿਵੇਂ ਕਿ ਸ਼ਾਰਟ ਟਰਮ ਫਾਈਨੈਂਸ਼ੀਅਲ ਅਸਿਸਟੈਂਸ ਅਤੇ ਕਿਡਨੀ ਸਵੀਟਸ ਵਾਸਤੇ ਵਰਤਿਆ ਜਾਵੇਗਾ। ਡੋਨੇਟ ਕਰਨ ਲਈ 29 ਸਤੰਬਰ ਨੂੰ
604 271 1550 ਤੇ ਕਾਲ ਕਰੋ 604 271 1550 sponsored by Think Insurance। अगले 6 हफ्तियां तक सुख जीवन राय वालों 76 कॉन्डोस की सेल की शुरुआत हो जानी है। 6 मंजिला बिल्डिंग ਅਤੇ कॉन्डोस की कीमत होगी ना 369 ना 359 बल्कि 349,000 यानी 4 ਲੱਖ ਤੋਂ ਘੱਟ। ਵੈਂਕੂਵਰ ਤੋਂ ਵੱਧ ਰੇਂਜ ਪਰ ਚਿਲੀ ਵੈਕ ਤੋਂ ਘੱਟ ਕੀਮਤਾਂ। 31 ਅਕਤੂਬਰ ਤੱਕ ਪਹੁੰਚੋ ਸੁਖ ਜੀਵਨ ਦੇ $3 ਮਿਲੀਅਨ ਲਾ ਕੇ ਬਣਾਏ ਹੋਏ ਖੂਬਸੂਰਤ ਆਫਿਸ ਵਿੱਚ 6625 152 A ਸਟਰੀਟ ਸਰੀ। ਤੁਹਾਡੀ ਸਹੂਲਤ ਲਈ ਆਫਿਸ ਸਵੇਰੇ 10 ਵਜੇ ਤੋਂ ਰਾਤ 10 ਵਜੇ ਤੱਕ ਖੁੱਲਿਆ ਰਹੇਗਾ। For more information, call Coldwell Banker Universe Realty Sukhjivan Rai at 778-896-4113. ਕਿੱਦਾਂ ਭਰਾ, ਕੱਲ ਤੂੰ ਮੇਰੇ ਵਾਲਾ ਟਰੱਕ ਚਲਾਇਆ ਸੀ, ਕਿੱਦਾਂ ਰਿਹਾ ਫਿਰ? ਸੱਚ ਪੁੱਛੋ ਤਾਂ ਭਾਜੀ ਬਹੁਤ ਵਧੀਆ ਰਿਹਾ। ਤੇ ਏਸੀ ਓਏ ਹੋਏ ਹੋਏ ਕੀ ਬਾਤ ਹੈ, ਏਸੀ ਦਾ ਤਾਂ ਜਵਾਬ ਹੀ ਕੋਈ ਨਹੀਂ, ਬਹੁਤ ਹੀ ਠੰਡਾ ਸੀ। ਲੈ ਏਸੀ ਘੱਟ ਕਰ ਲੈਂਦਾ ਫਿਰ? ਉਹ ਘੱਟ ਤਾਂ ਕਰਦਾ ਭਾਜੀ ਜੇ ਚੱਲਦਾ ਹੁੰਦਾ। ਨਿਊ ਮਿਲੇਨੀਅਮ ਟਾਇਰ ਸੈਂਟਰ, ਇਥੋਂ ਲਵੋ ਵਧੀਆ ਕੁਆਲਿਟੀ ਅਤੇ ਵਾਜਬ ਰੇਟਸ ਦੇ ਟਾਇਰ ਅਤੇ ਨਾਲ ਹੀ ਸਮਰ ਸੈਸ਼ਨ ਲਈ ਟਰੱਕਾਂ ਦਾ ਏਸੀ ਵਰਕ ਵੀ ਇਹਨਾਂ ਦੇ ਮਾਹਿਰਾਂ ਕੋਲੋਂ ਵਾਜਬ ਕੀਮਤਾਂ ਤੇ ਕਰਵਾ ਸਕਦੇ ਹੋ। ਯਾਦ ਰਹੇ ਹਰ ਤਰ੍ਹਾਂ ਦੇ ਟਰੱਕਾਂ ਦੀਆਂ ਏਸੀ ਪਾਈਪਸ ਇਹ ਆਪ ਤਿਆਰ ਕਰਦੇ ਹਨ। 12085 103 A Avenue Surrey। Call Gurjeet Mangad 6045886110 604 588 6110। New Millennium Tire Center। ਪਿਆਰੇ ਪੰਜਾਬੀਓ, ਪੰਜਾਬ ਭਵਨ ਸਰੀ ਕੈਨੇਡਾ ਦਾ ਚੌਥਾ ਸਾਲਾਨਾ ਸੰਮੇਲਨ 1 ਅਤੇ 2 ਅਕਤੂਬਰ ਬਿਲਕੁਲ ਨੇੜੇ ਆ ਚੁੱਕਿਆ ਹੈ। ਪਹਿਲੇ ਸੰਮੇਲਨ ਦੀ ਥਾਂ ਅਤੇ ਪਾਰਕਿੰਗ ਦੀ ਤੰਗੀ ਨੂੰ ਦੇਖਦੇ ਹੋਏ ਇਸ ਵਾਰ ਇਹ ਸੰਮੇਲਨ ਬਾਥ ਐਸਟੇਟ 19185 84th ਐਵਨਿਊ ਵਿਖੇ ਕਰਵਾਇਆ ਜਾ ਰਿਹਾ ਹੈ। ਜਿਨ੍ਹਾਂ ਕੋਲ ਵੀ ਰਾਈਡ ਦਾ ਪ੍ਰਬੰਧ ਨਾ ਹੋਵੇ ਉਹਨਾਂ ਲਈ ਦੋਵੇਂ ਦਿਨ ਸਵੇਰੇ 8 ਵਜੇ ਪੰਜਾਬ ਭਵਨ ਤੋਂ ਆਉਣ ਜਾਣ ਲਈ ਰਾਈਡ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਸੰਮੇਲਨ ਦੀ ਸ਼ੁਰੂਆਤ ਤੋਂ ਪਹਿਲਾਂ ਸਵੇਰੇ 8:30 ਵਜੇ ਚਾਹ ਪਾਣੀ ਦਾ ਆਰੰਭ ਹੋ ਜਾਇਆ ਕਰੇਗਾ। ਧੰਨਵਾਦ। ਕਿਸੇ ਵੀ ਤਰ੍ਹਾਂ ਦੀ ਮੌਰਗੇਜ ਲੈਣ ਲਈ ਹੁਣ ਸਰੀ ਜਾਣ ਦੀ ਲੋੜ ਨਹੀਂ, ਕਿਉਂਕਿ ਸੰਧੂ ਤੇ ਸਰਾ ਮੌਰਗੇਜ ਵਾਲਿਆਂ ਨੇ ਹੁਣ ਆਪਣਾ ਦਫ਼ਤਰ ਐਵਸਫੋਰਡ ਦੇ ਵਿੱਚ ਖੋਲ ਦਿੱਤਾ ਹੈ। ਰੈਜ਼ੀਡੈਂਸ਼ੀਅਲ, ਕਮਰਸ਼ੀਅਲ, ਕੰਸਟਰਕਸ਼ਨ ਜਾਂ ਪ੍ਰਾਈਵੇਟ ਮੌਰਗੇਜ ਲੈਣੀ ਹੈ ਤਾਂ ਯਾਦ ਰੱਖੋ ਸੰਧੂ ਐਂਡ ਸਰਾ ਮੌਰਗੇਜ। ਇਹ ਟਰੱਕ ਜਾਂ ਟ੍ਰੇਲਰ ਜਾਂ ਕਿਸੇ ਵੀ ਹੈਵੀ ਇਕਵਿਪਮੈਂਟ ਦਾ ਲੋਨ ਸਵੱਲਾ ਕਰ ਦਿੰਦੇ ਹਨ। ਇਹ ਸਾਰੇ ਮੇਜਰ ਬੈਂਕ ਅਤੇ ਕ੍ਰੈਡਿਟ ਯੂਨੀਅਨਸ ਨਾਲ ਡੀਲ ਕਰਦੇ ਹਨ ਤੇ ਤੁਹਾਨੂੰ ਵਧੀਆ ਰੇਟ ਲੈ ਕੇ ਦਿੰਦੇ ਹਨ। ਜੇ ਬੈਂਕ ਤੋਂ ਹੋਗੀ ਨਾ, ਕਰੋ ਫੋਨ ਸੰਧੂ ਅਤੇ ਸਰਾ। ਇਸ਼ਵਿੰਦਰ ਸੰਧੂ 7782413342 ਜਾਂ ਵਿਕਰਮ ਸਰਾ 7785526669। ਸੰਧੂ ਐਂਡ ਸਰਾ ਮੌਰਗੇਜ, ਐਬਸਫੋਰਡ। ਆਪਣੇ ਟਰੱਕ ਦੀ ਮਕੈਨੀਕਲ, ਇਲੈਕਟ੍ਰੀਕਲ, ਬਾਡੀ ਵਰਕ, ਪੇਂਟ ਜਾਂ ਫਿਰ ਜਨਰਲ ਰਿਪੇਅਰਸ ਅਤੇ ਮੇਨਟੇਨੈਂਸ ਵਾਸਤੇ ਭਰੋਸਾ ਕਰੋ ATI ਟਰੱਕ ਰਿਪੇਅਰ ਤੇ। ਤੁਹਾਡੇ ਟਰੱਕ ਨੂੰ ਟਿਪ ਟਾਪ ਸ਼ੇਪ ਵਿੱਚ ਰੱਖਣ ਲਈ ICBC ਕੋਲੇਸ਼ਨ, ਫਰੇਮ ਰਿਪੇਅਰ, ਟੇਲਗੇਟ ਐਂਡ ਰੋਲ ਆਫ ਡੋਰ ਰਿਪੇਅਰਸ, ਵੀਲ ਅਲਾਈਨਮੈਂਟ, 24 ਆਵਰ ਰੋਡ ਸਾਈਡ ਅਸਿਸਟੈਂਸ ਅਤੇ ਹੋਰ ਬਹੁਤ ਸਾਰੀਆਂ ਸਰਵਿਸਿਜ਼ ਅਵੇਲੇਬਲ ਨੇ। ਟਰੱਕ ਰਿਪੇਅਰ ਲਈ ਜਾਂ ਬਾਡੀ ਵਰਕ ਲਈ, ਸ਼ਾਪ ਤੇ ਛੱਡਣ ਲਈ ਜਾਂ ਚੱਕਣ ਲਈ। ਰਾਈਡ ਦੀ ਮੁਸ਼ਕਿਲ ਹੈ ਤਾਂ ਘਬਰਾਉਣ ਦੀ ਲੋੜ ਨਹੀਂ, ATI ਰਾਈਡ ਦਾ ਵੀ ਪ੍ਰਬੰਧ ਕਰਦੇ ਹਨ। ਹੋਰ ਜਾਣਕਾਰੀ ਲਈ ਕਾਲ 6049401080 604 940 1080 or visit atitruckrepair.ca. The Navjot Dhillon Show, only on AM 600, Sher-e Punjab. ਸ਼ੇਰੇ ਪੰਜਾਬ AM 600 ਤੁਸੀਂ ਸ਼ਾਮਿਲ ਹੋ ਦ ਨਵਜੋਤ ਢਿੱਲੋਂ ਸ਼ੋਅ ਦੇ ਵਿੱਚ। ਅੱਜ ਮੇਰੇ ਮਹਿਮਾਨ ਨੇ ਮਨਦੀਪ ਰਾਏ ਢਿੱਲੋਂ। ਇਹਨਾਂ ਬਾਰੇ ਕਈ ਵਾਰ ਮੈਂ ਦੱਸ ਚੁੱਕੀ ਹਾਂ ਕਿ ਇਹਨਾਂ ਨੇ ਇੱਕ ਖਾਸ ਕਿਤਾਬ ਲਿਖੀ ਆ, ਬਹੁਤ ਵੱਖਰੀ ਕਿਸਮ ਦੀ ਕਿਤਾਬ ਹੈ, ਦ ਵੈਲਿਊਜ਼ ਕੰਪਸ, ਜਿਹਦੇ ਵਿੱਚ 101 ਦੇਸ਼ਾਂ ਦੀਆਂ ਵੈਲਿਊਜ਼ ਦਾ ਇਹਨਾਂ ਨੇ ਜ਼ਿਕਰ ਕੀਤਾ ਹੈ। ਸਾਡੇ ਸੁਣਨ ਵਾਲੇ ਮਨਦੀਪ ਜੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ, ਪਰ ਮੇਰੀ ਬੇਨਤੀ ਸਾਰਿਆਂ ਨੂੰ ਇਹੀ ਹੈ ਕਿ ਗੱਲ ਪਲੀਜ਼ ਛੋਟੀ ਰੱਖਿਓ ਤਾਂ ਕਿ ਸਾਰਿਆਂ ਦੀ ਵਾਰੀ ਆ ਸਕੇ। ਹਾਂਜੀ ਨਿਰਮਲ ਜੀ। ਹਾਂ ਮਨਦੀਪ ਜੀ, ਮੈਂ ਕਦੇ ਕਦੇ ਸੁਣਦੀ ਹਾਂ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਹੁਸ਼ਿਆਰੀਆਂ ਬਿਹਾਰੀਆਂ ਲਾਈਆਂ ਜਾਣ ਵੀ ਜਿਹਦੇ ਨਾਲ ਪੜ੍ਹ ਸੌਖਾ ਹੋ ਜਾਵੇ, ਪਰ ਮੇਰੀ ਸੋਚਣੀ ਮੁਤਾਬਕ ਹੈਗਾ ਜਿਹੜਾ ਓਰੀਜਨਲ ਗੁਰੂ ਗ੍ਰੰਥ ਸਾਹਿਬ ਜੀ ਆ ਉਹਨੂੰ ਨਾ ਚੇਂਜ ਕੀਤਾ ਜਾਵੇ, ਉਹਨੂੰ ਟਰਾਂਸਲੇਟ ਕਰਕੇ ਹੋਰ ਧਾਰਮਿਕ ਪੁਸਤਕ ਜਿੱਦਾਂ ਉਹਨੂੰ ਲਿਖਿਆ ਜਾਵੇ ਕਿ ਜਿਹੜਾ ਪੜ੍ਹ ਕੇ ਬੰਦਾ ਆਪਣੀ ਡੇਲੀ ਲਾਈਫ ਚੰਗੀ ਜੀ ਸਕੇ। ਜੀ ਮਨਦੀਪ ਜੀ ਕੀ ਕਹਿਣਾ ਚਾਹੁੰਦੇ ਹੋ? couldn't agree more। ਹਾਂਜੀ I also ਮੈਨੂੰ ਵੀ ਇਦਾਂ ਹੀ ਆ ਕਿ I think ਸਾਡੀ ਗੁਰਬਾਣੀ ਅਲੱਗ ਹੈ ਜਿਹੜਾ in that time immediately written ਹੋਏਗਾ। like some other religious texts they were written over many years after the passing। so ਸਾਡੀ ਗੁਰਬਾਣੀ ਸ਼ੁੱਧ ਹੈ and ਉਹਨੂੰ ਉੱਥੇ ਨਹੀਂ ਬਹਾਰੀ ਰਹਾ, you know ਬਿਹਾਰੀ ਸਿਆਰੀ ਜਿਹੜੇ ਕੋਈ ਲਗਾ ਮਾਤਰਾ ਲਾਉਣ ਦੀ ਜ਼ਰੂਰਤ ਨਹੀਂ। ਸਾਨੂੰ ਕੀ ਪਤਾ। so but yes ਇਹਨਾਂ ਦੀ ਗੱਲ ਸਹੀ ਆ I think ਕਿ
ਥੈਂਕ ਯੂ ਨਿਰਮਲ ਜੀ ਕਾਲ ਕਰਨ ਦੇ ਲਈ। ਹਾਂਜੀ ਮਿਸਟਰ ਰਿਹਲ। ਹਾਂਜੀ ਨਵਜੋਤ ਜੀ, ਤੁਹਾਨੂੰ ਤੇ ਤੁਹਾਡੇ ਮੈਡਮ ਢਿੱਲੋਂ ਜੀ ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਹੁਤ ਬਹੁਤ ਤੁਹਾਡਾ ਵੀ ਬਹੁਤ ਬਹੁਤ ਥੈਂਕ ਯੂ ਕਿ ਤੁਸੀਂ ਇੱਦਾਂ ਦੇ ਇਹਨਾਂ ਮਹਿਮਾਨ ਲੈ ਕੇ ਆਉਂਦੇ ਆ, ਉਹਨਾਂ ਇੰਟਰਵਿਊ ਤੁਹਾਨੂੰ ਸੁਣਾਉਂਦੇ ਆ, ਬਹੁਤ ਬਹੁਤ ਥੈਂਕ ਯੂ। ਬਾਕੀ ਇਹਨਾਂ ਦਾ ਵੀ ਬਹੁਤ ਥੈਂਕ ਯੂ ਕਰਦੇ ਹਾਂ। ਮੈਂ ਇਹਨਾਂ ਨੂੰ ਕਹਿੰਦਾ ਵੀ ਵੈਲਕਮ ਟੂ ਕੈਨੇਡਾ। ਹਾਂਜੀ ਤਾਂ ਬਾਕੀ ਇਹਨਾਂ ਦੀ ਜਿਹੜਾ ਇੰਗਲਿਸ਼ ਐਕਸੈਂਟ ਹੈਗਾ ਆ ਉਹ ਵੀ ਬਹੁਤ ਪਿਆਰਾ ਲੱਗਾ, ਤਾਂ ਪੰਜਾਬੀ ਇਹਨਾਂ ਦੀ ਬਹੁਤ ਪਿਆਰੀ ਹੈਗੀ ਆ। ਬਾਕੀ ਜਾਣਕਾਰੀ ਦੇ ਵਾਸਤੇ ਮੈਂ ਇਹਨਾਂ ਦਾ ਕੀ ਕਹਿ ਸਕਦਾ, ਕੁਛ ਵੀ ਨਹੀਂ ਕਹਿ ਸਕਦੀ। ਥੈਂਕ ਯੂ ਟੂ ਕੈਨੇਡਾ ਜੀ, ਕਮਿੰਗ ਟੂ ਕੈਨੇਡਾ। ਥੈਂਕਸ ਜੀ। Oh, thank you. Just to say we're not related, even though it might seem we're related. Thank you ji. Thank you Rihal. Thank you. Mr. Paul. ਹਾਂਜੀ। ਹੈਲੋ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਮੈਂ ਕਹਿੰਦਾ ਜਿਹੜਾ ਆਪਣਾ ਫੈਮਿਲੀ ਸੋਸ਼ਲ ਦਾ ਰਿਲੀਜੀਅਸ ਸੈਂਸ ਹੈ ਰਾਈਟ, ਉਹ ਸੈਕਰੀਫਾਈਸ ਮੰਗਦੀ ਹੈਗੀ ਹੈ ਵੀ ਉਹ ਕਹਿੰਦੇ ਤੁਸੀਂ ਸੈਕਰੀਫਾਈਸ ਕਰੋ ਵੀ ਫਿਰ ਦੁਨੀਆ ਆਪਣੀ ਠੀਕ ਠਾਕ ਰਹਿ ਸਕਦੀ ਹੈ ਨਾ। ਹੁਣ ਜਿਹੜਾ ਇਕਨੋਮਿਕ ਬੇਸ ਸਿਸਟਮ ਆ ਉਹ ਕਹਿੰਦਾ ਤੁਸੀਂ ਉਹ ਤੁਹਾਨੂੰ ਕਰਪਟ ਕਰਦਾ ਹੈਗਾ, ਤੁਸੀਂ ਆਹ ਕਰੋਗੇ ਤੁਹਾਨੂੰ ਫਾਈਨ ਹੋਊਗਾ ਜਾਂ ਤੁਹਾਨੂੰ ਅਵਾਰਡ ਮਿਲੇਗਾ ਰਾਈਟ। ਇਹ ਜੇ ਆਪਾਂ ਇਕਨੋਮਿਕ ਬੇਸ ਸਿਸਟਮ ਦੇ ਪਿੱਛੇ ਲੱਗਦੇ ਫਿਰ ਇੱਦਾਂ ਲੱਗਦਾ ਵੀ ਅਸੀਂ ਡਿਸਟਰਕਸ਼ਨ ਵੱਲ ਨੂੰ ਤੁਰੇ ਜਾ ਰਹੇ ਹਾਂ। ਅਤੇ ਜੇ ਆਪਾਂ ਰਿਲੀਜਨ ਦੇ ਪਿੱਛੇ ਜਿਹੜਾ ਹੁਣ ਜਿਹੜਾ ਹਿਊਮਨ ਔਰ ਕਰਪਟ ਓਰੀਜਨ ਉਹਨੂੰ ਇਕਨੋਮਿਕ ਬੇਸ ਸਿਸਟਮ ਦਾ ਜਿਹੜਾ ਰਿਵਾਰਡ ਆ ਜਾਂ ਉਹਨੂੰ ਜ਼ਿਆਦਾ ਉਹਨੂੰ ਫੋਲੋ ਕਰਦਾ ਰਾਈਟ। ਸੋ ਤੁਸੀਂ ਪੁੱਛਣਾ ਚਾਹੁੰਦੇ ਹੋ ਕਿ ਇੱਕ ਪਾਸੇ ਅਸੀਂ ਮਟੀਰੀਅਲ ਵਰਲਡ ਦੀ ਗੱਲ ਕਰ ਰਹੇ ਹਾਂ, ਦੂਸਰੇ ਪਾਸੇ ਅਸੀਂ ਸਪਿਰਿਚੁਅਲ ਵਰਲਡ ਦੀ ਗੱਲ ਕਰ ਰਹੇ ਹਾਂ। ਹਾਂਜੀ ਵੀ ਉਹ ਕਿੱਦਾਂ ਫਿਰ ਆਪਣੇ ਬੈਲੈਂਸ ਰਹਿ ਸਕੂਗਾ ਵੀ ਜਾਂ ਆਪਾਂ ਦੁਨੀਆ ਰੱਖ ਸਕਾਂਗੇ ਜਾਂ ਆਪਾਂ ਵੀ ਇਕਨੋਮਿਕ ਬੇਸ ਸਿਸਟਮ ਦੇ ਪਿੱਛੇ ਵੀ ਪ੍ਰੋਗਰੈਸ ਕਰਦੇ ਆਪਦੇ ਆਪ ਨੂੰ ਡਿਸਟਰਕਸ਼ਨ ਵਾਲੀ ਵੀ ਲੈ ਕੇ ਜਾਵਾਂਗੇ ਰਾਈਟ। ਵੀ ਇਹ ਕਿੱਦਾਂ ਮਨਦੀਪ ਜੀ ਇਹ ਵੱਡਾ ਸਵਾਲ ਹੈ। ਇਹ ਮੈਨੂੰ ਲੱਗਦਾ ਬਹੁਤ ਸਾਰੇ ਜਿਹੜੇ ਲਿਸਨਰਸ ਹੈ ਉਹਨਾਂ ਦੇ ਮਨਾਂ ਦੇ ਵਿੱਚ ਇਹ ਚੀਜ਼ ਹੋਏਗੀ ਕਿ ਅਸੀਂ ਬੈਲੈਂਸ ਕਿੱਦਾਂ ਕਰੀਏ। ਹੁਣ ਮੈਂ ਪਹਿਲਾਂ ਥੋੜ੍ਹਾ ਜਿਹਾ ਤੁਹਾਨੂੰ ਇੰਡੀਕੇਸ਼ਨ ਦਿੱਤੀ ਸੀ, ਮੈਂ ਕਿਹਾ ਇੱਕ ਪਾਸੇ ਤਾਂ ਬਿਜ਼ਨਸ ਦੀ ਤੁਸੀਂ ਮਾਸਟਰਸ ਆਪਣੀ ਕੀਤੀ ਹੋਈ ਹੈ, MBA ਕੀਤੀ ਹੋਈ ਹੈ, ਦੂਸਰੇ ਪਾਸੇ ਤੁਸੀਂ ਸਪਿਰਿਚੁਅਲ ਸਟੱਡੀ ਕਰ ਰਹੇ ਹੋ, ਤੁਹਾਡੀ PhD ਉਹਦੇ ਵਿੱਚ ਹੈ। ਇਹ ਕੀ ਜ਼ਰੂਰੀ ਹੈ ਕਿ ਅਸੀਂ ਮਟੀਰੀਅਲ ਵਰਲਡ ਤੋਂ ਪਾਸਾ ਵੱਟ ਕੇ ਹੀ ਅਸੀਂ ਸਪਿਰਿਚੁਅਲ ਵਰਲਡ ਵੱਲ ਆ ਸਕਦੇ ਹਾਂ? ਕੀ ਕਹੋਗੇ? I think balance possible hai. Balance is the key of life. So ਅਸੀਂ monks ਅੰਗਰ ਕਾਤੇ ਨਹੀਂ ਪਹਾੜੀਆਂ 'ਚ ਜਾ ਕੇ ਮੈਡੀਟੇਟ ਕਰਦੇ ਹਾਂ। ਉਹ ਸਾਨੂੰ ਕਾਤੇ ਕਿਹਾ ਕਿ ਗੁਰੂਆਂ ਨੇ ਕਿ ਤੁਸੀਂ ਆਪਣੀ ਗ੍ਰਿਸ਼ਤ ਜੀਵਨ ਜੀਓ and then ਉਹਦੇ ਨਾਲ spiritual ਬਣੋ, because that's what we're meant to do. We're not meant to divide the two. ਆ ਨਾ ਸੋਚੋ ਕਿ leave my spirituality ਜਦੋਂ ਮੇਰੇ ਅੰਗ ਪੈਰ function ਹੀ ਹੁੰਦੇ, ਜਦੋਂ ਮੈਂ ਸਿਆਣਾ ਹੋ ਗਿਆ ਉਦੋਂ ਮੈਂ spiritual ਬਣੂਗਾ। There's no need. You can combine the two. And if you look at any of the organizations that you really admire, ਉਹਨਾਂ ਨੂੰ profit and purpose ਦੋਨੋਂ ਹੀ ਜਦੋਂ ਉਹ ਇਕੱਠੇ ਕਰਦੇ ਆ, that's when they succeed. Any customer now ਉਹ ਆ ਨਹੀਂ ਚਾਹੁੰਦਾ ਕਿ ਜਸਟ ਜਿੱਥੇ ਵੀ ਅਸੀਂ ਬੈਂਕ ਕਰੀਏ ਜਾਂ ਜਿੱਥੇ ਅਸੀਂ ਚੀਜ਼ ਖਰੀਦੀਏ ਜਾਂ ਕੁਛ ਵੀ, ਕਿ ਉਹਨਾਂ ਨੂੰ ਕੋਈ ਪਤਾ ਹੀ ਨਹੀਂ ਕੁਛ ਉਹਨਾਂ ਦੇ ਵੈਲਿਊਜ਼ ਬਾਰੇ, ਕਿ ਉਹਨਾਂ ਨੇ ਪਲੈਨਟ ਡਿਸਟਰੋਏ ਕਰਨੀ ਹੈ ਥਰੂ that they're going to pollute so much, but like it matters ਕਿ ਕੰਪਨੀਆਂ ਕਿੱਦਾਂ ਫੰਕਸ਼ਨ ਕਰਦੀਆਂ ਆ। ਸੋ ਜਿੱਦਾਂ ਹੀ ਅਸੀਂ ਚਾਹੁੰਦੇ ਆ ਸਾਡੇ ਬਿਜ਼ਨਸ ਲੀਡਰਸ ਕੋ ਵੈਲਿਊਜ਼ ਹੋਵੇ, ਇੱਦਾਂ ਹੀ ਸਾਨੂੰ ਵੀ ਵੈਲਿਊਜ਼ ਚਾਹੀਦੇ ਆ, ਜੇ ਸਪਿਰਿਚੁਅਲਿਟੀ ਚਾਹੀਦੀ ਆ। ਆ ਨਹੀਂ ਸੋਚਣਾ ਚਾਹੀਦਾ ਕਿ ਇਹ ਦੋਨੋਂ ਹੀ ਦੁਨੀਆ ਇਕੱਠੀਆਂ ਨਹੀਂ ਹੋ ਸਕਦੀਆਂ। That's why we created this at Harvard. It was to show the MBA students and everyone everywhere that the two have to come together. Then you get profit, purpose, everything. Like it's a triple benefit. On Thursday, I'll be doing an event with the Better Business Bureau, showing that you can do business in a better way, and so you still make profit, you still make money, but you can do it in a better way. Wow. Sare listener ਆਏ ਨੇ ਗੁਰਿੰਦਰ ਸਿੰਘ ਜੀ। ਹਾਂਜੀ ਗੁਰਿੰਦਰ ਜੀ। ਹਾਂਜੀ ਮੇਰੀ ਅੱਗੇ ਲਾਈਨ ਕੱਟ ਹੋ ਗਈ ਜੀ। ਹਾਂਜੀ ਤੁਸੀਂ ਗੱਲ ਪੂਰੀ ਕਰ ਸਕਦੇ ਹੋ। ਹਾਂਜੀ ਮੈਂ ਇਹ ਗੱਲ ਪੁੱਛਣਾ ਚਾਹੁੰਦਾ ਵੀ ਜਿੱਦਾਂ ਰਾਈਟ ਵੀ ਜਿਹੜਾ ਕੋਈ ਵੀ ਕਿਸੇ ਵੀ ਧਰਮ ਦੀ ਜਿਹੜੀ ਫਿਲੋਸਫੀ ਆ, ਜੇ ਆਪਾਂ ਉਹਦੇ ਵਿੱਚ ਬਿਲੀਵ ਕਰਾਂਗੇ ਤਾਂ ਜਿਹੜਾ ਉਹਦਾ ਮੈਸੇਜ ਆ ਉਹ ਆਪਣੇ ਤੱਕ ਤਾਂ ਹੀ ਪਹੁੰਚੂਗਾ ਵੀ ਆਪਾਂ ਜੇ ਉਹਦੇ ਮੈਸੇਜ ਤੇ ਬਿਲੀਵ ਕਰਾਂਗੇ। ਜੇ ਆਪਾਂ ਜਿੱਦਾਂ ਫਾਰ ਐਗਜ਼ਾਮਪਲ ਸਿੱਖ ਧਰਮ ਦੇ ਵਿੱਚ ਆਪਾਂ ਜਿੱਦਾਂ ਹੁਣ ਜਿੱਦਾਂ ਕਿਸੇ ਵੀ ਧਰਮ ਜਿਹੜਾ ਉਹ ਧਰਮ ਤੁਹਾਡੀ ਕਾਉਂਸਲਿੰਗ ਬਹੁਤ ਵਧੀਆ ਕਰਦਾ, ਖਾਸ ਕਰਕੇ ਜੇ ਤੁਹਾਡੇ ਕੋਈ ਔਖਾ ਟਾਈਮ ਆਉਂਦਾ, ਤੁਸੀਂ ਕਹਿੰਦੇ ਵੀ ਚਲੋ ਰੱਬ ਦਾ ਭਾਣਾ ਸੀ, ਉਹ ਨਾ ਤੁਹਾਡੀ ਕਾਉਂਸਲਿੰਗ ਹੋ ਜਾਂਦੀ ਆ।
ਜਾਂ ਧਰਮ ਦੇ ਵਿੱਚ ਤੁਹਾਨੂੰ ਕੋਈ ਆਸ ਹੁੰਦੀ ਆ, ਹੋਪ ਹੁੰਦੀ ਆ, ਬੰਦੇ ਨੂੰ ਕਈ ਵਾਰੀ ਮੈਡੀਕਲ ਤੌਰ 'ਤੇ ਜਾਂ ਕਿਸੇ ਤੌਰ 'ਤੇ ਲੱਗਦਾ ਹੁੰਦਾ ਵੀ ਇਹ ਕੰਮ ਸੈੱਟ ਨਹੀਂ ਹੋਣਾ, ਪਰ ਉਹ ਫਿਰ ਅਰਦਾਸਾਂ ਕਰਦਾ, ਉਹਨੂੰ ਕਹਿੰਦਾ ਵੀ ਸ਼ਾਇਦ ਕੰਮ ਸੈੱਟ ਆ ਜਾਵੇ ਜੀ। ਮੇਰਾ ਮਤਲਬ ਇਹ ਸੀ ਵੀ ਉਹ ਤਾਂ ਹੀ ਹੋ ਸਕਦਾ ਵੀ ਜੇ ਜਿੱਦਾਂ ਹੁਣ ਸਿੱਖ ਧਰਮ ਦੇ ਜੋ ਕਹਿੰਦੇ ਰੱਬ ਪਰਮਾਤਮਾ ਹੀ ਕਰਨ ਵਾਲਾ, ਜੇ ਆਪਾਂ ਵੀ ਪਰਮਾਤਮਾ 'ਚ ਬਲੀਵ ਰੱਖਾਂਗੇ ਜਾਂ ਫਿਰ ਹੀ ਆਪਾਂ ਉਸ ਗੱਲ ਨੂੰ ਬਲੀਵ ਕਰਾਂਗੇ ਵੀ ਹਾਂ ਜਿਹੜਾ ਰੱਬ ਦਾ ਭਾਣਾ ਇਹ ਸਾਨੂੰ ਮੰਨਣਾ ਪੈਣਾ, ਫਿਰ ਹੀ ਬਲੀਵ ਕਰਾਂਗੇ। ਇਹ ਮੇਰਾ ਵਿਚਾਰ ਸੀ ਵੀ ਤੁਸੀਂ ਤਾਂ ਹੀ ਉਹ ਫਿਰ ਮਦਦ ਕਰ ਸਕਦੇ ਆ ਜਾਂ ਕੋਈ ਵੀ ਇਹ ਮੈਸੇਜ ਕਿੱਦਾਂ ਪਹੁੰਚ ਸਕਦਾ ਬੰਦੇ ਨੂੰ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਕਾਲ ਕਰਨ ਦੇ ਲਈ। ਅੱਛਾ ਮਨਦੀਪ, ਸਮਾਂ ਆਪਣੇ ਕੋਲ ਥੋੜ੍ਹਾ ਜਿਹਾ ਹੀ ਰਹਿ ਗਿਆ ਬਾਕੀ। ਮੈਂ ਇੱਕ ਚੀਜ਼ ਪੁੱਛਣਾ ਚਾਹੁੰਦੀ ਹਾਂ ਕਿ ਜਦੋਂ ਤੁਸੀਂ ਇਹ ਸਟੱਡੀ ਸ਼ੁਰੂ ਕੀਤੀ ਵੈਲਿਊਜ਼ ਦੀ, ਇਹ ਤੁਹਾਡੀ PhD ਹੋਣ ਨੂੰ ਕਿੰਨਾ ਕੁ ਟਾਈਮ ਲੱਗਾ? ਕਹਿੰਦੇ ਹੁੰਦੇ ਆ 3 ਸਾਲ, ਪਰ ਮੈਨੂੰ ਜਿੱਦਾਂ ਥੋੜ੍ਹਾ ਜ਼ਿਆਦਾ ਲੱਗੇ 4 ਸਾਲ। 4 ਸਾਲ ਲੱਗੇ। ਉਸ ਤੋਂ ਬਾਅਦ ਤੁਸੀਂ ਇਹ ਕਿਤਾਬ ਲਿਖੀ, ਕਿਤਾਬ ਨੂੰ ਤੁਸੀਂ ਕਿ ਮੈਨੂੰ 10 ਸਾਲ ਲੱਗ ਗਏ। ਹਾਊ ਹੈਜ਼ ਯੋਰ ਲਾਈਫ ਚੇਂਜਡ ਡਿਊਰਿੰਗ ਆਲ ਦਿਸ ਟਾਈਮ? How has it changed? I think ਤੁਹਾਡੀ ਲਾਈਫ ਜਦੋਂ ਤੁਸੀਂ ਸ਼ੁਰੂ ਕੀਤਾ, ਜਦੋਂ ਤੁਸੀਂ ਵੈਲਿਊਜ਼ ਦੀ ਸਟੱਡੀ ਕਰਨੀ ਸ਼ੁਰੂ ਕੀਤੀ, ਤੇ ਉਹ ਟਾਈਮ ਆ ਗਿਆ ਜਦੋਂ ਇੰਨੀਆਂ ਸਾਰੀਆਂ ਵੈਲਿਊਜ਼ ਤੁਹਾਡੇ ਹੱਥ ਵਿੱਚ ਹੈਗੀਆਂ, ਤੁਸੀਂ ਅਵੇਅਰ ਹੋ ਗਏ ਉਹਨਾਂ ਚੀਜ਼ਾਂ ਤੋਂ, ਉਸ ਪੁਆਇੰਟ A ਤੋਂ ਪੁਆਇੰਟ B ਤੱਕ ਤੁਹਾਡੀ ਜ਼ਿੰਦਗੀ 'ਤੇ ਕੀ ਇੰਪੈਕਟ ਪਿਆ, ਜੇ ਤੁਸੀਂ ਪਰਸਨਲ ਲੈਵਲ ਦੇ ਉੱਤੇ ਕੋਈ ਚੀਜ਼ਾਂ ਮਹਿਸੂਸ ਕੀਤੀਆਂ ਹੋਣ? I think I'd be very arrogant and wrong to say that I have achieved or reached any point. I'm constantly being tested and constantly evolving, and one of my core values is growth. So every single time I go to another territory, another country, another place, everything's completely different. Right? I'm always out of my comfort zone, always. And I think that's what growth is. ਕਿ ਮੈਂ ਕਦੀ ਕੀ ਖਿਆਲ ਆਉਂਦਾ ਉੱਥੇ ਜਾ ਕੇ ਜਦੋਂ ਹੁਣ ਤੁਸੀਂ ਹਰ ਇੱਕ ਨਵੀਂ ਜਗ੍ਹਾ 'ਤੇ ਗਏ, ਨਵੀਂ ਚੀਜ਼ ਦੇਖੀ, ਨਵੇਂ ਲੋਕ ਦੇਖੇ, ਨਵੀਆਂ ਵੈਲਿਊਜ਼ ਓਬਜ਼ਰਵ ਕੀਤੀਆਂ, ਉਹ ਐਕਸਪੀਰੀਅੰਸ ਕਿਹੋ ਜਿਹਾ ਸੀ? ਸੋ ਪਹਿਲੀ ਚੀਜ਼ ਤਾਂ you're always learning. You know, like Vancouver is very different to Toronto, is very different to Edmonton, is very different to Calgary. Even within one country, the problems or the interactions that you have here are different to the next town or the next place. So I think you're always learning, understanding. I think je tusi ek cheez tusi chaਹੁੰਦੇ ਇੱਥੇ for me to say ਕਿ ਮੈਂ change ਕਿੱਦਾਂ ਹੋਈ ਆ, maybe that the more you know, the more you realize you don't know. Yes, that's right. Bilkul. So it's just always evolving. ਇਹ ਕਿਤਾਬ ਪੰਜਾਬੀ 'ਚ ਟਰਾਂਸਲੇਟ ਕਰਨ ਦਾ ਪਲੈਨਿੰਗ ਹੈਗਾ ਤੁਹਾਡਾ, ਜਾਂ ਸਿਰਫ ਅੰਗਰੇਜ਼ੀ 'ਚ ਹੀ ਸਾਡੇ ਸੁਣਨ ਵਾਲਿਆਂ ਨੂੰ ਪੜ੍ਹਨੀ ਪਏਗੀ? ਸੋ ਪਹਿਲੀ ਚੀਜ਼ ਤਾਂ a kitab has taken on a whole nother journey ਜਿਹੜਾ ਮੈਂ ਡ੍ਰੀਮ ਨਹੀਂ ਕਰ ਸਕਦੀ ਸੀ। ਸੋ ਫੋਰ ਐਗਜ਼ਾਮਪਲ ਮੈਨੂੰ ਇੱਕ ਵਾਰੀ ਕੋਲ ਆਇਆ ਜਾਪਾਨ ਤੋਂ ਕਿ ਸਾਡੇ ਓਲੰਪਿਕਸ ਹੋਣ ਲੱਗੇ ਆ, ਐਂਡ ਤੂੰ ਸਾਰੇ ਮੁਲਕਾਂ ਦੀ ਕੋਈ ਇੰਨੀ ਪੋਜ਼ੀਟਿਵ ਚੀਜ਼ ਲਿਖੀ ਹੋਆ ਕਿ ਅਸੀਂ ਜਾਪਾਨੀਜ਼ ਟਰਾਂਸਲੇਟ ਕਰ ਸਕਦੇ ਹਾਂ, ਐਂਡ ਦੈਨ ਅਸੀਂ ਕਲਰ 'ਚ ਬਣਾ ਸਕਦੇ ਹਾਂ, ਐਂਡ ਅਸੀਂ ਸਾਰੇ ਕੰਟਰੀਜ਼ ਦੇ ਫਲੈਗਸ ਪਾ ਸਕਦੇ ਹਾਂ, ਐਂਡ ਅਸੀਂ ਸਾਰੇ ਲਾਈਕ ਦੇ ਜਸਟ ਟਰਾਂਸਫਾਰਮਡ ਇਟ ਇਨਟੂ ਅ ਹੋਲ ਅਨਦਰ ਲੈਵਲ, ਐਂਡ ਦੇ ਮੇਡ ਇਟ ਇਨਟੂ ਲਾਈਕ ਆਲਮੋਸਟ ਅ ਗਾਈਡ ਫॉर ਦ ਓਲੰਪਿਕਸ। ਜੇ ਇੱਕ ਵਾਰੀ ਮੈਨੂੰ ਕੋਲ ਆਇਆ ਸੀ ਫਰੋਮ Hungary. Someone had found it in the airport of Abu Dhabi or Dubai. They were coming out of a conference. And they opened the book and ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਕਿ ਅਸੀਂ ਹੰਗੇਰੀਅਨਸ ਬਹੁਤ ਕੰਪੀਟੀਟਿਵ ਆ। ਉਹਨੇ ਤਾਂ ਹਾਲੇ ਕੁਛ ਨਹੀਂ ਦੇਖਿਆ, ਤੇ ਮੇਰੀ ਗੱਲ ਕਰਦੇ ਸੀ ਕਿ ਸਾਨੂੰ ਕੋਈ ਪਰਵਾਹ ਨਹੀਂ ਕਿ ਇਹਨੇ ਕਿਹੜੇ ਟਰਾਂਸਲੇਸ਼ਨ ਡੀਲ ਸਾਈਨ ਕੀਤੇ ਹੋਇਆ, ਅਸੀਂ ਪਹਿਲਾਂ ਟਰਾਂਸਲੇਸ਼ਨ ਕਰੂੰਗੇ ਐਂਡ ਅਸੀਂ ਪਹਿਲਾਂ ਆ ਬੈਸਟ ਸੈਲਰ ਬਣਾਉਂਗੇ, ਐਂਡ ਉਹ ਹੈਡ ਸੀਗੇ ਸੈਂਟਰਲ ਬੈਂਕ, ਹੰਗੇਰੀਅਨ ਸੈਂਟਰਲ ਬੈਂਕ ਤੇ, ਐਂਡ ਜਿੱਦਾਂ ਉਹਨਾਂ ਨੇ ਕਿਹਾ ਉੱਦਾਂ ਹੀ ਕੀਤਾ। ਜੇ ਇੱਕ ਵਾਰੀ ਮੈਂ and it became a bestseller in Hungarian. ਮੈਂ ਇੱਕ lady ਨਾਲ ਗੱਲ ਕੰਮ ਕਰਦੀ ਸੀ, she was working for Deutsche Telekom in Germany, but ਉਹ ਆਪ ਗ੍ਰੀਕ ਸੀਗੀ, ਐਂਡ ਉਹਨੂੰ ਆ ਸਾਰਾ ਵੈਲਿਊਜ਼ ਬੇਸਡ ਵਰਕ ਜੇ ਆ ਕਿਤਾਬ ਇਤਨੀ ਉਹਨੂੰ ਜਿੱਦਾਂ ਮੂਵ ਹੋਈ, ਟੱਚ ਹੋਈ ਕਿ ਉਹਨੇ ਕਿਹਾ ਮੈਨੂੰ ਕਿ ਮੈਂ ਆਪਣਾ ਕੰਮ ਇੱਥੋਂ ਜਰਮਨੀ ਤੋਂ ਕੁਇਟ ਕਰਨਾ ਚਾਹੁੰਦੀ ਹਾਂ, ਮੈਂ ਡੋਇਚੇ ਟੈਲੀਕਾਮ ਤੋਂ ਕੁਇਟ ਹੋਣ ਲੱਗੀ ਆ, ਮੈਂ ਆਪਣੇ ਦੇਸ਼ ਨੂੰ ਵਾਪਸ ਚੱਲੀ ਹਾਂ, ਗ੍ਰੀਸ ਨੂੰ ਵਾਪਸ ਚੱਲੀ ਆ, ਮੈਂ ਗ੍ਰੀਕ 'ਚ ਟਰਾਂਸਲੇਸ਼ਨ ਕਰਨ ਲੱਗੀ ਹਾਂ। And I said, wait, ਇੱਕ ਮਿੰਟ, ਜਿੱਦਾਂ ਪਹਿਲਾਂ ਤਾਂ ਇੱਕ ਪਬਲਿਸ਼ ਨੂੰ ਚਾਹੀਦਾ ਆ, you know, like it has to be demanded and then I can get someone can ask for a translator. ਠੀਕ ਹੈ। ਇੱਕ ਮਹੀਨੇ ਦੇ ਵਿੱਚ I got a call from a
Greek publisher to say they wanted to buy the book. Acha. And then I said, please, can you have this lady as the translator? She moved, she changed her life. She's now become a life coach in values. Wow. And she translated the whole book. So all these things happened without me realizing. And last month, मैं California च सी. And ਉੱਥੇ Bob Dhillon, another Dhillon, has said that they want to translate the book in Punjabi. Navjot Dhillon ਵੀ available ਹੈ ਪੰਜਾਬੀ ਲਈ. Oh, ਅੱਛਾ. Oh, thank you for telling me. So watch this space. So it will be coming out in Punjabi too. Okay, that's good. That's good. ਤੇ ਸੋ ਫਾਰ ਜਿਹੜਾ ਓਵਰਆਲ ਜੇ ਤੁਸੀਂ ਰਿਸਪੌਂਸ ਵੱਖ-ਵੱਖ ਕੰਟਰੀਜ਼ ਦਾ ਜਾਂ ਜਿਹੜੀ ਵੱਖ-ਵੱਖ ਲੈਂਗੁਏਜਸ ਵਾਲੇ ਉਹਨਾਂ ਦਾ ਤੁਸੀਂ ਸ਼ੇਅਰ ਕੀਤਾ ਹੈਗਾ, ਜੇ ਕੁਝ ਹੋਰ ਗੱਲਾਂ ਸ਼ੇਅਰ ਕਰਨਾ ਚਾਹੋ ਸਾਡੇ ਸੁਣਨ ਵਾਲਿਆਂ ਦੇ ਨਾਲ 1 ਮਿੰਟ ਦੇ ਵਿੱਚ ਇਸ ਕਿਤਾਬ ਬਾਰੇ ਉਹਨਾਂ ਨੂੰ ਜੇ ਕਹਿਣਾ ਚਾਹੋ ਕਿ ਕਿਤਾਬ ਉਹਨਾਂ ਨੂੰ ਕਿਉਂ ਪੜ੍ਹਨੀ ਚਾਹੀਦੀ ਹੈ? I think ਜੇ ਤੁਸੀਂ ਕਿਤਾਬਾਂ ਨਹੀਂ ਪੜ੍ਹਦੇ ਤੁਸੀਂ ਆਹ ਕਿਤਾਬ ਥੋੜ੍ਹੀ ਵੱਖਰੀ ਸਮਝੋ. ਇਹ ਮੈਗਜ਼ੀਨ ਅੰਗਰ ਆ. It's just 2 pages, ਇੱਕ ਪੇਜ ਆ ਫਰਜ਼ ਕੀਤਾ. It's really simple, really easy, really valuable. Even ਜੇ ਤੁਸੀਂ contents ਦੇਖ ਕੇ ਤੁਹਾਨੂੰ contents ਪੇਜ ਤੋਂ ਪਤਾ ਲੱਗ ਜਾਣਾ ਕਿ ਤੁਹਾਨੂੰ values ਤੁਹਾਡੇ ਕਿਹੜੇ ਆ, ਕਿਹੜੇ ਤੁਹਾਨੂੰ important ਆ. ਜਦੋਂ ਹੀ ਤੁਸੀਂ ਉਹ ਆਈਡੈਂਟੀਫਾਈ ਕਰ ਲਓਗੇ, ਜਿੱਦਾਂ ਤੁਸੀਂ ਆਪਣੇ ਛੋਟੇ ਜਿਹੇ ਬੜੇ ਡਿਸੀਜ਼ਨਸ ਬਣਾਉਂਦੇ ਆ ਉਹਨਾਂ 'ਚ ਤੁਸੀਂ ਫਰਕ ਮਹਿਸੂਸ ਕਰੋਗੇ. ਜਿਹੜੇ ਤੁਹਾਡੇ ਹੈਬਿਟਸ ਡਿਵੈਲਪ ਹੋ ਗਏ ਉਹਨਾਂ 'ਚ ਤੁਸੀਂ ਡਿਫਰੈਂਸ ਦੇਖੋਗੇ. ਸੋ this can transform your life. ਤੁਸੀਂ don't get worried because it's a book. And also there'll be there's an audio version available. There's all kinds we can work it out. Audio version hai? Hai. Audible te hai? Audible in my voice. Okay. And contactable on any form of social media. So or they can contact you, Navjot, and reach us. So just not to hesitate, allow yourself to be moved to a better version of you. Great. ਜੇ 30 ਸੈਕਿੰਡ ਦੇ ਵਿੱਚ ਦੱਸ ਸਕੋ ਕਿ ਫੈਮਿਲੀ ਦਾ ਜਿਹੜਾ ਰਿਸਪੌਂਸ ਸੀ, ਰਿਐਕਸ਼ਨ ਸੀ ਜਦੋਂ ਤੁਹਾਡੀ ਕਿਤਾਬ ਇਹ ਆ ਗਈ, ਸਭ ਤੋਂ ਪਹਿਲਾਂ ਫੈਮਿਲੀ 'ਚ ਕਿਹਨੇ ਪੜ੍ਹੀ? You know that Mama ji who I told you moved to California first and then invited my Bibbi and all his brothers and sisters? My Mon Mama ji was the first one to read it. ਮੰਮੀ ਨੇ ਪੜ੍ਹੀ? ਮੇਰੀ ਮੰਮੀ ਨੇ I think ਉਹ ਵੇਟ ਕਰਦੀ ਹੈ ਪੰਜਾਬੀ ਐਡੀਸ਼ਨ ਲਈ. ਅੱਛਾ. Yeah. That's great. Yeah. ਮਨਦੀਪ, ਬਹੁਤ ਵਧੀਆ ਲੱਗਾ ਇਹ ਗੱਲਾਂ ਬਾਤਾਂ ਤੁਹਾਡੇ ਨਾਲ ਕਰਕੇ. ਇੱਕ ਵਾਰੀ ਸਾਡੇ ਸੁਣਨ ਵਾਲਿਆਂ ਦੱਸ ਦਿਓ ਕਿ ਸੋਸ਼ਲ ਮੀਡੀਆ 'ਤੇ ਕਿੱਥੇ ਤੁਹਾਨੂੰ ਰੀਚ ਕਰ ਸਕਦੇ ਆ, ਉਹ ਜੇ ਕੋਈ ਈਮੇਲ ਦੇਣੀ ਹੈ ਤਾਂ ਤੁਸੀਂ ਈਮੇਲ ਵੀ ਦੇ ਸਕਦੇ ਹੋ. ਅੱਛਾ ਜੀ. So social media, LinkedIn or Facebook. I think it went out on Facebook Live. ਮਨਦੀਪ ਰਾਏ ਦੇ ਨਾਂ 'ਤੇ ਆ? Yeah. Or actually all ਮੇਰਾ personal page ਹੈ. So Dr.Mandeep Rai would be better. I think it's Dr.Mandeep Rai author. Or Mandeep Rai author. Instagram, Twitter, all under Dr. Mandeep Rai or Mandeep Rai. And then I have a website also, Mandeep-Rai. And then contact the radio station. They're my supporters and my team. Thank you so much. ਬਹੁਤ ਸ਼ੁਕਰੀਆ ਤੁਹਾਡਾ ਅੱਜ ਦੀ ਇਸ ਗੱਲਬਾਤ ਦੇ ਲਈ. I hope you enjoyed it too. Very much, very much. Thank you for having me. Thank you. ਅੱਜ ਮਨਦੀਪ ਰਾਏ ਢਿੱਲੋਂ ਹੋਣਾ ਦੇ ਨਾਲ, ਡਾਕਟਰ ਮਨਦੀਪ ਰਾਏ ਢਿੱਲੋਂ ਹੋਣਾ ਦੇ ਨਾਲ ਇੰਨੀ ਹੀ ਗੱਲਬਾਤ. ਜੇ ਕੋਈ ਫੀਡਬੈਕ ਦੇਣੀ ਹੋਵੇ, navjot@sherpunjabradio.ca 'ਤੇ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ.